ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਵਾਜ਼ੇ ਕੌਮ ਦੇ ਦਰਸ਼ਕੋ ਪ੍ਰੋਗਰਾਮ ਘੱਲੂਘਾਰਾ ਜੂਨ 1984 ਦੀ ਯਾਦ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਆਪਾਂ ਪਿਛਲੇ ਦਿਨਾਂ ਤੋਂ ਸ਼ੁਰੂ ਕੀਤਾ ਹੈ ਅਤੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਮੁੱਖ ਮਹਿਮਾਨ ਹਨ ਸਰਬੱਤ ਖਾਲਸਾ ਵੱਲੋਂ ਤਖ਼ਤ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਬਲਜੀਤ ਸਿੰਘ ਜੀ ਦਾਦੂਵਾਲ ਸੋ ਸਭ ਤੋਂ ਪਹਿਲਾਂ ਜੀ ਆਇਆਂ ਆਖਦੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਿੰਘ ਸਾਹਿਬ ਜੀ ਜਿਹੜਾ ਇਹ ਪ੍ਰੋਗਰਾਮ ਅਸੀਂ 1984 ਮਤਲਬ ਘੱਲੂਘਾਰਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਤੀਸਰਾ ਘੱਲੂਘਾਰਾ ਵੀ ਕਹਿ ਦਿੰਦੇ ਹਾਂ ਬਲੂ ਸਟਾਰ ਐਕਸ਼ਨ ਜਾਂ ਨੀਲਾ ਸਾਕਾ ਨੀਲਾ ਤਾਰਾ ਅਤੇ ਇਹਦੀ ਯਾਦ 36 ਸਾਲ ਹੋ ਗਿਆ ਉਹਦੀ ਯਾਦ ਦੇ ਵਿੱਚ ਇਹ ਪ੍ਰੋਗਰਾਮ ਆਪਾਂ 6 ਜੂਨ ਤੱਕ ਜਿਹੜਾ ਚਲਾਵਾਂਗੇ ਅਤੇ ਅਸੀਂ ਵੱਖ ਵੱਖ ਜਿਹੜੀਆਂ ਸ਼ਖਸੀਅਤਾਂ ਜਿਹੜੇ ਉਸ ਵੇਲੇ ਦੇ ਮਤਲਬ ਜਿਨ੍ਹਾਂ ਦੇ ਕੋਲ ਇਨਫੋਰਮੇਸ਼ਨ ਆ ਜਾਣਕਾਰੀ ਆ ਯਾਦਾਂ ਹਨ ਉਹ ਸਾਂਝੀਆਂ ਕਰਾਂਗੇ ਅੱਜ ਜਿੱਥੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਉੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਵੀ ਆ ਅਤੇ ਅਸੀਂ ਚਾਹਵਾਂਗੇ ਕਿ ਪਹਿਲਾਂ ਥੋੜ੍ਹਾ ਜਿਹਾ ਜਿੱਦਾਂ ਤੁਸੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਸੰਬੰਧ ਦੇ ਵਿੱਚ ਸੰਗਤਾਂ ਨੂੰ ਮਤਲਬ ਕਿਉਂ ਸ਼ਹੀਦੀ ਦੇਣੀ ਪਈ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਉਦੋਂ ਬਾਅਦ ਆਪਾਂ ਅਗਲੀ ਗੱਲਬਾਤ ਕਰਾਂਗੇ ਜੀ ਹਾਂਜੀ ਹਾਂ ਦੇਖੋ ਭਾਈ ਰਘਵੀਰ ਸਿੰਘ ਜੀ ਜਿੰਨੀਆਂ ਵੀ ਸੰਗਤਾਂ ਇਸ ਵੇਲੇ ਵਾਜੇ ਕੌਮ ਟੀਵੀ ਸਰਵਣ ਕਰ ਰਹੀਆਂ ਨੇ ਉਹਨਾਂ ਨੂੰ ਸਭ ਨੂੰ ਪਤਾ ਕਿ ਅੱਜ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਵਾ ਹਾਂਜੀ ਭਾਵੇਂ ਸਮਾਗਮ ਜਿਹੜਾ ਤੁਹਾਡਾ ਜੂਨ 1984 ਘੱਲੂਘਾਰਾ ਦਿਵਸ ਨੂੰ ਸਮਰਪਿਤ ਚੱਲ ਰਿਹਾ ਪਰ ਅੱਜ ਜਿਹੜਾ ਇਹ ਮਹਾਨ ਸ਼ਹੀਦੀ ਦਿਹਾੜਾ ਉਦੋਂ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੂੰ ਜਿੱਥੇ ਸਿਜਦਾ ਕਰਨਾ ਬਣਦਾ ਤੇ ਉੱਥੇ ਸਮੂਹ ਸਿੱਖ ਜਗਤ ਦੇ ਸ਼ਹੀਦਾਂ ਨੂੰ ਜੋ ਪੁਰਾਤਨ ਅਤੇ ਵਰਤਮਾਨ ਸਮੇਂ ਦੇ ਸ਼ਹੀਦ ਆ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਸਪੁੱਤਰ ਮਾਤਾ ਭਾਨੀ ਜੀ ਦੇ ਸਪੁੱਤਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਬਹੁਤ ਹੀ ਨਵੇਕਲੀ ਸ਼ਹਾਦਤ ਆ ਤਾਂ ਹੀ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਪਹਿਲੀ ਗੱਲ ਤਾਂ ਜੇ ਸ਼ਹੀਦੀ ਦੀ ਗੱਲ ਕਰੀਏ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੰਦਰ 2 ਵਾਰ ਸ਼ਹੀਦ ਸ਼ਬਦ ਜਿਹੜਾ ਆਉਂਦਾ ਵਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਪਾਵਨ ਬਾਣੀ ਵਿੱਚ ਤੇ ਭਗਤਾਂ ਦੀ ਬਾਣੀ ਵਿੱਚ ਸ਼ਹੀਦ ਸ਼ਬਦ ਸ਼ਹੀਦ ਜਿਹੜਾ ਹੈਗਾ ਸ਼ਹੀਦੀ ਦਾ ਅਰਥ ਆ ਸ਼ਹਾਦਤ ਗਵਾਹੀ ਗਵਾਹ ਬਣਨਾ ਤੇ ਸ਼ਹਾਦਤਾਂ ਜਿਹੜੀਆਂ ਨੇ ਉਹ ਜਿਸ ਵੀ ਕੌਮ ਦੇ ਵਿੱਚ ਹੁੰਦੀਆਂ ਉਸ ਕੌਮ ਦਾ ਸਰਮਾਇਆ ਹੁੰਦੀਆਂ ਨੇ ਤੇ ਉਸ ਕੌਮ ਦੀ ਜਿਹੜੀ ਆਰਜ਼ਾ ਉਮਰ ਉਹਨਾਂ ਸ਼ਹਾਦਤਾਂ ਦੇ ਸਿਰ ਤੇ ਹੁੰਦੀ ਹੈ ਕਿਉਂਕਿ ਕਹਿੰਦੇ ਉਹੀ ਕੌਮਾਂ ਜਹਾਨ ਤੇ ਜਿਉਂਦੀਆਂ ਨੇ ਜਿਹਨਾਂ ਕੌਮਾਂ ਨੂੰ ਮਰਨ ਦਾ ਝੱਲ ਪੈ ਜੇ ਅੰਤ ਪੈਣਾ ਇਹ ਮੁੱਲ ਕੁਰਬਾਨੀਆਂ ਦਾ ਭਾਵੇਂ ਅੱਜ ਪੈ ਜੇ ਭਾਵੇਂ ਕੱਲ ਪੈ ਜੇ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਿਆਤ ਹੈ ਹਿਆਤ ਤੋਂ ਹਿਆਤ ਹੈ ਜੇ ਮੌਤ ਵੀ ਹਿਆਤ ਹੈ ਕਿਸੇ ਵਿਦਵਾਨ ਨੇ ਕਿਹਾ ਜਿਹੜੀ ਸ਼ਹੀਦ ਦੀ ਮੌਤ ਆ ਕੌਮ ਦੀ ਜ਼ਿੰਦਗੀ ਹੁੰਦੀ ਹੈ ਜ਼ਿੰਦਗੀ ਤਾਂ ਜ਼ਿੰਦਗੀ ਹੁੰਦੀ ਆ ਪਰ ਇਹ ਜਿਹੜੀ ਮੌਤ ਆ ਧਰਮ ਲਈ ਉਹ ਵੀ ਇੱਕ ਜ਼ਿੰਦਗੀ ਆ ਸ਼ਹੀਦ ਸਦਾ ਵਾਸਤੇ ਅਮਰ ਹੋ ਜਾਂਦਾ ਹਾਂਜੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਸ਼ਹਾਦਤ ਆ ਉਹ ਨਵੇਕਲੀ ਇਸ ਤਰ੍ਹਾਂ ਕਰਕੇ ਆ ਤਾਂ ਹੀ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਵੈਸੇ ਅਸੀਂ ਜ਼ਿਆਦਾ ਪ੍ਰਚਾਰ ਕਰਦੇ ਹਾਂ ਕਈ ਵਾਰ ਕਹਿੰਦੇ ਕਿ ਸਿੱਖ ਜਗਤ ਦੇ ਅੰਦਰ ਸਿੱਖ ਧਰਮ ਦੇ ਅੰਦਰ ਭਾਵੇਂ ਕਿ ਸ਼ਹਾਦਤਾਂ ਜਿਹੜੀਆਂ ਨੇ ਵੱਖ ਵੱਖ ਧਰਮਾਂ ਦੇ ਅੰਦਰ ਪਹਿਲਾਂ ਵੀ ਹੋਈਆਂ ਨੇ ਵੱਖ ਵੱਖ ਧਰਮਾਂ ਦੇ ਵਿੱਚ ਸ਼ਹਾਦਤਾਂ ਜਿਵੇਂ ਈਸਾਈ ਧਰਮ ਹੈ ਈਸਾਈ ਮਤ ਕ੍ਰਿਸਚਨ ਮਤ ਆ ਉਹਨਾਂ ਦੇ ਹਜ਼ਰਤ ਈਸਾ ਜਿਹੜੇ ਨੇ ਈਸਾ ਮਸੀਹ ਉਹ ਸੂਲੀ ਤੇ ਚੜੇ ਸਲੀਬ ਤੇ ਚੜੇ ਉਹ ਸ਼ਹਾਦਤ ਦਿੱਤੀ ਉਹਨਾਂ ਨੇ ਹਨਾ ਠੀਕ ਇਸੇ ਤਰ੍ਹਾਂ ਇਸਲਾਮ ਧਰਮ ਦੇ ਵਿੱਚ ਵੀ ਜਿਹੜੇ ਆ ਸ਼ਹੀਦ ਹੋਏ ਆ ਕਰਬਲਾ ਦੇ ਮੈਦਾਨ ਵਿੱਚ ਹਸਨ ਤੇ ਹੁਸੈਨੀ ਹੋਰ ਇਹ ਜਿਹੜੀਆਂ ਸ਼ਹਾਦਤਾਂ ਸ਼ਹੀਦ ਦੂਜੀਆਂ ਕੌਮਾਂ ਵਿੱਚ ਵੀ ਹੋਏ ਆ ਤੇ ਆਪਾਂ ਕਹਿ ਦਿੰਦੇ ਸਿੱਖ ਧਰਮ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਦੇ ਨਾਲ ਸ਼ਹਾਦਤਾਂ ਦੀ ਸ਼ੁਰੂਆਤ ਹੋਈ ਹਾਂਜੀ ਹਾਂਜੀ ਜਦੋਂ ਕਿ ਸ਼ਹੀਦ ਗੁਰੂ ਅਰਜਨ ਦੇਵ ਮਹਾਰਾਜ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਸਿੱਖ ਭਾਈ ਤਾਰੂ ਪੋਪਟ ਜਿਨ੍ਹਾਂ ਨੂੰ ਕਿਹਾ ਜਾਂਦਾ ਅੱਛਾ ਜੀ ਬਾਬਰ ਦੇ ਦਰਬਾਰ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਸੀਗੀ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਬਾਬਰ ਦੇ ਦਰਬਾਰ ਵਿੱਚ ਭਾਈ ਤਾਰੂ ਪੋਪਟ ਨੂੰ ਜਿਨ੍ਹਾਂ ਦਾ ਨਾਂ ਜਿਨ੍ਹਾਂ ਦਾ ਜ਼ਿਕਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਵੀ ਆਉਂਦਾ ਠੀਕ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਨੂੰ ਇਸ ਕਰਕੇ ਨਹੀਂ ਕਿਹਾ ਜਾਂਦਾ ਕਿ ਉਹ ਜਿਦਾਮ ਜੋੜ ਦਿੱਤਾ ਜਾਂਦਾ ਕਿ ਉਹ ਪਹਿਲੇ ਸ਼ਹੀਦ ਆ ਸ਼ਹੀਦਾਂ ਦੇ ਉਹਨਾਂ ਦੀ ਨਵੇਕਲੀ ਸ਼ਹਾਦਤ ਇਸ ਕਰਕੇ ਸ਼ਹੀਦਾਂ ਦੇ ਸਰਤਾਜ ਇਸ ਕਰਕੇ ਆ ਕਿ ਜਿੰਨੀ ਦੁਨੀਆਂ ਤੇ ਸ਼ਹਾਦਤਾਂ ਹੋਈਆਂ ਗੁਰੂ ਅਰਜਨ ਦੇਵ ਮਹਾਰਾਜ ਦੀ
ਸ਼ਹਾਦਤ ਤੋਂ ਪਹਿਲਾਂ ਉਹਨਾਂ ਕੋਲੇ ਇੱਕੋ ਹੀ ਰਾਹ ਸੀ, ਮੌਤ ਹੈ। ਠੀਕ ਹੈ, ਉਹਨਾਂ ਨੂੰ ਦੂਸਰਾ ਰਾਹ ਨਹੀਂ ਸੀ ਚੂਜ ਕਰਨ ਦਿੱਤਾ ਗਿਆ, ਨਾ ਹੀ ਦੂਸਰਾ ਰਾਹ ਉਹਨਾਂ ਦੇ ਸਾਹਮਣੇ ਰੱਖਿਆ ਗਿਆ। ਸਿੱਧਾ ਉਹਨਾਂ ਨੂੰ ਮਾਰਿਆ ਗਿਆ, ਸ਼ਹੀਦ ਕੀਤਾ ਗਿਆ ਤੇ ਉਹ ਸ਼ਹੀਦ ਹੋ ਗਏ, ਹਨਾ। ਠੀਕ ਹੈ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸਾਹਮਣੇ ਦੋ ਰਾਹ ਸੀਗੇ। ਹਾਂਜੀ, ਗੁਰੂ ਅਰਜਨ ਦੇ ਮਹਾਰਾਜ ਦੇ ਸਾਹਮਣੇ ਜਹਾਂਗੀਰ ਬਾਦਸ਼ਾਹ ਦਾ ਜਿਹੜਾ ਫਰਮਾਨ ਸੀ ਵੀ ਜੇਕਰ ਇਹ ਇਸਲਾਮ ਨੂੰ ਕਬੂਲ ਲੈਂਦੇ ਆ, ਦੀਨ ਵਿੱਚ ਆ ਜਾਂਦੇ ਆ ਤੇ ਇਹਨਾਂ ਨੂੰ ਛੱਡ ਦਿੱਤਾ ਜਾਵੇ, ਜੇਕਰ ਇਸਲਾਮ ਨਹੀਂ ਕਬੂਲਦੇ ਤੇ ਇਹਨਾਂ ਨੂੰ ਜਾਸਾ ਅਨੁਸਾਰ ਜਿਹੜਾ ਮੌਤ ਦੀ ਸਜ਼ਾ ਦਿੱਤੀ ਜਾਵੇ। ਅੱਛਾ ਜੀ, ਜਾਸਾ ਜਿਹੜਾ ਕਾਨੂੰਨ ਚੰਗੇਜ਼ ਖਾਨ ਦਾ ਬਣਾਇਆ ਹੋਇਆ, ਜਿਹੜਾ ਚੰਗੇਜ਼ ਬੜਾ ਜ਼ਾਲਮ ਮੰਨਿਆ ਜਾਂਦਾ ਕਿ ਜੁਦਾ ਹੋ ਦੀਨ ਸਿਆਸਤ ਸੇ ਤੋਂ ਰਹਿ ਜਾਤੀ ਹੈ ਚੰਗੇਜ਼ੀ, ਜਿਵੇਂ ਸ਼ੇਰ ਵੀ ਹੈ ਇੱਕ, ਜੇਕਰ ਆਪਣਾ ਰਾਜਨੀਤੀ ਦੇ ਨਾਲੋਂ ਧਰਮ ਨੂੰ ਵੱਖਰਾ ਕਰ ਲਿਆ ਜਾਵੇ, ਦੀਨ ਵੱਖਰਾ ਕਰ ਲਿਆ ਜਾਵੇ ਤੇ ਫਿਰ ਚੰਗੇਜ਼ੀ ਰਹਿ ਜਾਂਦੀ ਹੈ। ਵੀ ਰਾਜਨੀਤੀ ਜਿਹੜੀ ਆ, ਸਿਆਸਤ ਆ, ਇਹ ਧਰਮ ਦੇ ਕੁੰਡੇ ਹੇਠ ਚੱਲਣੀ ਚਾਹੀਦੀ ਹੈ। ਠੀਕ, ਤੇ ਸਾਰਾ ਕੁਝ ਚੰਗੇਜ਼ ਖਾਨ ਦੀ ਨੀਤੀ ਜਿਹੜੀ ਜ਼ਾਲਮ ਨੀਤੀ ਉਹ ਰਹਿ ਜਾਂਦੀ ਹੈ, ਤੇ ਜਿਹੜਾ ਜਾਸ਼ਾ ਕਾਨੂੰਨ ਆ ਇਹ ਵੀ ਚੰਗੇਜ਼ ਖਾਨ ਦੀ ਨੀਤੀ ਜਿਹੜੀ ਆ, ਚੰਗੇਜ਼ ਖਾਨ ਦਾ ਕਾਨੂੰਨ ਆ ਕਿ ਜਿਹੜਾ ਕੋਈ ਧਾਰਮਿਕ ਪੁਰਖ ਨੂੰ ਜਦੋਂ ਮਾਰਨਾ ਜਾਂ ਸ਼ਹੀਦ ਕਰਨਾ ਤੇ ਉਹਦਾ ਖੂਨ ਦਾ ਕਤਰਾ ਧਰਤੀ ਦੇ ਨਾ ਡੁੱਲਣ ਦਿੱਤਾ ਜਾਵੇ। ਅੱਛਾ ਜੀ, ਜੇਕਰ ਖੂਨ ਦਾ ਕਤਰਾ ਧਰਤੀ ਤੇ ਡੁੱਲਦਾ ਤੇ ਪਤਾ ਨੀ ਉਹ ਕੀ ਕਿਆਮਤ ਲਿਆਊਗਾ। ਇਸ ਕਰਕੇ ਸਤਿਗੁਰ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਸੀਗਾ। ਠੀਕ ਹੈ, ਉਹਨਾਂ ਦੇ ਖੂਨ ਨੂੰ ਸਾੜਿਆ ਗਿਆ ਤੇ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਉਬਲਦੀ ਦੇਗ ਚ ਬਾਲਿਆ ਗਿਆ। ਹਾਂਜੀ, ਸਤਿਗੁਰੂ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਫਿਰ ਜਦੋਂ ਅੱਤ ਦੇ ਤਸੀਹੇ ਦੇ ਕੇ ਤੇ ਦਰਿਆ ਵਿੱਚ ਰੋੜ ਦਿੱਤਾ ਗਿਆ ਸੀਗਾ। ਹਾਂਜੀ, ਉਸ ਇਤਿਹਾਸਕਾਰਾਂ ਦੀਆਂ ਵੱਖ ਵੱਖ ਰਾਵਾਂ ਵੀ ਨੇ, ਪਰ ਜਿਹੜੀ ਬਹੁਤਾਤ ਜਿਹੜੀ ਸੰਤ ਮਤ ਵਿੱਚ ਮੰਨੀ ਜਾਂਦੀ ਹੈ, ਪੁਰਾਤਨ ਸੰਪਰਦਾਵਾਂ ਚ ਉਹ ਇਸੇ ਤਰ੍ਹਾਂ ਮੰਨਿਆ ਜਾਂਦਾ। ਠੀਕ ਹੈ ਜੀ, ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੂੰ ਇਸ ਤਰ੍ਹਾਂ ਉਹਨਾਂ ਦੀ ਨਵੇਕਲੀ ਸ਼ਹਾਦਤ ਇਸ ਕਰਕੇ, ਸ਼ਹੀਦਾਂ ਦੇ ਸਰਤਾਜ ਇਸ ਕਰਕੇ ਕਿ ਉਹਨਾਂ ਸਾਹਮਣੇ ਦੋ ਰਾਹ ਸੀ, ਇੱਕ ਜ਼ਿੰਦਗੀ ਚੁਣਦਾ ਸੀ, ਇੱਕ ਮੌਤ ਚੁਣਦਾ ਸੀਗਾ। ਹਾਂਜੀ, ਤੁਸੀਂ ਦੀਨ ਨੂੰ ਕਬੂਲ ਲਓ, ਤੁਹਾਨੂੰ ਜ਼ਿੰਦਗੀ ਮਿਲ ਜੂ, ਨਹੀਂ ਤਾਂ ਸ਼ਹੀਦ ਕਰ ਮਾਰ ਦਿੱਤੇ ਜਾਓਗੇ। ਤਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਧਰਮ ਵਿੱਚ ਪਰਪੱਕ ਰਹਿੰਦਿਆਂ, ਹਾਂਜੀ, ਸਿੱਖੀ ਦੇ ਅੰਦਰ ਸਾਡੇ ਲਈ ਮਾਰਗ ਦਰਸ਼ਨ ਕਰਦਿਆਂ, ਸਤਿਗੁਰ ਨੇ ਉਸ ਵੇਲੇ ਉਹ ਜ਼ਿੰਦਗੀ ਦਾ ਰਾਹ ਨਹੀਂ ਚੁਣਿਆ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਸ਼ਹਾਦਤ ਨੂੰ ਪਹਿਲ ਦਿੱਤੀ। ਠੀਕ ਹੈ, ਇਸ ਕਾਰਨ ਕਰਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਆ, ਸ਼ਹੀਦਾਂ ਦੇ ਸਰਤਾਜ, ਕਿ ਉਹਨਾਂ ਸਾਹਮਣੇ ਦੋ ਰਾਹ ਸੀਗੇ। ਉਹਨਾਂ ਤੋਂ ਪਹਿਲਾਂ ਜਿੰਨੇ ਵੀ ਸ਼ਹੀਦ ਕੀਤੇ ਗਏ ਵੱਖ ਵੱਖ ਧਰਮਾਂ ਦੇ ਅੰਦਰ, ਉਹਨਾਂ ਸਾਹਮਣੇ ਰਾਹ ਨਹੀਂ ਸੀ ਦੂਸਰਾ ਕੋਈ। ਇਹ ਇਹਨਾਂ ਨੇ ਜ਼ਿੰਦਗੀ ਦਾ ਰਾਹ ਛੱਡ ਕੇ ਜਿਹੜਾ ਸੀਗਾ, ਇਹਨਾਂ ਨੇ ਧਰਮ ਦਾ ਰਾਹ, ਸ਼ਹਾਦਤ ਦਾ ਰਾਹ ਚੁਣਿਆ, ਇਸ ਕਾਰਨ ਕਰਕੇ ਸ਼ਹੀਦਾਂ ਦੇ ਸਰਤਾਜ ਆ। ਠੀਕ ਹੈ ਜੀ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਬਹੁਤ ਵੱਡੀ ਦੇਣ ਆ ਸਿੱਖ ਪੰਥ ਨੂੰ, ਮਨੁੱਖਤਾ ਨੂੰ, ਸੰਸਾਰ ਨੂੰ, ਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਰੱਬੀ ਬਾਣੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੋ ਪੋਥੀ ਸਾਹਿਬ ਦੇ ਰੂਪ ਵਿੱਚ ਸਾਨੂੰ ਬਖਸ਼ਿਸ਼ ਕੀਤੀ, ਗੁਰਦੁਆਰਾ ਰਾਮਸਰ ਸਾਹਿਬ ਵਿਖੇ ਭਾਈ ਗੁਰਦਾਸ ਜੀ ਨੂੰ ਲਖਾਰੀ ਲਾ ਕੇ, ਹਾਂਜੀ, ਪਹਿਲੇ ਗੁਰੂ ਸਾਹਿਬਾਨਾਂ ਦੀ ਬਾਣੀ ਤੇ ਸੰਤਾਂ ਭਗਤਾਂ ਦੀ ਜਿਹੜੀ ਇਲਾਹੀ ਬਾਣੀ ਸੀ, ਜੋ ਇਲਾਹੀ ਇਲਹਾਮ ਹੋਇਆ ਸੀ ਧੁਰ ਦਰਗਾਹੋਂ, ਕਿਸੇ ਕਵੀ ਦੀ ਬਣਾਈ ਕਵਿਤਾ ਨਹੀਂ, ਜਿਹੜੀ ਕਵੀ ਦੀ ਬਣਾਈ ਕਵਿਤਾ ਜਿਹਦੇ ਚ ਮੈਂ ਜਾਂ ਹਉਮੈ ਝਲਕਦੀ ਸੀ ਉਹਨੂੰ ਪ੍ਰਵਾਨ ਨਹੀਂ ਸੀ ਕੀਤਾ, ਉਹ ਵੀ ਸਤਿਗੁਰ ਦੇ ਕੋਲ ਆਏ, ਜਿਵੇਂ ਭਗਤ ਕਾਨਾ, ਛੱਜੂ, ਪੀਲੂ, ਹਸਣਾ, ਉਹਨਾਂ ਵੀ ਕਿਹਾ ਵੀ ਸਾਡੀ ਰਚਨਾ ਵੀ ਗੁਰੂ ਗ੍ਰੰਥ ਸਾਹਿਬ ਚ ਦਰਜ ਕਰੋ, ਸਾਡਾ ਨਾਂ ਅਮਰ ਹੋ ਜਾਵੇ। ਤਾਂ ਸਤਿਗੁਰਾਂ ਨੇ ਜਦੋਂ ਉਹਨਾਂ ਦੀ ਰਚਨਾ ਪੜ੍ਹੀ ਤਾਂ ਮਹਾਰਾਜ ਕਹਿੰਦੇ ਵੀ ਇਹਦੇ ਚ ਹਉਮੈ ਹੰਕਾਰ ਝਲਕਦਾ। ਅੱਛਾ ਜੀ, ਮੈਂ ਉਹੀ ਰੇ ਜਿਨ ਸਗਲੀ ਦੁਨੀਆਂ ਮੋਹੀ ਰੇ, ਏਦਾਂ ਦੇ ਲਫ਼ਜ਼ ਸੀਗੇ। ਠੀਕ ਹੈ, ਸਤਿਗੁਰੂ ਕਹਿੰਦੇ ਵੀ ਗੁਰਬਾਣੀ ਦੇ ਅੰਦਰ ਮੈਂ ਨੀ, ਗੁਰਬਾਣੀ ਦੇ ਅੰਦਰ ਤੇ ਤੂੰ ਆ, ਤੂੰ ਤੂੰ ਕਰਦਾ, ਤੂੰ ਹੂਆ, ਮੁਝ ਮੈਂ ਰਹਾ ਨਾ ਹੂੰ, ਜਦ ਆਪਾ ਪਰਕਾ ਮਿਟ ਗਿਆ, ਜਦ ਦੇਖੋ ਤਤ ਤੂੰ, ਮੇਰੀ ਮੇਰੀ ਕਰਦੇ ਜਨਮ ਗਏ ਸਾਇਰ ਸੂਪ ਭੁਜੰਗ ਬਲਿਓ, ਜਾਂ ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ, ਬਾਰਹ ਜੋਜਨ ਸਤਰ ਚਲੈ ਥਾ ਦੇਹੀ ਗਿਰਜ ਨਾ ਖਾਈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਜਿਹੜੀ ਸੀ ਉਹ ਕਵਿਤਾ ਪ੍ਰਵਾਨ ਨਹੀਂ ਕੀਤੀ ਤੇ ਇਲਾਹੀ ਬਾਣੀ ਜਿਹੜੀ ਇਕੱਤਰ ਕੀਤੀ ਤੇ ਰਾਗਾਂ ਦੇ ਅੰਦਰ ਹੈ ਸੂਚੀਬੱਧ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ 30 ਰਾਗਾਂ ਦੇ ਅੰਦਰ ਬਾਣੀ ਜਿਹੜੀ ਸੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਦਰਜ ਕਰਵਾਈ। 31ਵੇਂ ਰਾਗ ਵਿੱਚ 9ਵੇਂ ਪਾਤਸ਼ਾਹ ਦੀ ਬਾਣੀ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਰਾਗ ਜੈ ਜੈਵੰਤੀ। ਠੀਕ ਹੈ ਜੀ, ਜੋ 31 ਰਾਗ ਨੇ ਜਿਨ੍ਹਾਂ ਚ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ, ਜਪਜੀ ਸਾਹਿਬ ਦੀ ਬਾਣੀ ਜਿਵੇਂ ਬਾਣੀ ਉਹ ਰਾਗਾਂ ਤੋਂ ਨਿਰਲੇਪ ਆ। ਠੀਕ ਹੈ ਜੀ, ਕੁੱਝ ਬਾਣੀ ਜਿਵੇਂ ਆਰੰਭਤਾ ਚ ਬਾਣੀ ਆ ਉਹ ਰਾਗਾਂ ਤੋਂ ਨਿਰਲੇਪ ਆ, ਪਰ 31 ਰਾਗ
ਸ੍ਰੀ ਰਾਗ ਮਾਝ ਗੌੜੀ ਆਸਾ ਸੰਗ ਭਈ ਗੌਰੀ ਗੁਜਰੀ ਗੰਧਾਰੀ ਤੇ ਬਿਹਾਗੜਾ ਸੁਹਾਇਓ ਹੈ ਵੱਡ ਹੰਸ ਸੋਠ ਧਨਾਸਰੀ ਤੇ ਜੈਤਸਰੀ ਟੋਡੀ ਤੇ ਬਰਾੜੀਓ ਤਲੰਗ ਸੂਹੀ ਛਾਇਓ ਹੈ ਬਿਲਾਵਲ ਤੇ ਗੋਂਡ ਰਾਮ ਕਲੀ ਨੱਟ ਮਾਲੀ ਗੌੜਾ ਮਾਰੂ ਤੇ ਤੁਖਾਰੀਓ ਕਿਦਾਰਾ ਭੈਰੋਂ ਭਾਇਓ ਹੈ ਬਸੰਤ ਸਾਰੰਗ ਮਲਾਰ ਕਾਨੜਾ ਕਲਿਆਣ ਪ੍ਰਭਾਤੀ ਵਿਭਾਸ ਜੈ ਜੈਵੰਤੀ ਗੁਣ ਗਾਇਓ ਹੈ ਇਹ 31 ਰਾਗ ਨੇ ਠੀਕ ਹੈ ਜੀ ਜਿਹੜਾ ਸਰੂਪ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਤਿਆਰ ਕੀਤਾ ਸੀ ਉਹਦੇ ਚ 30 ਰਾਗਾਂ ਚ ਬਾਣੀ ਆ ਤੇ ਜੋ ਤੱਕ ਸ੍ਰੀ ਦਮਦਮਾ ਸਾਹਿਬ ਗੁਰੂ ਕਾਸ਼ੀ ਤਲਵੰਡੀ ਸਾਬੋ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੰਠੋਂ ਉਚਾਰਨ ਕਰਕੇ ਬਾਣੀ ਲਿਖਵਾਈ ਸੀ ਤੇ 9ਵੇਂ ਪਾਤਸ਼ਾਹ ਦੀ ਬਾਣੀ ਦਰਜ ਕੀਤੀ ਸੀ ਫਿਰ ਜਿਹੜਾ ਸੰਪੂਰਨ ਸਰੂਪ ਆ 31 ਰਾਗਾਂ ਦੇ ਵਿੱਚ ਬਾਣੀ ਦਰਜ ਹੋਈ ਤੇ ਗੁਰੂ ਅਰਜਨ ਦੇਵ ਮਹਾਰਾਜ ਦਾ ਵੱਡਾ ਪਰਉਪਕਾਰ ਆ ਸਿੱਖ ਜਗਤ ਦੇ ਉੱਤੇ ਕਿ ਧੰਨ ਕਹੋ ਗੁਰੂ ਅਰਜਨ ਕੋ ਜਿਨ ਨਾਮ ਕਾ ਖੋਲ ਦਿਖਾਇਓ ਖਜ਼ਾਨਾ ਰਾਗਣ ਹੀ ਰਾਗਣ ਮੈਂ ਸ਼ਬਦ ਬਣਾਏ ਕਿ ਗ੍ਰੰਥ ਕੀਓ ਹੈ ਸੁਮੇਰ ਸਮਾਨਾ ਠੀਕ ਹੈ ਜਿਵੇਂ ਪਰਬਤਾਂ ਚੋ ਸੁਮੇਰ ਪਰਬਤ ਵੱਡਾ ਇਸੇ ਤਰ੍ਹਾਂ ਗ੍ਰੰਥਾਂ ਚੋ ਗੁਰੂ ਗ੍ਰੰਥ ਸਾਹਿਬ ਕਿਉਂਕਿ ਦੁਨੀਆਂ ਦੇ ਹੋਰ ਕਿਸੇ ਵੀ ਗ੍ਰੰਥ ਨੂੰ ਗੁਰੂ ਗ੍ਰੰਥ ਹੋਣ ਦਾ ਮਾਣ ਨਹੀਂ ਆ ਇਹ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿਹਨਾਂ ਨੂੰ ਗੁਰੂ ਗ੍ਰੰਥ ਹੋਣ ਦਾ ਮਾਣ ਹੈ ਪਰਬਤਾਂ ਚੋ ਸੁਮੇਰ ਪਰਬਤ ਤੇ ਗ੍ਰੰਥਾਂ ਚੋ ਗੁਰੂ ਗ੍ਰੰਥ ਸਾਹਿਬ ਦੁਨੀਆਂ ਦੇ ਜਿੰਨੇ ਵੀ ਧਰਮ ਆ ਉਹਨਾਂ ਦੇ ਜਿਹੜੇ ਪੀਰ ਪੈਗੰਬਰ ਔਲੀਏ ਅਵਤਾਰ ਹੋਏ ਆ ਸਤਿਕਾਰਯੋਗ ਆ ਉਹਨਾਂ ਦੇ ਧਰਮ ਗ੍ਰੰਥ ਸਤਿਕਾਰਯੋਗ ਆ ਪਰ ਤੁਸੀਂ ਨਿਗਾਹ ਮਾਰੋ ਇਤਿਹਾਸਕਾਰਾਂ ਨੂੰ ਪੜ੍ਹੀਏ ਅਸੀਂ ਵਿਦਵਾਨਾਂ ਨੂੰ ਤੇ ਸਾਡੇ ਸਮਝ ਪੈਂਦੀ ਆ ਵੀ ਕਿਸੇ ਵੀ ਧਰਮ ਦੇ ਜਿਹੜੇ ਪੀਰ ਪੈਗੰਬਰ ਔਲੀਏ ਅਵਤਾਰ ਨਬੀ ਹੋਏ ਆ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਉਹ ਜਿਹੜੇ ਗ੍ਰੰਥ ਆ ਲਿਖੇ ਗਏ ਆ ਠੀਕ ਹੈ ਚਾਹੇ ਚਾਰ ਵੇਦ ਆ ਚਾਹੇ ਉਹ ਬਾਈਬਲ ਆ ਚਾਹੇ ਪਵਿੱਤਰ ਕੁਰਾਨ ਆ ਇਹ ਸਾਰੇ ਜਦੋਂ ਰਹਿਬਰ ਚਲੇ ਗਏ ਸੰਸਾਰ ਤੋਂ ਤੇ ਕਿੰਨੇ ਕਿੰਨੇ 100 ਸਾਲ ਬਾਅਦ ਹੋਂਦ ਵਿੱਚ ਆਏ ਆ ਪਰ ਇੱਕ ਸਿੱਖ ਧਰਮ ਦੇ ਉੱਤੇ ਸਤਿਗੁਰ ਦੀ ਵੱਡੀ ਬਖਸ਼ਿਸ਼ ਆ ਕਿ ਜਿਸ ਗੁਰੂ ਦੇ ਆਪਾਂ ਲੜ ਲੱਗੇ ਹਾਂ ਜਿਸ ਗੁਰੂ ਦੇ ਲੜ ਲਾਇਆ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਆਪ ਆਪਣੇ ਸਮੇਂ ਦੇ ਅੰਦਰ ਸੰਪਾਦਿਤ ਕਰਾਇਆ ਠੀਕ ਹੈ ਜੀ ਇਹ ਵੱਡੀ ਬਖਸ਼ਿਸ਼ ਨਵੇਕਲੀ ਬਖਸ਼ਿਸ਼ ਆ ਸੰਸਾਰ ਦੇ ਨਾਲੋਂ ਇਹ ਵੱਡੀ ਕਿਰਪਾ ਮੈਂ ਸਮਝਦਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਕੀਤੀ ਹੈ ਸਾਰੀ ਮਨੁੱਖਤਾ ਦੀ ਭਲਾਈ ਲਈ ਸਾਰੇ ਸੰਸਾਰ ਦੇ ਭਲੇ ਲਈ ਕਿ ਜੋ ਰੱਬੀ ਬਾਣੀ ਉਚਾਰੀ ਉਹ ਆਪ ਸਤਿਗੁਰੂ ਸੱਚੇ ਪਾਤਸ਼ਾਹ ਨੇ ਸੂਚੀਬੱਧ ਕਰਕੇ ਉਹਨੂੰ ਜਿਹੜਾ ਸੀਗਾ ਸਰੂਪ ਤਿਆਰ ਕੀਤਾ ਇਹ ਵੱਡਾ ਪਰਉਪਕਾਰ ਆ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਹੋਰ ਬੜੇ ਸਤਿਗੁਰ ਦੇ ਪਰਉਪਕਾਰ ਨੇ ਹੁਣ ਆਪਾਂ ਸਤਿਗੁਰ ਦੀ ਸ਼ਹਾਦਤ ਤੇ ਆਈਏ ਹਾਂਜੀ ਇਹ ਸਤਿਗੁਰ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੇ ਕੀ ਕਾਰਨ ਸਨ ਜਿਵੇਂ ਤੁਸੀਂ ਸਵਾਲ ਕੀਤਾ ਵੀ ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਤੇ ਉਹਨਾਂ ਦੀ ਸ਼ਹਾਦਤ ਕਿਉਂ ਹੋਈ ਉਹਦੇ 5-6 ਮੁੱਖ ਕਾਰਨ ਆ ਅੱਛਾ ਜੀ ਇੱਕ ਦੋ ਕਾਰਨ ਹੀ 5-6 ਮੁੱਖ ਕਾਰਨ ਆ ਇੱਕ ਕਾਰਨ ਤਾਂ ਇਹੀ ਆ ਕਿ ਜਿਹੜਾ ਸਮੇਂ ਦਾ ਬਾਦਸ਼ਾਹ ਸੀ ਜਹਾਂਗੀਰ ਉਹ ਵੀ ਗੁਰੂ ਘਰ ਦੇ ਵਿਰੁੱਧ ਸੀ ਗੁਰੂ ਕੀ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿਰੁੱਧ ਸੀ ਜਹਾਂਗੀਰ ਭਾਵੇਂ ਦਿਖਾਵਾ ਕੁਝ ਹੋਰ ਕਰਦਾ ਸੀ ਪਰ ਜੋ ਉਹਦੇ ਅੰਦਰ ਰਿੱਝਦਾ ਸੀ ਉਹਦੀ ਜਿਹੜੀ ਜੀਵਨ ਕਥਾ ਵਾ ਤੁਝ ਕੇ ਜਹਾਂਗੀਰੀ ਅੱਛਾ ਜੀ ਜੋ ਕਿਤਾਬ ਆ ਤੁਝ ਕੇ ਜਹਾਂਗੀਰੀ ਉਹਦੇ ਵਿੱਚ ਉਹਨੇ ਖੁਦ ਲਿਖਿਆ ਕਿ ਜਿਹੜਾ ਇੱਕ ਗੁਰੂ ਅਰਜਨ ਪੰਜ ਪੁਸ਼ਤਾਂ ਤੋਂ ਬੈਠਾ ਬਿਆਸ ਦਰਿਆ ਦੇ ਕਿਨਾਰੇ ਤੇ ਝੂਠ ਦੀ ਦੁਕਾਨ ਚਲਾ ਰਿਹਾ ਦੁਕਾਨੇ ਬਾਤਲ ਝੂਠ ਦੀ ਦੁਕਾਨ ਚਲਾ ਰਿਹਾ ਬੜੇ ਜਿਹੜੇ ਅਨਪੜ੍ਹ ਲੋਕ ਆ ਹਿੰਦੂ ਬ੍ਰਾਹਮਣ ਉਹ ਪਿੱਛੇ ਲੱਗ ਰਹੇ ਆ ਤੇ ਬਹੁਤ ਮੂਰਖ ਕਿਸਮ ਦੇ ਮੁਸਲਮਾਨ ਵੀ ਪਿੱਛੇ ਲੱਗ ਰਹੇ ਆ ਤੇ ਮੈਂ ਝੂਠ ਦੀ ਦੁਕਾਨ ਬੰਦ ਕਰਨੀ ਚਾਹੁੰਦਾ ਬੜੇ ਚਿਰ ਤੋਂ ਠੀਕ ਹੈ ਜੇਕਰ ਨਾ ਕੀਤੀ ਤਾਂ ਸਾਰੇ ਜਿਹੜੇ ਆ ਉਹ ਉਸਦੇ ਪਿੱਛੇ ਲੱਗ ਜਾਣਗੇ ਕੋਈ ਇਸਲਾਮ ਨੀ ਮੰਨਣ ਵਾਲਾ ਨਹੀਂ ਰਹੂਗਾ ਇਹ ਜਹਾਂਗੀਰ ਬਾਦਸ਼ਾਹ ਦੀ ਜਿਹੜੀ ਕੁੜੱਤਣ ਆ ਅੰਦਰ ਉਹਦੇ ਉਹ ਇਹਦੇ ਚ ਤੁਝ ਕੇ ਜਹਾਂਗੀਰੀ ਚ ਨਜ਼ਰ ਪੈਂਦੀ ਹੈ ਠੀਕ ਹੈ ਜੀ ਕਿਉਂਕਿ ਕਈ ਲੋਕ ਚਬੜੀ ਚਲਾਕੀ ਨਾਲ ਕੱਲੀ ਗੱਲ ਜਿਹੜੀ ਆ ਜਾਂ ਮੈਂ ਸਮਝਦਾ ਵੀ ਗਿਆਨ ਦੀ ਘਾਟ ਕਰਕੇ ਕੱਲੇ ਦੀਵਾਨ ਚੰਦੂ ਤੇ ਰੱਖ ਦਿੰਦੇ ਵੀ ਦੀਵਾਨ ਚੰਦੂ ਦਾ ਗੁਰੂ ਘਰ ਨਾਲ ਵੈਰ ਸੀ ਤੇ ਉਹਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਕਰ ਦਿੱਤਾ ਹਾਂਜੀ ਹਾਂਜੀ ਜੇ ਕੇਵਲ ਦੀਵਾਨ ਚੰਦੂ ਦੀ ਗੱਲ ਕਰੀਏ ਤਾਂ ਇੱਕ ਪਰਿਵਾਰਕ ਲੜਾਈ ਬਣਦੀ ਹੈ ਤੇ ਪਰਿਵਾਰਕ ਲੜਾਈ ਪਿੱਛੇ ਸ਼ਹਾਦਤ ਨਹੀਂ ਆਉਂਦੀ ਠੀਕ ਹੈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੇ 5-6 ਮੁੱਖ ਕਾਰਨਾਂ ਚੋਂ ਵੱਡਾ ਕਾਰਨ ਕਿ ਜਿਹੜਾ ਬਾਦਸ਼ਾਹ ਜਹਾਂਗੀਰ ਅਕਬਰ ਦਾ ਪੁੱਤਰ ਸੀਗਾ ਇਹ ਵੀ ਗੁਰੂ ਘਰ ਪ੍ਰਤੀ ਕੜੱਤਾ ਰੱਖਦਾ ਸੀਗਾ ਹਾਂਜੀ ਫਿਰ ਜਿਹੜੇ ਨਕਸ਼ਬੰਦੀਏ ਸੀਗੇ ਸ਼ੇਖ ਅਹਿਮਦ ਸਰਹੰਦੀ ਮੁਜੱਜਦ ਅਲਫਸਾਨੀ ਜਿਹੜੇ ਇਸਲਾਮ ਦਾ ਹੀ ਪ੍ਰਚਾਰ ਚਾਹੁੰਦੇ ਸੀ ਚਾਰੇ ਪਾਸੇ ਇਸਲਾਮ ਦਾ ਹੀ ਬੋਲਬਾਲਾ ਹੋਵੇ ਤੇ ਉਹਨਾਂ ਦੀ ਮੁਗਲ ਦਰਬਾਰ ਵਿੱਚ ਵੀ ਬੜੀ ਪਹੁੰਚ ਸੀਗੀ ਠੀਕ ਹੈ ਸ਼ੇਖ ਅਹਿਮਦ ਬੁਖਾਰੀ ਉਹਨਾਂ ਦੀ ਬੜੀ ਜਿਹੜੀ ਪਹੁੰਚ ਸੀ ਔਰ ਇਸੇ ਤਰ੍ਹਾਂ ਸਾਕੀ ਸਰਵਰੀਏ ਜਿਹੜੇ ਮੜੀਆਂ ਕਬਰਾਂ ਦੇ ਪਿੱਛੇ ਲਾ ਕੇ ਭਾਰਤ ਦੇ ਲੋਕਾਂ ਨੂੰ ਤੇ ਮੁੜ ਕੇ ਇਸਲਾਮ ਨਾਲ ਜੋੜਨਾ ਚਾਹੁੰਦੇ ਸੀ
ਉਹ ਵੀ ਗੁਰੂ ਘਰ ਨਾਲ ਈਰਖਾ ਖਾਂਦੇ ਸੀ। ਨਕਸ਼ਬੰਦੀਏ, ਸਖੀ ਸਰਵਰੀਏ, ਫਿਰ ਕਾਨਾ, ਪੀਲੂ, ਸੱਜੂ, ਹਸਨਾ, ਇਹ ਵੀ ਜਾ ਕੇ ਮੁਗਲ ਦਰਬਾਰ ਚ ਚਾਰ ਪੰਜ ਮੁੱਖ ਕਾਰਨ ਹੋ ਗਏ ਤੇ ਇੱਕ ਦੀਵਾਨ ਚੰਦੂ ਦੀ ਲੜਕੀ ਦਾ ਜਿਹੜਾ ਨਾਤਾ ਉਹਦੇ ਹੰਕਾਰ ਹੋਵੇ ਕਰਕੇ ਗੁਰੂ ਘਰ ਵਿੱਚ ਸੰਗਤਾਂ ਨੇ ਪ੍ਰਵਾਨ ਨਹੀਂ ਸੀ ਕੀਤਾ ਤੇ ਗੁਰੂ ਨੇ ਵੀ ਮਨਾ ਕੀਤਾ ਸੀਗਾ। ਫਿਰ ਠੀਕ ਹੈ ਜੀ। ਔਰ ਇੱਕ ਜਿਹੜੀ ਝੂਠੀ ਚਿੱਠੀ ਲਿਖੀ ਗਈ ਸੀ ਕਾਰਨ ਖੁਸਰੋ ਨੂੰ ਪਨਾਹ ਦੇਣ ਦਾ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਉੱਤੇ ਜਿਹੜਾ ਇਲਜ਼ਾਮ ਲਾਇਆ ਗਿਆ ਕਿ ਜਿਹੜਾ ਜਹਾਂਗੀਰ ਬਾਦਸ਼ਾਹ ਦਾ ਪੁੱਤਰ ਸੀ ਖੁਸਰੋ, ਹਾਂਜੀ, ਉਹ ਬਗਾਵਤ ਕਰ ਗਿਆ ਸੀਗਾ ਜਹਾਂਗੀਰ ਤੋਂ ਤੇ ਉਹਦੇ ਮੌਤ ਦਾ ਜਿਹੜਾ ਸੀ ਹੁਕਮ ਜਿਹੜਾ ਫਰਮਾਨਤਾ ਸੀ ਜਹਾਂਗੀਰ ਨੇ ਵੀ ਉਹਦਾ ਸਿਰ ਧੜ ਨੂੰ ਅਲੱਗ ਕਰ ਦਿੱਤਾ ਜਾਵੇ। ਤੇ ਉਹ ਜਦੋਂ ਮੁਗਲ ਦਰਬਾਰ ਚੋਂ ਗਿਆ ਤੇ ਉਹਦੇ ਬਾਰੇ ਸੀ ਵੀ ਉਹਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਤਿਲਕ ਦਿੱਤਾ ਵਾ, ਜਿਹੜਾ ਹੈਗਾ ਕੇਸਰ ਦਾ ਤਿਲਕ ਦਿੱਤਾ ਵੀ ਤੂੰ ਰਾਜਭਾਗ ਦਾ ਮਾਰਗ ਬਣੇਗਾ। ਇਸ ਤਰ੍ਹਾਂ ਦੀ ਗੱਲ ਕਈ ਇਤਿਹਾਸਕਾਰਾਂ ਨੇ ਲਿਖਿਆ ਵੀ ਉਹ ਗੁਰੂ ਅਰਜਨ ਦੇਵ ਮਹਾਰਾਜ ਕੋਲੇ ਪਹੁੰਚਿਆ, ਕਈਆਂ ਨੇ ਲਿਖਿਆ ਕਿ ਨਹੀਂ ਪਹੁੰਚਿਆ ਸੀ। ਠੀਕ ਹੈ। ਪਰ ਇਹ ਜਿਹੜੀ ਚਿੱਠੀ ਸੀ ਇਹ ਨਕਸ਼ਬੰਦੀਆਂ ਦੇ ਵੱਲੋਂ ਜਿਹੜਾ ਸੀਗਾ ਬਾਦਸ਼ਾਹ ਨੂੰ ਲਿਖੀ ਗਈ, ਬਾਦਸ਼ਾਹ ਦੇ ਕੋਲ ਵੀ ਗੁਰੂ ਅਰਜਨ ਦੇਵ ਮਹਾਰਾਜ ਦਾ ਤੁਹਾਡੇ ਖਿਲਾਫ ਜਿਹੜਾ ਤੁਹਾਡੇ ਸਹਿਜਾਦੇ ਨੂੰ ਖੁਸਰੋ ਨੂੰ ਤਿਲਕ ਦੇ ਰਿਹਾ ਵਾ ਰਾਜਭਾਗ ਦਾ, ਹਾਂਜੀ, ਇਹ ਵੀ ਜਿਹੜਾ ਮੁੱਖ ਕਾਰਨ ਸੀ। ਪੰਜ ਛੇ ਮੁੱਖ ਕਾਰਨ ਸੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੇ, ਜਿਹੜਾ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ ਕਿ ਜਿਹੜਾ ਬਾਣੀ ਦਾ ਸਰੂਪ ਤਿਆਰ ਕਰ ਦਿੱਤਾ ਸੀ ਤੇ ਉਹਦੇ ਬਾਰੇ ਵੀ ਉਹ ਕੰਨ ਭਰਦੇ ਸੀ ਕਿ ਇਸ ਰੂਪ ਦੇ ਵਿੱਚ ਇਸਲਾਮ ਦੀ ਨਿੰਦਾ ਵਾ। ਸਖੀ ਸਰਵਰੀਏ ਵੀ ਕਿਉਂਕਿ ਜਿਹੜੇ ਭਾਈ ਮੱਝ ਵਰਗੇ, ਭਾਈ ਤੀਰਥੇ ਵਰਗੇ ਜਿਹੜੇ ਸੀਗੇ ਸਖੀ ਸਰਵਰ ਦੇ ਪੁਜਾਰੀ, ਗੁਰੂ ਦੀ ਬਾਣੀ ਸੁਣ ਕੇ ਗੁਰੂ ਦੀ ਸੰਗਤ ਕਰਕੇ ਉਹ ਸਖੀ ਸਰਵਰ ਨੂੰ ਛੱਡ ਕੇ, ਬੜੀਆਂ ਕਬਰਾਂ ਨੂੰ ਛੱਡ ਕੇ ਗੁਰੂ ਦੀ ਸਿੱਖੀ ਨਾਲ ਜੁੜ ਗਏ ਸੀਗੇ। ਠੀਕ ਹੈ। ਬਾਦਸ਼ਾਹ ਇਸ ਗੱਲੋਂ ਵੀ ਈਰਖਾ ਵੀ ਆਮ ਮੁਸਲਮਾਨ ਵੀ ਛੱਡੋ ਸਾਈ ਮੀਆਂ ਮੀਰ ਵਰਗੇ ਗੁਰੂ ਸਾਹਿਬ ਦੇ ਮੁਰੀਦ ਬਣ ਗਏ ਸੀ ਤੇ ਉਹ ਸਤਿਗੁਰ ਦੀ ਬਾਣੀ ਪੜ੍ਹਨ ਲੱਗ ਗਏ ਸੀ ਸਾਈ ਮੀਆਂ ਮੀਰ ਵਰਗੇ, ਹਾਂਜੀ, ਉਸ ਨਾਲ ਇੰਨਾ ਪਿਆਰ ਬਣ ਗਿਆ ਸੀ। ਤੇ ਇਹ ਜਿਹੜੇ ਸਾਰੇ ਮੁੱਖ ਕਾਰਨ ਸੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸ਼ਹੀਦ ਕਰਦੇ, ਫਿਰ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਪਹਿਲਾਂ ਜਿਹੜਾ ਜਹਾਂਗੀਰ ਬਾਦਸ਼ਾਹ ਸੀ ਉਹਨੇ ਮੁਰਤਜ਼ਾ ਖਾਨ ਦੇ ਹਵਾਲੇ, ਜਿਹੜਾ ਸ਼ੇਖ ਬੁਖਾਰੀ ਦੇ ਹਵਾਲੇ ਕਰ ਦਿੱਤਾ ਸੀ ਗੁਰੂ ਅਰਜਨ ਦੇਵ ਮਹਾਰਾਜ ਨੂੰ, ਫਿਰ ਦੀਵਾਨ ਚੰਦੂ ਜਿਹੜਾ ਸੀ ਅੱਗੇ ਲੈ ਆਇਆ ਤੇ ਦੀਵਾਨ ਚੰਦੂ ਦੀ ਹਵੇਲੀ ਵਿੱਚ ਜਿਹੜਾ ਸੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਘੋਰ ਤਸੀਹੇ ਦਿੱਤੇ ਗਏ। ਅੱਜ ਅਸੀਂ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਦਰਸ਼ਨ ਕਰਦੇ ਹਾਂ, ਹਾਂਜੀ, ਜਿਹੜਾ ਲਾਹੌਰ ਦਾ ਸਾਹਿਬ ਤੁਸੀਂ ਵੀ ਦਰਸ਼ਨ ਕੀਤੇ ਹੋਣਗੇ, ਮੈਂ ਵੀ ਦਰਸ਼ਨ ਕੀਤੇ ਆ, ਹਾਂਜੀ ਹਾਂਜੀ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਅੱਧ ਦੇ ਤਸੀਹੇ ਦੇ ਕੇ ਜਿਹੜਾ ਸੀਗਾ ਉਹ ਸ਼ਹੀਦ ਕੀਤਾ ਗਿਆ, ਤੱਤੀ ਤਵੀ ਤੇ ਬਿਠਾਇਆ ਗਿਆ। ਕਿਸੇ ਵਿਦਵਾਨ ਨੇ ਲਿਖਿਆ ਹੋਇਆ ਕਿ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬੈਠੇ ਤਾਂ ਧਾਰੇਤਾ ਸੀਸ ਚ ਪਾਇਆ ਜਾ ਰਿਹਾ ਸੀ, ਜੇਠ ਦਾ ਮਹੀਨਾ ਸੀ, ਅੱਤ ਦੀ ਜਿਹੜੀ ਤਪਸ ਸੀਗੀ ਤੱਤੀ ਅੱਗ ਸੀ ਹੇਠਾਂ ਬਲ ਰਹੀ, ਤੇ ਉਦੋਂ ਕਿਸੇ ਨੇ ਉਹ ਵਿਦਵਾਨ ਕਵੀ ਕਲਪਨਾ ਕਰਦਾ ਵੀ ਬਲਦੀ ਅੱਗ ਨੇ ਪੁੱਛਿਆ ਤੱਤੀ ਤਵੀ ਕੋਲੋਂ ਇੰਨਾ ਸੇਕ ਉਹ ਕਿੱਦਾਂ ਜਰ ਗਿਆ ਸੀ। ਅੱਛਾ ਜੀ। ਅੱਗੋਂ ਤਵੀ ਨੇ ਆਖਿਆ ਮੈਂ ਕੀ ਦੱਸਾਂ ਗੁਰੂ ਅਰਜਨ ਦੇਵ ਮਹਾਰਾਜ ਤਾਂ ਮੈਨੂੰ ਵੀ ਠੰਡੀ ਕਰ ਗਿਆ ਸੀ। ਵਾਹ ਜੀ ਵਾਹ। ਮਤਲਬ ਏਡੀ ਕਮਾਲ ਦੀ ਗੱਲ, ਇੰਨੀ ਤਪਸ਼ ਦੇ ਵਿੱਚ ਬਹਿ ਕੇ ਤੇ ਸ਼ਾਂਤੀ ਦਾ ਜਾਪ, ਤੀਰਾ ਕੀਆ ਮਿੱਠਾ ਲੱਗਾ, ਹਰ ਨਾਮ ਪਦਾਰਥ ਨਾਨਕ ਮੰਗਿਆ, ਹਾਂਜੀ, ਸਾਈ ਮੀਆਂ ਮੀਰ ਵਰਗਿਆਂ ਵੀ ਆ ਕੇ ਪੁੱਛਿਆ ਕਿ ਗੁਰੂ ਜੀ ਇਹ ਕੀ ਹੋ ਰਿਹਾ, ਤੇ ਸਤਿਗੁਰ ਕਹਿੰਦੇ ਤੁਸੀਂ ਕਦੇ ਸੁਖਮਣੀ ਸਾਹਿਬ ਦੀ ਅੱਠਵੀਂ ਅਸ਼ਟਪਦੀ ਦੇ ਅਰਥ ਪੁੱਛੇ ਸੀਗੇ ਤੇ ਇਹ ਬ੍ਰਹਮ ਗਿਆਨੀ ਵਾਲੀ ਅਸ਼ਟਪਦੀ ਦੇ ਅਰਥ ਹੋ ਰਹੇ ਆ। ਅੱਛਾ ਜੀ। ਬਾਣੀ ਉਚਾਰੀ ਆ ਉਹ ਕੇਵਲ ਬਾਣੀ ਉਚਾਰੀ ਨਹੀਂ, ਬ੍ਰਹਮ ਗਿਆਨੀ ਸਦਾ ਨਿਰਦੋਖ ਜਿਸ ਤਰ੍ਹਾਂ, ਔਰ ਸਤਿਗੁਰ ਦੀ ਬਾਣੀ ਦੇ ਬਚਨ ਹੈ ਜਿਉ ਵਸਦਾ ਕੋ ਖੋਦੈ ਕੋ ਚੰਦਨ ਲੇਪ, ਹਾਂਜੀ ਹਾਂਜੀ, ਜਿਸ ਤਰ੍ਹਾਂ ਧਰਤੀ ਨੂੰ ਕੋਈ ਖੋਦ ਦੇਵੇ ਉਹਦੇ ਹਿੱਕ ਪਾੜੇ ਉਹਨੂੰ ਸਰਾਪ ਨਹੀਂ ਦਿੰਦੀ, ਉਹਨੂੰ ਚੰਦਨ ਦਾ ਲੇਪ ਕਰਦੇ ਤੇ ਉਹਨੂੰ ਕੋਈ ਵਰ ਨਹੀਂ ਦਿੰਦੀ, ਹਾਂਜੀ, ਇਸੇ ਤਰ੍ਹਾਂ ਬ੍ਰਹਮ ਗਿਆਨੀ ਦੀ ਅਵਸਥਾ ਹੁੰਦੀ ਹੈ। ਸਤਿਗੁਰ ਕਹਿੰਦੇ ਤੱਤੀ ਤਵੀ ਤੇ ਬੈਠ ਕੇ ਅਸੀਂ ਜਿਹੜਾ ਹੈਗਾ ਨਾ ਉਹ ਬ੍ਰਹਮ ਗਿਆਨੀ ਵਾਲੀ ਅਸ਼ਟਪਦੀ ਦੇ ਅਰਥ ਕਰ ਰਹੇ ਹਾਂ ਸਾਈਆਂ ਵੀਰ ਜੀ। ਅੱਛਾ ਜੀ। ਤੇ ਇਸ ਤਰ੍ਹਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਹੜੀ ਸ਼ਹਾਦਤ ਸਾਈ ਜੀ ਨੂੰ ਕਹਿੰਦੇ, ਸਾਈ ਜੀ ਛੋਡੋ ਪ੍ਰੀਤੀ ਚਾਮ ਸੇ, ਕਿਆ ਹੁਆ ਜੋ ਇਹ ਤਨ ਜਲ ਰਿਹਾ ਹੈ, ਮਨ ਤੋਂ ਸੀਤਲ ਹੈ ਹਰ ਨਾਮ ਸੇ, ਕੀ ਹੋਇਆ ਜੇ ਸਰੀਰ ਸੜ ਰਿਹਾ, ਸਾਡਾ ਹਿਰਦਾ, ਸਾਡਾ ਮਨ, ਸਾਡੀ ਰੂਹ ਤਾਂ ਪਰਮਾਤਮਾ ਦੇ ਨਾਮ ਨਾਲ ਸ਼ਾਂਤ ਹੈ ਜੋ ਸਤਿਗੁਰਾਂ ਬਾਣੀ ਉਚਾਰੀ ਸੀ, ਕੱਲ ਤੱਕ ਦੀ ਠੰਡਾ ਹਰ ਨਾਮ, ਹਾਂਜੀ, ਪਿੱਤਰ ਦਾ ਨਾਮ ਇੰਨਾ ਠੰਡਾ, ਇੰਨੀ ਅੰਦਰ ਠੰਡ ਵਰਤੀ ਹੈ ਕਿ ਤੱਤੀ ਤਵੀ ਦੇ ਉੱਤੇ ਵੀ ਤਪਸ਼ ਨੀ, ਕਿਉਂਕਿ ਇੱਕ ਜਿਹੜੀ ਭਾਈ ਰਘਵੀਰ ਸਿੰਘ ਜੀ ਜੇ ਆਪਾਂ ਸਾਇੰਟਿਫਿਕ ਤਰੀਕਾ ਵੀ ਦੇਖੀਏ ਤਾਂ ਜਿਹੜਾ ਗਰਮੀ ਆ, ਸਰਦੀ ਆ, ਭੁੱਖ ਆ, ਪਿਆਸ ਆ, ਧੁੱਪ ਆ, ਛਾਂ ਆ, ਦੁੱਖ ਤਕਲੀਫ਼ ਹੈ, ਸਰੀਰ ਤੱਕ ਸੀਮਤ ਆ, ਹਾਂਜੀ, ਜਦੋਂ ਬਿਰਤੀ ਸਰੀਰ ਤੋਂ ਉੱਪਰ ਉੱਠ ਜਾਂਦੀ ਆ ਨਾ
ਜਿਵੇਂ ਵੇਦਾਂਤ ਦੇ ਅੰਦਰ ਵੀ ਜਦੋਂ ਅਸੀਂ ਵਿਚਾਰ ਸਾਗਰ ਪੜ੍ਹਦੇ, ਮਹਾਂਪੁਰਸ਼ਾਂ ਨੇ ਪੜ੍ਹਾਇਆ, ਜਦੋਂ ਵੇਦਾਂਤ ਦੇ ਗ੍ਰੰਥ ਵਿਚਾਰ ਸਾਗਰ ਮੋਕਸ਼ ਪੰਥ ਪੜ੍ਹਦੇ, ਬਿਰਤੀ ਪ੍ਰਭਾਕਰ ਪੜ੍ਹਦੇ ਹਾਂ, ਹਾਂਜੀ ਜਿਹੜੇ ਵਿਦਵਤਾ ਦੇ ਗ੍ਰੰਥ ਆ, ਜਦੋਂ ਉਹਨਾਂ ਨੂੰ ਅਸੀਂ ਪੜ੍ਹਦੇ ਹਾਂ, ਜਿਹਨਾਂ ਨੂੰ ਪੜ੍ਹਨ ਨਾਲ ਗੁਰਬਾਣੀ ਦੇ ਸ਼ਬਦ ਜਿਹੜੇ ਬੜੇ ਸੁਖੈਨ ਖੁੱਲ ਜਾਂਦੇ, ਜਿਵੇਂ ਗੁਰਬਾਣੀ ਅਸੀਂ ਪੜ੍ਹਦੇ ਹਾਂ ਨਾ, ਰਾਜ ਕੋਈ ਅੰਗ ਪ੍ਰਸੰਗ ਜੈਸੇ ਹੈ ਅਵਕਸ਼ ਮਰਮ ਜੜਾਇਆ, ਭਗਤ ਰਵਿਦਾਸ ਜੀ ਦਾ ਸ਼ਬਦ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ। ਅੱਛਾ ਜੀ, ਤੇ ਜਦੋਂ ਰਾਜ ਭੁਯੰਗ ਦਾ ਵੀ ਕਿਹੜਾ ਪ੍ਰਸੰਗ ਆ, ਉਹ ਜਦੋਂ ਵਿਦਾਂਤ ਪੜਾਂਗੇ ਤੇ ਸਮਝ ਆਉਂਦਾ ਵਾ ਵੀ ਰੱਸੀ ਤੇ ਸੱਪ ਦਾ ਕੀ ਪ੍ਰਸੰਗ ਆ, ਵੀ ਰੱਸੀ ਚ ਸੱਪ ਦਾ ਭੁਲੇਖਾ ਕਿਵੇਂ ਪਿਆ। ਠੀਕ ਹੈ, ਸੰਸਾਰ ਵਿੱਚ ਨਿਰੰਕਾਰ ਵਿੱਚ ਸੰਸਾਰ ਦਾ ਭੁਲੇਖਾ ਕਿਵੇਂ ਪਿਆ, ਵੀ ਹੈ ਤਾਂ ਸਾਰਾ ਕੁੱਝ ਨਿਰੰਕਾਰ ਦਾ ਰੂਪ ਹੈ, ਨਿਰੰਕਾਰ ਚ ਸੰਸਾਰ ਦਾ ਭੁਲੇਖਾ ਕਿਵੇਂ ਪਿਆ। ਉਹ ਫਿਰ ਸਮਝਾਉਂਦੇ ਆ ਵੀ ਹੈ ਤਾਂ ਅਸੀਂ ਰੱਸੀ, ਰੱਸੀ ਚ ਸੱਪ ਦਾ ਭੁਲੇਖਾ ਕਿਵੇਂ ਪਿਆ। ਠੀਕ, ਉਹ ਭਗਤ ਰਵਿਦਾਸ ਜੀ ਦੀ ਬਾਣੀ ਜਦੋਂ ਅਸੀਂ ਪੜ੍ਹਦੇ, ਰਾਜ ਭੁਯੰਗ ਪ੍ਰਸੰਗ ਜੈਸੇ ਹੈ ਅਵਕਸ਼ ਮਰਮ ਜਨਾਇਆ, ਕਹਿੰਦੇ ਜਿਵੇਂ ਰੱਸੀ ਤੇ ਸੱਪ ਦਾ ਪ੍ਰਸੰਗ ਕਹਾਣੀ ਆ, ਸਟੋਰੀ ਆ, ਹੁਣ ਮੈਨੂੰ ਇਸ ਮਰਮ ਦਾ ਭੇਦ, ਜਿਹੜਾ ਮਰਮ ਮੈਂ ਜਾਣ ਲਿਆ, ਭੇਦ ਜਾਣ ਲਿਆ, ਗਿਆਨ ਮੈਨੂੰ ਆ ਗਿਆ, ਭਗਤ ਰਵਿਦਾਸ ਜੀ ਦਾ ਸ਼ਬਦ ਆ। ਸੋ ਇਸੇ ਤਰ੍ਹਾਂ ਜਦੋਂ ਅਸੀਂ ਵਿਦਾਂਤ ਨੂੰ ਜਿਸ ਤਰ੍ਹਾਂ ਪੜ੍ਹਦੇ ਹਾਂ, ਗੁਰਬਾਣੀ ਚ ਵੀ ਆਉਂਦਾ, ਨਾਨਕ ਤਰਵਰ ਏਕ ਫਲ ਦੋਇ ਪੰਖੇਰੂ ਆਹੇ ਆਵਤ ਜਾਤ ਨੀ ਸਹੀ ਨਾ ਪਰ ਪੰਖੀ ਤਾਹੇ ਬਹੁ ਰੰਗੀ ਰਸ ਭੋਗਿਆ। ਇਹ ਸ਼ਬਦ ਬੜੇ ਡੂੰਘੇ ਅਰਥਾਂ ਵਾਲੇ ਸ਼ਬਦ ਆਉਂਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ। ਜਦੋਂ ਅਸੀਂ ਵਿਦਾਂਤ ਪੜ੍ਹਦੇ ਹਾਂ, ਉਹਦੇ ਚ ਵੀ ਆਉਂਦਾ ਫਿਰ ਏਕ ਵਿਰਕਸ਼ ਦੋਇ ਬੈਠੇ ਪਕਸ਼ੀ ਏਕ ਭੋਗੈ ਇੱਕ ਆਹੇ ਅਨੱਛੀ। ਤੇ ਇਸੇ ਤਰ੍ਹਾਂ ਮੈਂ ਬਹੁਤੇ ਵਿਸਥਾਰ ਵਿੱਚ ਨਾ ਜਾਵਾਂ, ਮੈਂ ਬੇਨਤੀ ਕਰਾਂ, ਮੈਂ ਬਹੁਤਾ ਵਿਦਵਾਨ ਤਾਂ ਨਹੀਂ, ਮੈਨੂੰ ਬਹੁਤਾ ਗਿਆਨ ਨਹੀਂ, ਪਰ ਮੈਂ ਸਤਿਗੁਰ ਦੀ ਕਿਰਪਾ ਸਦਕਾ ਜਿੰਨਾ ਕੁ ਸਮਾਂ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਜਾਂ ਗੁਰੂ ਦੀ ਵਰਸਾਈ ਦਮਦਮੀ ਟਕਸਾਲ ਵਿੱਚ ਰਹਿ ਕੇ ਵਿਦਿਆ ਪੜ੍ਹਨ ਦਾ ਮਿਲਿਆ, ਮੈਂ ਉਹ ਵਚਨ ਤੁਹਾਡੇ ਨਾਲ ਸਾਂਝੇ ਕਰ ਰਿਹਾ। ਬਹੁਤ ਵਧੀਆ ਜੀ, ਹਾਂ, ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਬਚਨ ਜਿਹੜੇ ਆ, ਜਦੋਂ ਅਸੀਂ ਵਿਦਾਂਤ ਪੜ੍ਹਦੇ ਹਾਂ ਤੇ ਉਹ ਬੜੇ ਸਰਲ ਤਰੀਕੇ ਨਾਲ ਖੁੱਲਦੇ, ਜਿਵੇਂ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਦੇ ਹਾਂ ਤੇ ਗੁਰਬਾਣੀ ਦੇ ਸ਼ਬਦ ਬੜੇ ਸੁਖੈਨ ਖੁੱਲਦੇ ਆ, ਬਾਣੀ ਹੈ ਬਹੁਤ ਸਰਲ ਸੁਖੈਨ, ਪਰ ਜਦੋਂ ਅਸੀਂ ਇਹਨਾਂ ਗ੍ਰੰਥਾਂ ਨੂੰ ਪੜ੍ਹ ਲੈਂਦੇ, ਹੋਰ ਸਰਲ ਸੁਖੈਨ ਸਾਨੂੰ ਸਮਝ ਆਉਂਦੀ। ਗੁਰੂ ਸਾਹਿਬ ਨੇ ਵੀ, ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਤਾਂ ਹੀ ਬਚਨ ਕੀਤੇ ਸੀ, ਭਾਈ ਗੁਰਦਾਸ ਜੀ ਬਾਣੀ ਕੀ ਕੁੰਜੀ ਬਾਣੀ ਜੋ ਭਾਈ ਗੁਰਦਾਸ ਵਿਖਾਣੀ, ਇਹ ਬਾਣੀ ਦੀ ਕੁੰਜੀ ਆ ਭਾਈ ਗੁਰਦਾਸ ਦੀਆਂ ਵਾਰਾਂ, ਤਾਂ ਹੀ ਅਸੀਂ ਭਾਈ ਗੁਰਦਾਸ ਦੀਆਂ ਵਾਰਾਂ। ਅੱਜ ਇੱਕ ਐਸਾ ਰੁਝਾਨ ਚੱਲਿਆ ਸਾਡੇ ਸਿੱਖ ਪੰਥ ਚ, ਮੈਂ ਵੀ ਬਚਨ ਸਾਂਝਾ ਕਰਦਾ, ਕਿ ਅਸੀਂ ਕਹਿੰਦੇ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ, ਹੋਰ ਕੁਛ ਨੀ ਅਸੀਂ ਪੜ੍ਹਨਾ। ਹਾਂਜੀ ਹਾਂਜੀ, ਜਿਹੜੇ ਸਾਡੇ ਸਿੱਖ ਧਰਮ ਦੇ ਗ੍ਰੰਥ ਆ, ਜਿੰਨਾ ਚਿਰ ਅਸੀਂ ਉਹਨਾਂ ਨੂੰ ਪੜ੍ਹਦੇ ਨੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅਧਿਆਤਮ ਗਿਆਨ ਸਾਡਾ ਗੁਰੂ ਆ, ਪਰ ਜਨਰਲ ਨੌਲੇਜ ਵਾਸਤੇ ਵੀ ਅਸੀਂ ਆਪਣੇ ਇਤਿਹਾਸ ਦੀ ਨੌਲੇਜ ਲਈ ਭਾਈ ਗੁਰਦਾਸ ਦੀਆਂ ਵਾਰਾਂ, ਭਾਈ ਗੁਰਦਾਸ ਦੇ ਕਵਿਤ ਸਵਈਏ ਆ, ਭਾਈ ਗੁਰਦਾਸ ਜੀ ਦਾ ਜਪਜੀ ਸਾਹਿਬ ਦਾ ਕੀਤਾ ਸਟੀਕ ਆ, ਭਾਈ ਨੰਦ ਲਾਲ ਜੀ ਦੀਆਂ ਵਾਰਾਂ ਨੇ ਸਿੱਖ ਇਤਿਹਾਸ ਆ। ਦੂਜੇ ਧਰਮਾਂ ਦੇ ਧਰਮ ਗ੍ਰੰਥ ਵੀ ਅਸੀਂ ਜਨਰਲ ਨੌਲੇਜ ਵਾਸਤੇ ਪੜ੍ਹਨੇ ਆ, ਮੁਸਲਮਾਨ ਮਤ ਦੇ ਗ੍ਰੰਥ ਆ, ਈਸਾਈ ਮਤ ਦੇ ਗ੍ਰੰਥ ਆ, ਸਨਾਤਨ ਮਤ ਦੇ ਗ੍ਰੰਥ ਆ, ਤੇ ਸਾਨੂੰ ਸੋਝੀ ਪੈਂਦੀ ਆ। ਸੋ ਮੈਂ ਬਚਨ ਕਰ ਰਿਹਾ ਸੀ, ਗੁਰੂ ਅਰਜਨ ਦੇਵ ਮਹਾਰਾਜ 31 ਤਵੀ ਤੇ ਬੈਠੇ ਆ, ਉਹ ਸਰੀਰ ਦੀ ਸਤਾ ਤੋਂ ਉੱਪਰ ਸਨ, ਤੇ ਜਿਹੜੇ ਦੁੱਖ ਤਕਲੀਫ਼ ਭੁੱਖ ਪਿਆਸ ਧੁੱਪ ਛਾਂ ਇਹ ਸਰੀਰ ਤੱਕ ਹੁੰਦੀ ਆ। ਵੇਦਾਂਤ ਦੇ ਵਿੱਚ ਇਹ ਆਉਂਦਾ ਕਿ ਸਗਲ ਦੁੱਖ ਕੋ ਕਾਰਨ ਦੇ, ਜਿਹੜਾ ਮੈਂ ਬਚਨ ਸਾਂਝਾ ਕਰਨਾ ਚਾਹੁੰਦਾ ਸੀ, ਠੀਕ ਹੈ, ਵੇਦਾਂਤੀ ਮਹਾਂਪੁਰਸ਼ਾਂ ਨੇ ਲਿਖਿਆ ਕਿ ਸਗਲ ਦੁੱਖ ਕੋ ਕਾਰਨ ਦੇ, ਵੀ ਸਾਰੇ ਦੁੱਖਾਂ ਦਾ ਕਾਰਨ ਤੇਰਾ ਸਰੀਰ ਆ, ਦੇਹ ਆ। ਠੀਕ ਹੈ, ਹੁਣ ਤੁਸੀਂ ਦੇਖੋ, ਜੇ ਭੁੱਖ ਆ ਤਾਂ ਵੀ ਸਰੀਰ ਨੂੰ ਲੱਗਦੀ ਆ, ਪਿਆਸ ਆ ਤਾਂ ਵੀ ਸਰੀਰ ਨੂੰ ਆ, ਸਰੀਰ ਨੂੰ ਭੋਜਨ ਤੇ ਪਾਣੀ ਚਾਹੀਦਾ, ਜੇ ਸਰਦੀ ਆ ਗਰਮੀ ਆ ਉਹ ਵੀ ਸਰੀਰ ਨੂੰ ਲੱਗਦੀ, ਧੁੱਪ ਛਾਂ ਆ ਉਹ ਵੀ ਸਰੀਰ ਨੂੰ ਲੱਗਦੀ ਆ, ਤੇ ਇਸੇ ਤਰ੍ਹਾਂ ਜਿਹੜਾ ਦੁੱਖ ਤਕਲੀਫ਼ ਉਹ ਵੀ ਸਰੀਰ ਨੂੰ ਆ, ਆਤਮਾ ਨਿਰਲੇਪ ਆ। ਠੀਕ ਹੈ ਜੀ, ਤੇ ਜਿਹੜੇ ਸਰੀਰ ਤੋਂ ਉੱਪਰ ਉੱਠ ਜਾਂਦੇ ਆ, ਉਹ ਸਤਿਗੁਰੂ ਅਰਜਨ ਦੇਵ ਮਹਾਰਾਜ ਤਾਂ ਆਪ ਪ੍ਰਤੱਖ ਹਰ ਨੇ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤੇ ਆਉਂਦਾ, ਧਰਨ ਗਗਨ ਨਵ ਖੰਡ ਮੈਂ ਜੋਤ ਸਰੂਪੀ ਰਹਿਓ ਭਰ, ਭਾਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਠੀਕ, ਗੁਰੂ ਅਰਜਨ ਦੇਵ ਮਹਾਰਾਜ ਤਾਂ ਪ੍ਰਤੱਖ ਹਰੀ ਪਰਮੇਸ਼ਰ ਦਾ ਸਰੂਪ ਨੇ, ਤਾਂ ਹੀ ਜਪਿਓ ਜਿਹਨੇ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਠੀਕ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਐਸੇ ਸਤਿਗੁਰ ਨੇ, ਇਹ ਨਹੀਂ ਕਿ ਜਿਵੇਂ ਅੱਜ ਕਈ ਵਿੱਚ ਸਾਡੇ ਪ੍ਰਚਾਰਕ ਵੀਰ ਕਹਿ ਦਿੰਦੇ ਆ, ਜਿਹੜੇ ਆਪਣੀ ਵਿਚਾਰਧਾਰਾ ਜਿਹੜੀ ਆ ਉਹਨੂੰ ਪ੍ਰਮੋਟ ਕਰ ਰਹੇ ਆ, ਪਤਾ ਨੀ ਉਹਨਾਂ ਨੇ ਕਿੱਥੋਂ ਸਿੱਖੀ ਹੈ ਜਾਂ ਕਿੱਥੋਂ ਉਹਨਾਂ ਨੂੰ ਇਸ ਤਰ੍ਹਾਂ ਦੀ ਆ ਰਹੀ ਹੈ ਜਾਂ ਕੌਣ ਉਹਨਾਂ ਤੋਂ ਕਰਵਾ ਰਿਹਾ, ਉਹ ਸਤਿਗੁਰੂ ਸਾਹਿਬਾਨਾਂ ਨੂੰ ਵੀ ਇੱਕ ਆਮ ਵਿਅਕਤੀਆਂ ਨਾਲ ਹੀ ਤੁਲੀ ਜਾਂਦੇ, ਵੀ ਉਹ ਵੀ ਇੱਕ ਆਮ ਵਿਅਕਤੀ ਸਨ, ਸਾਡੇ ਨਾਲੋਂ ਕੁਝ ਚੰਗੇ ਕਰਮ ਕੀਤੇ ਉਹਨਾਂ ਨੇ ਤਾਂ ਉਹਨਾਂ ਦਾ ਨਾਂ ਆ ਗਿਆ, ਪਰ ਨਹੀਂ, ਗੁਰੂ ਸਾਹਿਬ ਦਾ ਪ੍ਰਤੱਖ ਹਰ, ਗੁਰ ਪਰਮੇਸ਼ਰ ਇੱਕੋ ਜਾਨ, ਗੁਰੂ ਰੇਵ ਪਾਰ ਬ੍ਰਹਮ ਤਾਸਮੀ ਗੁਰਵੇ ਨਮਹਿ, ਗੁਰੂ ਸਤਿਗੁਰ ਸੱਚੇ ਪਾਤਸ਼ਾਹ ਦਾ ਪਾਰ ਬ੍ਰਹਮ ਪਰਮੇਸ਼ਰ ਦਾ ਰੂਪ, ਗੋਬਿੰਦ ਦਾ ਰੂਪ ਨੇ।
ਠੀਕ ਹੈ ਸਤਿਗੁਰੂ ਸੱਚੇ ਪਾਤਸ਼ਾਹ ਤਾਂ ਆਪ ਪਰਮੇਸ਼ਰ ਰੂਪ ਨੇ, ਪਰ ਹੋਰ ਵੀ ਜਿਹੜੇ ਜਿੱਦਾਂ ਭਾਈ ਤਾਰੂ ਸਿੰਘ ਆ, ਹੁਣ ਤੁਸੀਂ ਲਾਓ ਭਾਈ ਮਨੀ ਸਿੰਘ ਆ, ਉਹ ਸਰੀਰਾਂ ਤੋਂ ਉੱਪਰ ਉੱਠੀਆਂ ਅਵਸਥਾਵਾਂ ਸੀ ਕਿ ਉਹਨਾਂ ਦਾ ਬੰਦ ਬੰਦ ਕੱਟਿਆ ਜਾ ਰਿਹਾ ਸੀ, ਉਹਨਾਂ ਨੂੰ ਕੋਈ ਦੁੱਖ ਹੀ ਨਹੀਂ, ਉਹਨਾਂ ਦਾ ਕੂਪੜਾ ਲਾਇਆ ਜਾ ਰਿਹਾ ਸੀ, ਉਹਨਾਂ ਨੂੰ ਕੋਈ ਤਕਲੀਫ ਹੀ ਨਹੀਂ ਆ, ਉਹਨਾਂ ਨੂੰ ਚੌਕੜੀ ਤੇ ਚਾੜਿਆ ਜਾ ਰਿਹਾ ਆ, ਜਾਂ ਉਹਨਾਂ ਨੂੰ ਆਰੇ ਨਾਲ ਚੀਰਿਆ ਜਾ ਰਿਹਾ ਭਾਈ ਮਤੀ ਦਾਸ ਵਰਗਿਆਂ ਨੂੰ, ਜਾਂ ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਚ ਉਬਾਲਿਆ ਜਾ ਰਿਹਾ ਤੇ ਉਹ ਬਾਣੀ ਪੜ੍ਹ ਰਿਹਾ। ਤੁਸੀਂ ਦੱਸੋ ਮਾੜੇ ਜੇ ਤੱਤੇ ਤਵੇ ਤੇ ਹੱਥ ਲੱਗ ਜੇ ਸਾਡੀਆਂ ਚੀਕਾਂ ਨਿਕਲ ਜਾਂਦੀਆਂ, ਤੱਤਾ ਪਾਣੀ ਲੱਗ ਜੇ ਤਾਂ ਚੀਕਾਂ ਨਿਕਲ ਜਾਂਦੀਆਂ, ਉਬਲਦੀ ਦੇਗ ਚ ਆਲੂ ਵਾਂਗੂ ਉਬਲ ਜਾਣਾ, ਇਹ ਸਰੀਰਾਂ ਤੋਂ ਉੱਪਰ ਉੱਠੀ ਕਿਰਿਆ ਵਾ, ਉਹ ਜੀਵਨ ਮੁਕਤ ਅਵਸਥਾ ਵਾ। ਸਰੀਰਾਂ ਤੋਂ ਉੱਪਰ ਉੱਠ ਗਏ, ਉਹ ਜਿਹੜਾ ਦੁੱਖ ਸੰਤਾਪ ਸੀ ਉਹ ਸਰੀਰਾਂ ਸਰੀਰ ਤੱਕ ਸੀਮਤ ਆ, ਤੇ ਉਹ ਸਰੀਰਾਂ ਤੋਂ ਅਵਸਥਾਵਾਂ ਉੱਪਰ ਉੱਠ ਗਈਆਂ ਸੀ। ਸਗਲ ਦੁੱਖ ਕੋ ਕਾਰਨ ਦੇ, ਤਾਂ ਹੀ ਉਹਨਾਂ ਗੁਰੂ ਪਿਆਰਿਆਂ ਨੇ ਕਿਹਾ, ਭਾਈ ਮਨੀ ਸਿੰਘ ਜੀ ਨੇ ਆਖਿਆ ਵੀ ਤੂੰ ਭਾਈ ਗੁੱਟ ਤੇ ਮਾਰਿਆ ਜੋ ਟੋਕਾ, ਖੇਠਾ ਕਿੰਨੇ ਬੰਦ ਛੱਡ ਗਿਆ, ਆਪਣੇ ਮਾਲਕ ਦੇ ਹੁਕਮ ਦੀ ਤਮੀਲ ਕਰ, ਉਹਨੇ ਬੰਦ ਬੰਦ ਕੱਟਣ ਨੂੰ ਕਿਹਾ ਵਾ, ਹਾਂਜੀ, ਤੇ ਤੂੰ ਗੁੱਟ ਤੇ ਸਿੱਧਾ ਮਾਰਿਆ, ਹੇਠਾਂ ਕਿੰਨੇ ਬੰਦ ਕੱਟ ਗਿਆ। ਭਾਈ ਮਤੀ ਦਾਸ ਨੇ ਤਾਂ ਹੀ ਕਿਹਾ ਜਲਾਦਾਂ ਨੂੰ, ਭਾਈ ਹੌਲੀ ਚੀਰ, ਵਿੰਗਾ ਨਾ ਲੱਗੇ, ਆਰਾਮ ਨਾਲ ਚੀਰੋ, ਮੈਨੂੰ ਕੋਈ ਤਕਲੀਫ ਨਹੀਂ ਆ। ਉਹ ਸਰੀਰਾਂ ਤੋਂ ਉੱਪਰ ਉੱਠੀਆਂ ਅਵਸਥਾਵਾਂ ਸੀ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਨੇ ਉਹਨਾਂ ਦਾ ਰਾਹ ਰੁਸ਼ਨਾਇਆ ਆਪਣੇ ਗੁਰਸਿੱਖਾਂ ਪਿਆਰਿਆਂ ਦਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਈ ਜੀ ਮੀਆਂ ਮੀਰ ਨੂੰ ਕਹਿੰਦੇ, ਸਾਈ ਜੀ ਛੋਡੋ ਪ੍ਰੀਤੀ ਚਾਮ ਸੇ, ਤੁਸੀਂ ਚੰਮ ਤੱਕ ਸੀਮਤ ਹੋ, ਤੁਸੀਂ ਦੇਖ ਰਹੇ ਹੋ ਸਰੀਰ ਤੱਤੀ ਤਵੀ ਤੇ ਬੈਠਾ ਤੇ ਸੜ ਰਿਹਾ, ਹੇਠਾਂ ਅੱਗ ਬਲ ਰਹੀ, ਉੱਤੇ ਤੱਤਾ ਰੇਤਾ ਪਾਇਆ ਜਾ ਰਿਹਾ, ਪਰ ਸਤਿਗੁਰ ਕਹਿੰਦੇ ਨੇ ਕਿਆ ਹੋਆ ਜੋ ਇਹ ਤਨ ਜਲ ਰਿਹਾ ਹੈ, ਮਨ ਤੋਂ ਸੀਤਲ ਹੈ ਹਰਨਾਮ ਸੇ, ਜਿਹੜਾ ਸਾਡਾ ਮਨ ਆ ਹਿਰਦਾ ਵਾ ਉਹ ਤਾਂ ਵਾਹਿਗੁਰੂ ਪਰਮਾਤਮਾ ਦੇ ਨਾਮ ਨਾਲ ਠੰਡਾ ਠਾਰ ਆ, ਉੱਥੇ ਕੋਈ ਤਪਸ ਨਹੀਂ ਹੈ। ਤਾਂ ਹੀ ਤੱਤੀ ਤਵੀ ਦੀ ਵੀ ਕਲਪਨਾ ਕਰਕੇ ਵਿਦਵਾਨ ਨੇ ਆਖਿਆ ਨਾ, ਬਲਦੀ ਅੱਗ ਨੇ ਪੁੱਛਿਆ ਤੱਤੀ ਤਵੀ ਕੋਲੋਂ, ਜਿੱਦਾਂ ਮੈਂ ਪਹਿਲਾਂ ਬੇਨਤੀ ਕੀਤੀ, ਕਿੱਦਾਂ ਕਿੰਨਾ ਇੰਨਾ ਸੇਕ ਉਹ ਕਿੱਦਾਂ ਜਰ ਗਿਆ ਸੀ। ਅੱਗੋਂ ਤਵੀ ਨੇ ਆਖਿਆ ਮੈਂ ਕੀ ਦੱਸਾਂ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਤਾਂ ਮੈਨੂੰ ਵੀ ਠੰਡੀ ਕਰ ਗਿਆ ਸੀ। ਸੋ ਇਸ ਤਰ੍ਹਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਧਰਮ ਦੇ ਪ੍ਰਭਾਕ ਸਿੱਖੀ ਦੇ ਰਾਹ ਨੂੰ ਰਸਨਾਉਂਦਿਆਂ, ਸਤਿਗੁਰ ਸੱਚੇ ਪਾਤਸ਼ਾਹ ਸਾਡਾ ਮਾਰਗ ਦਰਸ਼ਨ ਕਰਦਿਆਂ, ਦੀਨ ਮਾਣ ਤੇ ਖੜੇ ਰਹਿੰਦਿਆਂ ਸ਼ਹਾਦਤ ਦਾ ਜਾਮ ਪੀਤਾ, ਤੇ ਸਤਿਗੁਰ ਦੀ ਸ਼ਹਾਦਤ ਦੇ ਕਾਰਨ ਸੀ ਜਿਹਨਾਂ ਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਸੰਪਾਦਨਾ ਵੀ, ਜੋ ਵਿਰੋਧੀਆਂ ਨੂੰ ਨਕਸ਼ਬੰਦੀਆਂ ਸਖੀ ਸਰਵਰੀਆਂ ਨੂੰ, ਤੇ ਜਿਹੜੇ ਕੇਵਲ ਜਿਹੜੇ ਸੋੜੇ ਆਪਣੇ ਘੇਰੇ ਨੂੰ, ਜਿਹਨਾਂ ਦਾ ਘੇਰਾ ਬੜਾ ਸੀਮਤ ਹੋ ਗਿਆ ਸੀ, ਕਿਉਂਕਿ ਸਤਿਗੁਰ ਦਾ ਦੇਖੋ ਸਤਿਗੁਰ ਸਰਬੱਤ ਦਾ ਸਾਰੇ ਧਰਮਾਂ ਨੂੰ ਆਪੋ ਆਪਣਾ ਧਰਮ ਮੁਬਾਰਕ, ਸਾਨੂੰ ਆਪਣਾ ਧਰਮ ਮੁਬਾਰਕ, ਪਰ ਜਿਹਨਾਂ ਦੀ ਨੀਤੀ ਸੋੜੀ ਹੋ ਗਈ ਸੀ ਕਿ ਦੂਜੇ ਕਿਸੇ ਧਰਮ ਦਾ ਪ੍ਰਚਾਰ ਪ੍ਰਸਾਰ ਨਾ ਹੋਵੇ ਤੇ ਕੇਵਲ ਸਾਡੀ ਗੱਲ ਹੋਵੇ, ਇਹ ਸਾਰੇ ਕਾਰਨ ਜਿਹੜੇ ਸੀਗੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕਰਨ ਦੇ ਸੀ। ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੀ ਫਲੋਸਫੀ ਦੇ ਉੱਪਰ, ਆਪਣੇ ਸਿਧਾਂਤ ਦੇ ਉੱਪਰ, ਜੋ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਸੀ ਉਹਦੇ ਉੱਤੇ ਪਹਿਰਾ ਦਿੰਦਿਆਂ, ਇਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਸ਼ਹਾਦਤ ਦਾ ਜਾਮ ਪੀਤਾ, ਤੇ ਸਤਿਗੁਰ ਦੀ ਸ਼ਹਾਦਤ ਨੂੰ ਸਾਡਾ ਵਾਰ ਵਾਰ ਸਿਜਦਾ, ਵਾਰ ਵਾਰ ਨਮਸਕਾਰ ਆ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਨੂੰ। ਬਹੁਤ ਵਧੀਆ ਜਹਿਦਾਰ ਸਾਹਿਬ, ਤੁਸੀਂ ਜਿਹੜਾ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਸ਼ਹਾਦਤ ਦੇ ਕਾਰਨ ਕਿਉਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹਾਦਤ ਦੇਣੀ ਪਈ, ਸੋ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਜਿਹੜਾ ਸਮਝਾਇਆ ਸੰਗਤਾਂ ਨੂੰ ਦੱਸਿਆ। ਸੋ ਇੱਕ ਕਾਲ ਆ, ਸਰਜੀਤ ਸਿੰਘ ਜੀ ਖੰਡੇਵਾਲਾ ਕਰ ਰਹੇ, ਆਪਾਂ ਉਹਨਾਂ ਨੂੰ ਪਹਿਲਾਂ ਲੈ ਲਈਏ, ਆਪਾਂ ਅਗਲੀ ਗੱਲ ਸ਼ਾਇਦ ਉਹਨਾਂ ਨੇ ਵੀ ਮੈਸੇਜ ਆਇਆ ਕਿ ਮੈਂ ਗੁਰੂ ਅਰਜਨ ਦੇਵ ਜੀ ਬਾਰੇ ਗੱਲ ਕਰਨੀ ਹੈ। ਜੀ ਜੀ ਜ਼ਰੂਰ ਜ਼ਰੂਰ ਜੀ। ਹਾਂ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਮੁੱਖ ਮਹਿਮਾਨ ਦੇ ਤੌਰ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਪ੍ਰੋਗਰਾਮ ਦੇ ਵਿੱਚ? ਮੈਂ ਭਾਈ ਸਾਹਿਬ ਜੀ ਆਪ ਜੀ ਨੂੰ ਤੇ ਸਿੰਘ ਸਾਹਿਬ ਜੀ ਹੁਣਾਂ ਨੂੰ, ਬਾਬਾ ਵਜੀਦ ਸਿੰਘ ਹੁਣਾਂ ਨੂੰ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ। ਅੱਜ ਹਜ਼ੂਰ ਪੰਚਮ ਪਾਤਸ਼ਾਹ ਗੁਰਦੇਵ ਸਤਿਗੁਰੂ ਸਾਹਿਬ ਜੀ ਦਾ ਸ਼ਹੀਦੀ ਦਿਨ ਆ ਜਿਹੜਾ। ਆਪ ਜੀ ਸਵੇਰ ਤੋਂ ਮੈਂ ਦੇਖ ਰਿਹਾ ਕਿ ਗੁਰਮੁਖਾਂ ਨੂੰ ਲਿਆ ਕਰਕੇ ਹਜ਼ੂਰ ਦੀਆਂ ਬਾਣੀਆਂ ਕਹਾਣੀਆਂ ਕਰਾ ਰਹੇ ਹੋ। ਹਾਂਜੀ, ਤੇ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਲਾਸ਼ਾਨੀ ਸ਼ਹਾਦਤ ਆ, ਉਸ ਵੇਲੇ ਦੇ ਜ਼ਾਲਮ ਸਰਕਾਰ ਜਹਾਂਗੀਰ ਦੇ ਤਾਂ ਮਹਾਰਾਜ ਸਾਹਿਬ ਜੀ ਨੇ ਜਬਰ ਦਾ ਮੁਕਾਬਲਾ ਜਿਹੜਾ ਉਹ ਸਬਰ ਦੇ ਨਾਲ ਕੀਤਾ ਗਰੀਬ ਨਵਾਜ ਸਾਹਿਬ ਨੇ, ਔਰ ਗੁਰੂ ਅਰਜਨ ਸਾਹਿਬ ਜੀ ਦੇ ਜੀਵਨ ਵਿੱਚੋਂ ਸਾਨੂੰ ਬਹੁਤ ਸਾਰੀਆਂ ਜਿਹੜਾ ਉਹ ਮਹਾਰਾਜ ਸਾਹਿਬ ਦੇ ਜੀਵਨ ਚੋਂ
ਏਡਾ ਵੱਡਾ ਗਿਆਨ ਦਾ ਚਸ਼ਮਾ ਪ੍ਰਾਪਤ ਹੁੰਦਾ ਵਾ ਕਿ ਜਿਹੜੀ ਮਹਾਰਾਜ ਦੀ ਉਮਰ ਆ ਕੇਵਲ ਦੁਨਿਆਵੀ 43 ਸਾਲ ਦੀ ਮਹਾਰਾਜ ਦੀ ਅਰਬਲਾ ਆ। ਅੱਛਾ ਜੀ, ਇੰਨੀ ਉਮਰ ਵਿੱਚ ਹਜ਼ੂਰ ਨੇ ਸਾਨੂੰ ਕਿੰਨਾ ਕੁਛ ਦਿੱਤਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦਿੱਤੇ, ਸ਼੍ਰੀ ਹਰਿਮੰਦਰ ਸਾਹਿਬ ਜੀ ਵਰਗਿਆ ਉਹ ਕੇਂਦਰੀ ਸਥਾਨ ਦਿੱਤਾ, ਤੇ ਸੱਚੇ ਪਾਤਸ਼ਾਹ ਜੀ ਨੇ ਫਿਰ ਬਾਣੀ ਨਾਲ ਸਮਝੌਤਾ ਨਹੀਂ ਕੀਤਾ। ਅੱਜ ਗੁਰੂ ਕੀ ਹਜ਼ੂਰੀ ਚ ਬਹਿ ਕੇ ਲੋਕੀ ਹੋਰ ਦੇ ਧਰਮਾਂ ਨੂੰ, ਜਿਹੜੇ ਸਾਡੇ ਪ੍ਰਚਾਰਕ ਨੇ, ਹੋਰ ਧਰਮਾਂ ਦੇ ਮਤਾਂ ਨੂੰ ਪ੍ਰਮੋਟ ਕਰ ਰਹੇ ਆ। ਹਾਂਜੀ, ਮਹਾਰਾਜ ਸਾਹਿਬ ਜੀ ਨੇ ਠੋਕ ਕੇ ਕਿਹਾ ਸੀ ਜਹਾਂਗੀਰ ਨੂੰ ਕਿ ਇਹ ਮੇਰੇ ਵੱਸ ਦੀ ਬਾਤ ਨਹੀਂ ਹੈ, ਤੂੰ ਕਹਿੰਦਾ ਮੁਹੰਮਦ ਸਾਹਿਬ ਦੀ ਸਿਫਤ, ਇੱਕ ਵੀ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅਸੀਂ ਪਾ ਨਹੀਂ ਸਕਦੇ। ਠੀਕ ਹੈ, ਅਸੀਂ ਹੁਣ ਇਹ ਦੇਖਣਾ ਕਿ ਅਸੀਂ ਗੁਰੂ ਅਰਜਨ ਸਾਹਿਬ ਜੀ ਦਾ ਬਚਨ ਆਪਣੇ ਜੀਵਨ ਚ ਮੰਨਿਆ ਕਿ ਨਹੀਂ। ਠੀਕ ਹੈ, ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਬਾਣੀ ਹੈ ਇਹ ਧੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਟਾਈ। ਠੀਕ ਹੈ ਜੀ, ਅੱਜ ਸਾਡੇ ਪ੍ਰਚਾਰਕ ਇਹ ਤੋਂ ਵੀ ਇਨਕਾਰੀ ਹੋ ਗਏ, ਕਹਿੰਦੇ ਧੁਰਕੀ ਬਾਣੀ ਨਹੀਂ ਗਈ। ਅਸੀਂ ਗੁਰੂ ਅਰਜਨ ਸਾਹਿਬ ਜੀ ਨੂੰ ਵੀ ਪਾਸੇ ਕਰਤਾ, ਉਹਨਾਂ ਨੂੰ ਵੀ ਕੱਟਤਾ। ਠੀਕ, ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਿਹਾ ਮੈਂ ਇੱਕ ਵੀ ਸ਼ਬਦ ਸ੍ਰੀ ਗੁਰੂ ਗੁਰਬਾਣੀ ਸਤਿਗੁਰੂ ਸਾਹਿਬ ਜੀ ਦੀ ਬਾਣੀ ਵਿੱਚ ਨਹੀਂ ਪਾ ਸਕਦਾ, ਕਿਉਂਕਿ ਮੈਂ ਤਾਂ ਕੇਵਲ ਸਾਜ ਦੀਆਂ ਤਾਰਾਂ ਵਾਂਗੂ ਇੱਕ ਜ਼ਰੀਆ ਬਣਿਆ ਹੈ, ਬਾਣੀ ਅਕਾਲ ਪੁਰਖ ਸਾਹਿਬ ਜੀ ਆ, ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੀਵੜ ਅਵਰ ਨਾ ਹੋਏ। ਹਾਂਜੀ, ਜਾਂ ਮਹਾਰਾਜ ਸਾਹਿਬ ਜੀ ਦਾ ਬਚਨ ਹੈ ਕਿ ਇੱਥੋਂ ਤੱਕ ਹਜ਼ੂਰ ਨੇ ਕਿਹਾ ਕਿ ਉਕਤ ਸਿਆਣ ਚ ਕਸੂ ਨਾ ਜਾਨਾ, ਦਿਨ ਰਹਿਣ ਤੇਰਾ ਨਾਮ ਬਖਾਨਾ, ਮੈਂ ਨਿਰਗੁਣ ਗੁਣ ਨਾ ਹੀ ਕੋਈ, ਕਰਨ ਕਰਾਵਣ ਹਾਰ ਪ੍ਰਭ ਕੋਈ। ਠੀਕ ਹੈ ਜੀ, ਤੇ ਇੱਕ ਪੱਖ ਦੂਸਰਾ ਸੱਚੇ ਪਾਤਸ਼ਾਹ ਜੀ ਨੂੰ ਕਿਹਾ ਸੀ 2,50,000 ਰੁਪਇਆ ਜੁਰਮਾਨਾ ਦਿਓ, ਖੁਸਰੋ ਨੂੰ ਤੁਸੀਂ 5,000 ਰੁਪਇਆ ਦੇ ਕੇ ਨਾਮ ਦਿੱਤਾ ਆ, ਉਹਨੂੰ ਤਿਲਕ ਲਾਇਆ, ਉਹਦੀ ਤੁਸੀਂ ਮਾਲੀ ਮਦਦ ਕੀਤੀ ਆ। ਹਾਂਜੀ ਹਾਂਜੀ, ਮਹਾਰਾਜ ਨੇ ਲਲਕਾਰ ਕੇ ਕਿਹਾ ਸੀਗਾ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਆ, ਕਿਸੇ ਵੀ ਜੁਰਮਾਨੇ ਨੂੰ ਗੁਰੂ ਕੀ ਗੋਲਕ ਵਿੱਚੋਂ 1 ਰੁਪਇਆ ਵੀ ਦਾਨ ਦੇ ਤੌਰ ਤੇ ਨਹੀਂ ਦਿੱਤਾ ਜਾਵੇਗਾ। ਠੀਕ ਹੈ ਜੀ, ਅਸੀਂ ਅੱਜ ਸਵੈ ਪੜਚੋਲ ਕਰਕੇ ਦੇਖੀਏ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਆ ਕਿ ਜਰਵਾਣਿਆਂ ਦੇ ਮੂੰਹ ਬਣੀ ਹੋਈ ਆ। ਠੀਕ ਹੈ ਜੀ, ਤੇ ਆਪਣੇ ਖੰਡੇਵਾਲਾ ਸਾਹਿਬ, ਅਸੀਂ ਕਿਉਂਕਿ ਜਿਹੜਾ ਪ੍ਰੋਗਰਾਮ 1984 ਦੇ ਸ਼ਹੀਦਾਂ ਨੂੰ ਵੀ ਸਮਰਪਿਤ ਆ, ਜਿਹੜਾ ਤੁਹਾਡਾ ਸਵਾਲ ਹੈ ਵੀ ਸਿੰਘ ਸਾਹਿਬ ਜੀ ਨਾਲ ਵੀ ਜ਼ਰੂਰ ਵਿਚਾਰਦੇ ਹਾਂ, ਤੇ ਜੇ ਹੋਰ ਕੋਈ ਵੀ ਸਵਾਲ ਜਾਂ ਗੱਲ ਜਿਹੜੀ ਸੰਗਤਾਂ ਚ ਰੱਖਣੀ ਚਾਹੁੰਦੇ ਹਾਂ ਆਖਿਰ ਦੇ ਵਿੱਚ ਰੱਖ ਸਕਦੇ। ਸਮਾਪਤੀ ਤੇ ਬੇਨਤੀ ਕਰਾਂ ਕਿ ਹਜ਼ੂਰ ਦੀ ਸ਼ਹੀਦੀ ਤੇ ਤਰ੍ਹਾਂ ਤਰ੍ਹਾਂ ਦੇ ਭਰਮ ਸਾਡੇ ਲੋਕਾਂ ਵੱਲੋਂ ਪਾਏ ਗਏ ਕਿ ਮਹਾਰਾਜ ਸਾਹਿਬ ਜੀ ਨੇ ਜਦੋਂ ਸੱਚੇ ਪਾਤਸ਼ਾਹ ਜੀ ਧਰਤੀ ਤਵੀ ਤੇ ਸੁਭਾਇਮਾਨ ਹੋਏ ਤਾਂ ਉਹਨਾਂ ਨੂੰ ਉਹ ਦਰਦ ਨਾਲ ਉਹਨਾਂ ਸਹਾਰਿਆ, ਉਹ ਵੀ ਸਾਡੇ ਭਾਈਚਾਰੇ ਜਿਹਨਾਂ ਨੇ ਕਿਤਾਬਾਂ ਚ ਲਿਖਿਆ ਕਿ ਮਹਾਰਾਜ ਨੇ ਚੀਕਾਂ ਮਾਰਤੀਆਂ ਸੀ, ਸਾਰੇ ਸੰਸਾਰ ਦੇ ਦਰਦ ਨੂੰ ਹਰਨ ਵਾਲੇ ਨੇ ਗੁਰੂ ਅਰਜਨ ਸਾਹਿਬ ਮਹਾਰਾਜ, ਤੇ ਫਿਰ ਕਹਿੰਦੇ ਨੇ ਜੀ ਦਰਿਆ ਵਿੱਚ ਰੋੜਤਾ ਸੀ ਬਿਲਕੁਲੋਂ ਗਲਤ ਗੱਲਾਂ ਨੇ ਭਾਈ ਰਘਵੀਰ ਸਿੰਘ ਜੀ, ਮਹਿਮਾ ਪ੍ਰਕਾਸ਼ ਦੇ ਬਚਨ ਆ, ਡੇਰਾ ਸਾਹਿਬ ਗੁਰਦੁਆਰਾ ਸਾਹਿਬ ਸੱਚੇ ਪਾਤਸ਼ਾਹ ਦਾ ਦਾਹ ਸੰਸਕਾਰ ਹੋਇਆ ਤੇ ਉਹਨਾਂ ਦੀ ਰਾਖ ਨੂੰ ਰਾਵੀ ਵਿੱਚ ਪਾਇਆ ਗਿਆ ਸੀਗਾ। ਇਸ ਪ੍ਰਕਾਰ ਦੀਆਂ ਜਿਹੜੇ ਊਲ ਜਲੂਲ ਅੱਜ ਵੀ ਮਹਾਰਾਜ ਸਾਹਿਬ ਦੀ ਸ਼ਹੀਦੀ ਤੇ ਬੋਲ ਰਹੇ ਆ, ਉਹ ਇਹ ਆਮ ਮਨੁੱਖ ਦਾ ਕੰਮ ਨਹੀਂ ਸੀ, ਏਡਾ ਵੱਡਾ ਤਸ਼ੱਦਦ ਨੂੰ, ਏਡੇ ਵੱਡੇ ਮਤਲਬ ਜਿਹੜੇ ਤਸ਼ੀਰ ਉਹਨੂੰ ਜਰ ਜਾਣਾ, ਇਹ ਤਾਂ ਕੇਵਲ ਗੁਰੂ ਅਰਜਨ ਸਾਹਿਬ ਗਰੀਬ ਨਿਵਾਸ ਸਾਹਿਬ ਦੇ ਹਿੱਸੇ ਆਉਂਦਾ ਸੀ। ਹਾਂਜੀ, ਧੰਨਵਾਦ, ਬਹੁਤ ਇੱਕ ਬੇਨਤੀ ਕਰਕੇ ਮੈਂ ਕਹਿ ਦਿਆਂ, ਇੱਕੋ ਹੀ ਬੇਨਤੀ ਆ ਜੀ, ਉਸ ਵੇਲੇ ਸਿੰਘ ਸਾਹਿਬ ਬੋਲ ਰਹੇ ਸੀਗੇ ਵੀ ਮਹਾਰਾਜ ਸਾਹਿਬ ਜੀ ਦੇ ਬਾਬਤ ਬਚਨ ਹੈ ਵੀ ਜਿਹਦੇ ਸੀਸ ਤੇ ਕਰਦੇ ਸੀ ਕਲਸ ਝੁਲਦਾ, ਹਾਂਜੀ, ਗਰਮ ਬਾਲੂ ਦੇ ਕੜਸੇ ਪਵਾ ਰਿਹਾ ਸੀ, ਹਾਂਜੀ, ਕਈ ਪੈਰ ਵਿਹਾਰਿਆਂ ਦੀ ਸੇਜ ਬਹਿ ਕੇ ਸ਼ਾਂਤ ਮਈ ਦੇ ਪੂਰਨੇ ਪਾ ਰਿਹਾ ਸੀ, ਖਾ ਕੇ ਦੇਗ ਦੇ ਵਿੱਚ ਉਬਾਲਿਆ ਨੂੰ ਫਿਰ ਵੀ ਸਤਨਾਮ ਵਾਹਿਗੁਰੂ ਗਾ ਰਿਹਾ ਸੀ, ਸੀਨਾ ਤਪਦਾ ਜਗ ਦੇ ਠਾਰਨੇ ਨੂੰ ਤਾਂ ਆਪਣਾ ਸਾੜ ਵਿਖਾ ਰਿਹਾ ਸੀ, ਕਹਿਣਾ ਸੌਖਾ ਸੁਣਨਾ ਵੀ ਬਹੁਤ ਸੌਖਾ, ਔਖੀ ਗੱਲ ਹੈ ਅਮਲ ਕਮਾਉਣੇ ਦੀ, ਇਹ ਤਾਂ ਆਤਮਾ ਹੀ ਕੇਵਲ ਰੱਬ ਵਾਲੀ ਧਰਤੀ ਤਵੀ ਤੇ ਸੁਖਣੀ ਗਾਉਣੇ ਦੀ। ਬਹੁਤ ਵਧੀਆ ਜੀ, ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਸਿੰਘ ਸਾਹਿਬ ਜੀ, ਇਹ ਸਨ ਆਪਣੇ ਭਾਈ ਸਰਜੀਤ ਸਿੰਘ ਜੀ ਖੰਡੇਵਾਲਾ ਇਟਲੀ ਤੋਂ, ਤੇ ਉਹਨਾਂ ਨੇ ਵੀ ਆਪਣਾ ਜਿਹੜਾ ਵਿਚਾਰ ਜਿਵੇਂ ਤੁਹਾਡੇ ਨਾਲ ਰਲਦੀ ਮਿਲਦੀ ਗੱਲ ਕੀਤੀ ਗੁਰੂ ਮਹਾਰਾਜ ਦੀ ਸ਼ਹਾਦਤ ਦੇ ਬਾਰੇ, ਤੇ ਹੁਣ ਆਪਾਂ ਆਉਂਦੇ ਹਾਂ ਜਿੱਦਾਂ ਤੁਸੀਂ ਗੱਲ ਕੀਤੀ ਸੀ ਇਹਦੇ ਚ ਬਿਲਕੁਲ, ਜੋ ਭਾਈ ਸਰਜੀਤ ਸਿੰਘ ਹੁਣਾਂ ਨੇ ਉਹ ਵੀ ਕਥਾਵਾਚਕ ਨੇ, ਦਮਦਮੀ ਟਸਾਲ ਦੇ ਵਿਦਿਆਰਥੀ ਨੇ, ਕਥਾ ਪ੍ਰਚਾਰ ਕਰਦੇ ਦੇਸਾਂ ਪ੍ਰਦੇਸਾਂ ਚ,
ਹਾਂਜੀ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਦੇ ਉੱਤੇ ਆਪਾਂ ਘੰਟਿਆਂ ਬੱਧੀ ਜਿਹੜਾ ਹੈਗਾ ਉਹ ਵਿਚਾਰ ਰੱਖ ਸਕਦੇ। ਉਹਨਾਂ ਨੇ ਵੀ ਆਪਣੇ ਵਿਚਾਰ ਰੱਖੇ ਆ, ਕੋਈ ਸਵਾਲ ਨੀ ਸਮਝਦਾ। ਉਹਨਾਂ ਨੇ ਸਤਿਗੁਰ ਦੇ ਇਤਿਹਾਸ ਨੂੰ ਸਾਂਝਾ ਕੀਤਾ ਵੀ ਕਿਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਨੇ ਸ਼ਾਂਤਮਈ ਸ਼ਹਾਦਤ ਦਿੱਤੀ, ਜਬਰ ਦਾ ਮੁਕਾਬਲਾ ਸਬਰ ਨਾਲ ਕੀਤਾ, ਜੋ ਤਸੀਹੇ ਉਹਨਾਂ ਨੂੰ ਦਿੱਤੇ ਗਏ ਦੀਵਾਨ ਚੰਦੂ ਦੇ ਵੱਲੋਂ ਬਾਦਸ਼ਾਹ ਦੇ ਹੁਕਮ ਤੇ, ਕਿਉਂਕਿ ਸਾਰਾ ਹੀ ਉਸ ਵੇਲੇ ਚਾਰ ਸਵੇਰੇ ਤਪਸੀ ਆਗੀ ਵਰਤ ਰਹੀ, ਤੱਤੀ ਤਵੀ ਤੇ ਬਿਠਾਉਣਾ ਉੱਪਲ ਦੀ ਦੇਗ ਚ ਉਬਾਲਣਾ, ਫਿਰ ਸਤਿਗੁਰ ਸੱਚੇ ਪਾਤਸ਼ਾਹ ਨੂੰ ਰਾਵੀ ਦਰਿਆ ਵਿੱਚ ਰੋੜਨਾ ਉਹਨਾਂ ਵੱਲੋਂ, ਕਿਉਂਕਿ ਇਤਿਹਾਸਕਾਰਾਂ ਨੇ ਵੱਖ ਵੱਖ ਲਿਖਿਆ। ਜਿਸ ਤਰ੍ਹਾਂ ਕਿਸੇ ਨੇ ਵੀ ਲਿਖਿਆ ਕਿ ਉਹਨਾਂ ਨੂੰ ਜਿਹੜਾ ਸੀ ਚੰਮ ਵਿੱਚ ਮੜਨ ਦੀ ਗੱਲ ਜਿਹੜੀ ਕੀਤੀ ਗਈ ਤੇ ਪੁੱਛਿਆ ਗਿਆ ਕਿ ਤੁਸੀਂ ਪਹਿਲਾਂ ਕੋਈ ਇੱਛਾ, ਤਾਂ ਉਹਨਾਂ ਨੇ ਕਿਹਾ ਇਸ਼ਨਾਨ ਕਰਾ ਲਿਆਓ। ਇਸ ਤਰ੍ਹਾਂ ਦੀਆਂ ਗੱਲਾਂ ਵੀ ਬਹੁਤ ਇਤਿਹਾਸਕਾਰਾਂ ਲਿਖੀਆਂ, ਪਰ ਉਹਨਾਂ ਨੂੰ ਜਿਵੇਂ ਸਰਕਾਰ ਦੇ ਵੱਲੋਂ ਜਿਹੜਾ ਸੀਗਾ ਦੀਵਾਨ ਚੰਦੂ ਵੱਲੋਂ ਸਲਤਨਤ ਮੁਗਲੀਆ ਸਲਤਨਤ ਵੱਲੋਂ ਉਹਨਾਂ ਨੂੰ ਜਿਹੜਾ ਰੋੜਿਆ ਗਿਆ, ਪਰ ਸੰਗਤਾਂ ਨੇ ਉਹਨਾਂ ਦਾ ਜਿਹੜਾ ਸੀਗਾ ਸੰਸਕਾਰ ਕੀਤਾ, ਦਾਹ ਸੰਸਕਾਰ ਜਿਹੜਾ ਅੰਤਮ ਸੰਸਕਾਰ ਕੀਤਾ। ਜਿਸ ਤਰ੍ਹਾਂ ਭਾਈ ਸੁਰਜੀਤ ਸਿੰਘ ਖੰਡੇ ਵਾਲਿਆਂ ਨੇ ਦੱਸਿਆ, ਇਸ ਤਰ੍ਹਾਂ ਇਤਿਹਾਸਕਾਰਾਂ ਦੀਆਂ ਵੱਖ ਵੱਖ ਰਾਵਾਂ ਨੇ, ਕਿਉਂਕਿ ਜਿਹਦੇ ਗ੍ਰੰਥ ਨੇ ਬਹੁਤ ਸਾਰੇ ਇਤਿਹਾਸਕਾਰਾਂ ਨੇ ਲਿਖੇ, ਜਿਹੜੇ ਸਮੇਂ ਦੇ ਉਸ ਸਮੇਂ ਦੇ ਜਿਹੜੇ ਹੈਗੇ ਆ ਉਹਨਾਂ ਵਿੱਚੋਂ ਸਾਨੂੰ ਜਿਹੜੀਆਂ ਨੇ ਵਿਚਾਰਧਾਰਾ ਜਿਹੜੀਆਂ ਉਹ ਮਿਲਦੀਆਂ ਨੇ। ਪਰ ਇੱਕੋ ਗੱਲ ਆਪਾਂ ਲੈ ਲਈਏ ਕਿ ਸਤਿਗੁਰ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੋਈ, ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਤਸੀਹੇ ਦੇ ਕੇ ਕੀਤਾ ਗਿਆ, ਔਰ ਗੁਰੂ ਸਾਹਿਬ ਨੇ ਜਬਰ ਦਾ ਮੁਕਾਬਲਾ ਜਿਹੜਾ ਸੀ ਉਹ ਸਬਰ ਨਾਲ ਕੀਤਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ। ਔਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਉੱਤੇ ਜਿਹੜਾ ਸੀਗਾ ਮਿਲਾਵਟ ਲਈ ਵੀ ਕਿਹਾ ਗਿਆ, ਪਰ ਇਹ ਸਾਡੀ ਮੈਂ ਪਹਿਲਾਂ ਕਿਹਾ ਸੀਗਾ ਕਿ ਵੱਡੀ ਬਖਸ਼ਿਸ਼ ਆ ਗੁਰੂ ਸਾਹਿਬ ਨੇ ਜੋ ਸਾਨੂੰ ਆਪ ਆਪਣੇ ਸਮੇਂ ਦੇ ਵਿੱਚ ਸਰੂਪ ਤਿਆਰ ਕਰਕੇ ਦਿੱਤਾ, ਔਰ ਉਹਦੇ ਵਿੱਚ ਮਿਲਾਵਟ ਨਹੀਂ ਹੋਣ ਦਿੱਤੀ ਗੁਰੂ ਸਾਹਿਬਾਨਾਂ ਨੇ। ਭਾਵੇਂ ਸਿੱਖ ਜੰਗਲਾਂ ਚ ਵੀ ਰਹੇ, ਸਮਾਂ ਇਹੋ ਜਿਹਾ ਸੀਗਾ ਕਿ ਗੁਰਦੁਆਰਿਆਂ ਗੁਰਧਾਮਾਂ ਤੇ ਵੀ ਸਾਧੂ ਮਹਾਤਮਾ ਉਦਾਸੀਆਂ ਨੇ ਜਿਹੜਾ ਸੀ ਸਾਂਭ ਸੰਭਾਲ ਕੀਤੀ, ਤੇ ਗੁਰੂ ਸਾਹਿਬ ਦੇ ਸਰੂਪ ਵੀ ਸਿੰਘਾਂ ਦੇ ਕੋਲ ਜਿਹੜੇ ਸੀਗੇ ਜਦੋਂ ਗਰੀਲਾ ਜੰਗ ਲੜਦੇ ਸੀ ਉਜਾੜ ਬੀਆਬਾਨ ਜੰਗਲਾਂ ਚ ਤੰਬੂਆਂ ਦੇ ਵਿੱਚ ਰਹਿਣਾ, ਘੋੜਿਆਂ ਦੀਆਂ ਕਾਠੀਆਂ ਤੇ ਰਹਿਣਾ, ਉਸ ਸਮੇਂ ਗੁਰੂ ਸਾਹਿਬ ਦੇ ਸਰੂਪ ਜਿਹੜੇ ਸੀ ਉਹਨਾਂ ਦੇ ਨਾਲ ਰਹੇ, ਔਰ ਸਤਿਗੁਰ ਦੀ ਬਾਣੀ ਚ ਮਿਲਾਵਟ ਨਹੀਂ ਹੋਣ ਦਿੱਤੀ ਉਹਨਾਂ ਨੇ। ਵੱਡੀ ਬਖਸ਼ਿਸ਼ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਨ ਬਿਨੇ ਓਂਕਾਰ ਤੋਂ ਲੈ ਕੇ 18:10-20 ਤੱਕ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਸਾਡੇ ਕੋਲ ਆ, ਤੇ ਵੱਡੀ ਬਖਸ਼ਿਸ਼ ਇਹ ਗੁਰੂ ਅਰਜਨ ਦੇ ਮਹਾਰਾਜ ਦੀ, ਜਿਹਨਾਂ ਨੇ ਸਾਰੀ ਬਾਣੀ ਸੰਕਲਿਤ ਕਰਕੇ ਇਕੱਤਰ ਕਰਕੇ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕੇ ਲਿਖਵਾਈ ਸੀਗੀ 30 ਰਾਗਾਂ ਦੇ ਅੰਦਰ, ਤੇ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਭਾਈ ਮਨੀ ਸਿੰਘ ਜੀ ਨੂੰ ਬਾਬਾ ਦੀਪ ਸਿੰਘ ਸਹਾਇਕ ਲਿਖਾਰੀ ਤੇ ਤਖ਼ਤ ਦਮਦਮਾ ਸਾਹਿਬ ਵਿਖੇ ਜਿਹੜਾ ਸੰਪੂਰਨ ਸਰੂਪ ਜਿਹੜਾ ਸਾਨੂੰ ਬਖਸ਼ਿਸ਼ ਕੀਤਾ, ਜਿਹੜੀ ਬਾਣੀ ਲਿਖਵਾਈ, ਤੇ ਫਿਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਧਰਤੀ ਤੇ ਗੁਰਤਖ਼ਤ ਦੀ ਅਰਪਣ ਕੀਤੀ। ਸੋ ਸਤਿਗੁਰ ਦੀ ਸ਼ਹਾਦਤ ਜਿਹੜੀ ਆ ਜਬਰ ਜ਼ੁਲਮ ਜਿਹੜਾ ਉਹਨਾਂ ਨੇ ਸਰਕਾਰ ਨੇ ਕੀਤਾ, ਉਹ ਆਪਣੇ ਤਰੀਕਿਆਂ ਨਾਲ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਸੀ, ਗੁਰੂ ਘਰ ਦੇ ਪ੍ਰਚਾਰ ਪ੍ਰਸਾਰ ਨੂੰ, ਬਾਣੀ ਨੂੰ, ਪਰ ਸਤਿਗੁਰ ਦੀ ਜਿਹੜੀ ਸ਼ੋਭਾ ਸੀ ਉਹ ਦਿਨੋ ਦਿਨ ਜਿਹੜੀ ਆ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਹੋਰ ਵੱਡੀ ਹੋਈ, ਜਦੋਂ 6ਵੇਂ ਪਾਤਸ਼ਾਹ ਮਹਾਰਾਜ ਗੁਰਗੱਦੀ ਦੇ ਬਿਰਾਜਮਾਨ ਹੋਏ ਤੇ ਮੀਰੀ ਪੀਰੀ ਦੀਆਂ ਉਹਨਾਂ ਨੇ ਤਲਵਾਰਾਂ ਪਹਿਨੀਆਂ, ਅਕਾਲ ਤਖ਼ਤ ਸਾਹਿਬ ਦੀ ਸਿਰਜਣਾ ਕੀਤੀ, ਇਹ ਸਾਰਾ ਜਿਹੜਾ ਇਤਿਹਾਸ ਆ ਉਹ ਨਾਲ ਹੀ ਜੁੜਦਾ। ਸੋ ਸਤਿਗੁਰ ਦੀ ਅੱਜ ਸ਼ਹੀਦੀ ਦਿਹਾੜਾ ਜਿਹੜਾ ਸੰਸਾਰ ਭਰ ਵਿੱਚ ਮਨਾਇਆ ਜਾ ਰਿਹਾ, ਸਤਿਗੁਰਾਂ ਦੀ ਸ਼ਹਾਦਤ ਨੂੰ ਸਾਡੀ ਵਾਰ ਵਾਰ ਨਮਸਕਾਰ ਆ। ਹਾਂਜੀ, ਤੇ ਭਾਈ ਪਰਗਟ ਸਿੰਘ ਜੀ ਰਬੈਰੋ ਕਾਂਡ ਜਿੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ ਕਰਦੇ ਆ, ਤੇ ਉੱਥੇ ਤੁਹਾਨੂੰ ਤੇ ਮੈਨੂੰ ਫਤਿਹ ਵੀ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਹੁਣ ਆਪਣੇ ਸਿੰਘ ਸਾਹਿਬ ਆਪਾਂ ਚੱਲਦੇ ਹਾਂ, ਜਿਹੜਾ 1984 ਦੇ ਵਿੱਚ ਤੀਸਰਾ ਘੱਲੂਘਾਰਾ ਵਾਪਰਿਆ, ਅੱਜ 36 ਸਾਲ ਹੋਣ ਵਾਲੇ ਆ 1 ਜੂਨ ਤੋਂ, ਮਤਲਬ ਜੇ ਆਪਾਂ 6 ਜੂਨ ਤੱਕ ਲਾਈਏ ਤਾਂ ਅਸੀਂ 6 ਜੂਨ ਤੱਕ ਜਿਹੜਾ ਇਹ ਪ੍ਰੋਗਰਾਮ ਵੱਖ ਵੱਖ ਪੰਜਾਬ 'ਚੋਂ ਵੀ ਅਸੀਂ 2 ਟਾਈਮ ਸ਼ੁਰੂ ਕਰਤਾ ਇਹ ਪ੍ਰੋਗਰਾਮ, ਪੰਜਾਬ ਦੇ ਟਾਈਮ ਨਾਲ ਜਿੱਦਾਂ ਤਕਰੀਬਨ ਇੱਥੋਂ 1:30 ਵਜੇ ਅਤੇ ਉੱਥੇ ਜਿਹੜਾ 6 ਵਜੇ ਜਿਹੜਾ ਇੰਡੀਆ ਦਾ ਟਾਈਮ ਆ, ਅਤੇ ਇੱਥੋਂ ਸ਼ਾਮ ਨੂੰ ਜਿੱਦਾਂ 7 ਤੋਂ ਤਕਰੀਬਨ 9 ਰੱਖੀਦਾ। ਅੱਜ ਅਸੀਂ ਪਹਿਲਾਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪ੍ਰੋਗਰਾਮ ਕਰਕੇ ਬਾਬਾ ਬਘੇਲ ਸਿੰਘ ਜੀ ਹੋਣਾਂ ਨੂੰ ਵੀ ਪ੍ਰੋਗਰਾਮ ਕੀਤਾ, ਅਤੇ ਤੁਹਾਡੇ ਨੂੰ ਵੀ ਬੇਨਤੀ ਕੀਤੀ, ਤੁਸੀਂ ਵੀ ਕਿਹਾ ਵੀ 8 ਵਜੇ ਆਪਾਂ ਰੱਖਦੇ ਹਾਂ, ਸੋ 8 ਤੋਂ ਹੁਣ ਜਿੰਨਾ ਚਿਰ ਵੀ ਆਪਾਂ ਗੱਲ ਕਰਨੀ ਹੋਊਗੀ ਉਹ ਚੱਲੂਗਾ। ਸੋ ਇੱਕ ਤਾਂ ਬੇਨਤੀ ਇਹ ਕਰਨੀ ਆ ਕਿ ਉਹ ਜਿਹੜਾ ਘੱਲੂਘਾਰ ਆ ਵਾਪਰਿਆ ਉਹਦੇ ਸੰਬੰਧ 'ਚ ਤੁਸੀਂ ਮਤਲਬ ਅੱਜ ਤੋਂ 36 ਸਾਲ ਬਾਅਦ ਜਾਂ ਉਸ ਵੇਲੇ ਕੀ ਸੀਗੇ, ਕਿੰਨੀ ਏਜ ਸੀ ਜਾਂ ਕਿੱਦਾਂ ਤੁਹਾਨੂੰ ਪਤਾ, ਤੁਸੀਂ ਕਿੱਦਾਂ ਲੈਂਦੇ ਹੋ ਉਸ ਘੱਲੂਘਾਰੇ ਨੂੰ? ਦੇਖੋ, ਮੈਂ ਸਮਝਦਾ ਕਿ ਤੁਸੀਂ ਇਸ ਘੱਲੂਘਾਰੇ ਦੇ ਸੰਬੰਧ ਦੇ ਵਿੱਚ ਉਹਨਾਂ ਦੇ ਵਿਚਾਰ ਵੀ ਲੈ ਰਹੇ ਹੋ ਜਿਹੜੇ ਉਸ ਵੇਲੇ ਦੇ ਹਾਣੀ ਆ ਸਮੇਂ ਦੇ, ਜਿਹਨਾਂ ਨੇ ਸਾਰਾ ਵੇਖਿਆ ਹੰਢਾਇਆ। ਹਾਂਜੀ, ਮੇਰਾ ਤਾਂ ਉਸ ਵੇਲੇ ਬਚਪਨ ਸੀ, ਮੇਰੀ ਮੰਮੀ ਜਿਹੜੀ ਸੀ ਉਸ ਵੇਲੇ ਤਕਰੀਬਨ 7-8 ਸਾਲ ਦੀ ਉਮਰ ਸੀਗੀ ਉਸ ਸਮੇਂ। ਠੀਕ ਹੈ ਜੀ। ਤਾਂ ਮੇਰਾ ਬੜਾ ਬਚਪਨ ਸੀ, ਪਰ ਮੈਨੂੰ ਅੱਜ ਵੀ ਯਾਦ ਆ ਕਿ ਜਦੋਂ ਉੱਥੇ ਗੋਲਾਬਾਰੀ ਹੋਈ ਸੀ, ਕਿਉਂਕਿ ਜੇ ਹਵਾਈ ਰਸਤਾ
ਗਿਣੀਆਂ ਤੇ 60 ਕੁ ਕਿਲੋਮੀਟਰ ਜਿਹੜਾ 60-70 ਕਿਲੋਮੀਟਰ ਬਣਦਾ, ਜਿਹੜਾ ਮੇਰਾ ਜਨਮ ਸਥਾਨ ਆ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਆ। ਅੱਛਾ ਜੀ। ਤੇ ਜਦੋਂ ਉੱਥੇ ਗੋਲੇ ਚੱਲਦੇ ਸੀ ਮੈਨੂੰ ਅੱਜ ਵੀ ਯਾਦ ਆ, ਮੈਨੂੰ ਸੁਰ ਤੇ ਆ ਕੇ ਉਸ ਵੇਲੇ ਉਹਨਾਂ ਗੋਲਿਆਂ ਦੀ ਆਵਾਜ਼ ਆਉਂਦੀ ਸੀਗੀ, ਠੀਕ ਹੈ ਕਿਉਂਕਿ ਹਵਾਈ ਰਸਤਾ ਜਿਹੜਾ ਸੀ ਉਹ ਕੋਈ ਬਹੁਤਾ ਨਹੀਂ ਸੀ ਪਿੰਡ ਤੋਂ ਦਰਬਾਰ ਸਾਹਿਬ ਦਾ, ਠੀਕ ਹੈ। ਤੇ ਬੜਾ ਮਾਹੌਲ ਏਦਾਂ ਸਾ ਸੀ, ਭਾਵੇਂ ਬਚਪਨ ਸੀ ਪਰ ਬਚਪਨ ਦੀਆਂ ਯਾਦਾਂ, ਕਿਉਂਕਿ 20ਵੀਂ ਸਦੀ ਦੇ ਮਹਾਨ ਸਿੱਖ ਦਮਦਮੀ ਟਕਸਾਲ ਦੇ 14ਵੇਂ ਮੁਖੀ ਅਮਰ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਾਡੇ ਨਗਰ ਦੇ ਵਿੱਚ ਧਰਮ ਪ੍ਰਚਾਰ ਲਈ ਆਉਂਦੇ ਸੀਗੇ। ਠੀਕ ਹੈ ਜੀ। ਸਾਡਾ ਸ਼ਹਿਰ ਜਿਹੜਾ ਪੈਂਦਾ ਗੁਰਦਾਸਪੁਰ ਵਿੱਚ ਕਾਦੀਆਂ ਸ਼ਹਿਰ, ਉੱਥੇ ਕਈ ਗੁਰਦੁਆਰਿਆਂ ਦੇ ਵਿੱਚ ਉਹ ਕਥਾ ਵਿਚਾਰ ਕਰਦੇ ਸੀ ਤੇ ਮੈਂ ਆਪਣੇ ਮਾਤਾ ਪਿਤਾ ਦੇ ਨਾਲ ਉਹਨਾਂ ਦੀ ਕਥਾ ਸੁਣਨ ਜਾਇਆ ਕਰਦਾ ਸੀਗਾ। ਠੀਕ ਹੈ। ਅੱਜ ਧਾਰਮਿਕ ਦੀਵਾਨ ਸੱਜਦੇ ਆ, ਸੰਗਤਾਂ ਧਾਰਮਿਕ ਦੀਵਾਨ ਚ ਆਉਂਦੀਆਂ ਨੇ ਪਰਿਵਾਰਾਂ ਸਮੇਤ ਬੱਚਿਆਂ ਸਮੇਤ, ਤੇ ਮੈਂ ਆਪਣੇ ਮਾਤਾ ਪਿਤਾ ਨਾਲ, ਮੈਨੂੰ ਅੱਜ ਵੀ ਯਾਦ ਆ ਕਿ ਦੁੱਧ ਦੀ ਡੋਲਣੀ ਹੱਥ ਵਿੱਚ ਹੁੰਦੀ ਸੀ, ਜਾ ਕੇ ਲੰਗਰ ਦੇ ਵਿੱਚ ਕੜਾਹੇ ਚ ਦੁੱਧ ਪਾ ਦੇਣਾ, ਵੱਡੇ ਵੱਡੇ ਕੜਾਹੇ ਸੰਗਤਾਂ ਦੁੱਧ ਲੈ ਕੇ ਆਉਂਦੀਆਂ ਸੀਗੀਆਂ ਅੱਛਾ ਜੋ ਜੀ। ਮੈਂ ਵਰਤਦਾ, ਤੇ ਉਹਨਾਂ ਦੇ ਬਚਨ ਸੁਣਨੇ, ਤੇ ਉਹਨਾਂ ਦੀ ਗੋਦ ਵਿੱਚ ਬੈਠਣ ਦਾ ਵੀ ਮੈਨੂੰ ਮੇਰੇ ਮਾਤਾ ਪਿਤਾ ਦੱਸਦੇ ਆ ਕਿ ਮੈਂ ਉਹਨਾਂ ਦੀ ਗੋਦ ਦੇ ਵਿੱਚ ਉਹਨਾਂ ਨੇ ਮੈਨੂੰ ਜਿਹੜਾ ਪ੍ਰੇਮ ਦੇ ਨਾਲ, ਜਿੱਦਾਂ ਬੱਚਿਆਂ ਨੂੰ ਅਸੀਂ ਵੀ ਅੱਜ ਗੋਦ ਦੇ ਵਿੱਚ ਫੜ ਕੇ ਬਿਠਾ ਲੈਂਦੇ ਹਾਂ ਜਦੋਂ ਕਿਸੇ ਘਰ ਪਰਿਵਾਰਾਂ ਚ ਜਾਂਦੇ ਹਾਂ ਜਾਂ ਦੀਵਾਨਾਂ ਵਿੱਚ, ਹਾਂਜੀ ਹਾਂਜੀ, ਉਹਨਾਂ ਨੇ ਮੈਨੂੰ ਗੋਦ ਵਿੱਚ ਬਿਠਾਇਆ ਤੇ ਇੱਕ ਬਚਨ ਜਿਹੜਾ ਮੇਰੇ ਮਾਤਾ ਜੀ ਹੁਣੀ ਜਾਂ ਮਾਤਾ ਪਿਤਾ ਦੱਸਦੇ ਆ ਕਿ ਮੈਂ ਉਸ ਵੇਲੇ ਬਚਪਨ ਸੀ, ਛੋਟਾ ਸੀਗਾ ਤਾਂ ਰੋਣ ਲੱਗ ਗਿਆ, ਜਿਸ ਤਰ੍ਹਾਂ ਨਾ ਅੱਛਾ ਜੀ, ਜਿਵੇਂ ਬੱਚਾ ਉਪਰੇ ਹੱਥਾਂ ਵਿੱਚ ਰੋਣ ਲੱਗ ਜਾਂਦਾ, ਤਾਂ ਮੈਨੂੰ ਫਿਰ ਉਹ ਸੰਤਾਂ ਨੇ ਜਿਹੜਾ ਮਾਤਾ ਪਿਤਾ ਨੇ ਫੜਨ ਦੀ ਕੋਸ਼ਿਸ਼ ਕੀਤੀ ਉਹ ਸੰਤਾਂ ਦੀ ਗੋਦ ਚੋਂ ਵੀ ਚਲੋ ਚੁੱਪ ਕਰਾਉਣ, ਤੇ ਸੰਤ ਕਹਿੰਦੇ ਕੋਈ ਨੀ ਰੋ ਲੈਣ ਦੇ, ਉਹ ਗਲਾ ਹੀ ਸਾਫ਼ ਹੁੰਦਾ ਵਾ। ਅੱਛਾ ਜੀ। ਜਿਹੜੇ ਆ ਮਾਤਾ ਪਿਤਾ ਨੇ ਮੈਨੂੰ ਦੱਸੇ ਕਿ ਸੰਤ ਭਿੰਡਰਾਂ ਵਾਲਿਆਂ ਨੇ ਉਦੋਂ ਇਹ ਵਚਨ ਕੀਤੇ ਸੀ, ਕਹਿੰਦੇ ਕੋਈ ਨੀ ਰੋ ਲੈਣ ਦੇ, ਗਲਾ ਹੀ ਸਾਫ਼ ਹੁੰਦਾ ਕਹਿੰਦੇ। ਤੇ ਉਹਦੀ ਬਦੌਲਤ ਆ ਕਿ ਅੱਜ ਤੁਸੀਂ ਮਤਲਬ ਬਹੁਤ ਵਧੀਆ ਪ੍ਰਚਾਰਕ ਤੇ ਬੜੇ ਵਧੀਆ ਜਿੱਦਾਂ ਮੀਡੀਆ ਦੇ ਵਿੱਚ ਵੀ ਖੁੱਲ ਕੇ ਗੱਲ ਕਰਦੇ। ਮੈਂ ਸਮਝਦਾ ਉਹਨਾਂ ਦੇ ਮਹਾਂਪੁਰਸ਼ਾਂ ਦੇ ਬਚਨ ਹੁੰਦੇ ਆ, ਫਿਰ ਉਹਨਾਂ ਤੋਂ ਚਲੋ ਬਚਪਨ ਉਹਨਾਂ ਦੇ ਇਸ ਤਰ੍ਹਾਂ ਗੋਦ ਵਿੱਚ ਉਹਨਾਂ ਦਾ ਪਿਆਰ ਪ੍ਰਾਪਤ ਹੋਇਆ, ਭਾਵੇਂ ਉਹ ਚੰਦ ਪਲਾਂ ਦਾ ਸੀਗਾ, ਉਹਨਾਂ ਦੀ ਨਿਗਾਹ ਜਿਹੜੀ ਉਹ ਪ੍ਰਾਪਤ ਹੋਈ ਉਹਨਾਂ ਦੇ ਮੁੱਖ ਤੋਂ ਧਰਮ ਪ੍ਰਚਾਰ, ਭਾਵੇਂ ਬਚਪਨ ਸੀ ਛੋਟੀ ਉਮਰ ਸੀਗੀ, ਕਿਉਂਕਿ ਉਸ ਵੇਲੇ ਜਦੋਂ ਉਹ ਇਲਾਕੇ ਚ ਆਉਂਦੇ ਉਦੋਂ ਸਾਰਾ 5-6 ਸਾਲ ਦਾ ਹੀ ਹੋਵਾਂਗਾ, ਹਾਂਜੀ, ਕਿਉਂਕਿ ਉਸ ਵੇਲੇ ਹੈ ਉਦੋਂ ਵੀ ਛੋਟਾ ਹੋਵਾਂਗਾ, ਕਿਉਂਕਿ ਬਾਅਦ ਵਿੱਚ ਤਾਂ ਮਹਾਂਪੁਰਸ਼ ਕਿਤੇ ਜਦੋਂ ਮੋਰਚਾ ਲੱਗ ਗਿਆ ਉਦੋਂ ਬਾਅਦ ਚ ਛੇਤੀ ਕਿਤੇ ਇੱਧਰ ਆਏ ਵੀ ਨੀ ਪ੍ਰਚਾਰ ਲਈ, ਹਨਾ, ਉੱਥੇ ਦਰਬਾਰ ਸਾਹਿਬ ਹੀ ਠਹਿਰ ਗਏ ਸਨ ਨਾਨਕ ਨਿਵਾਸ ਦੇ ਵਿੱਚ ਜਾਂ ਲੰਗਰ ਹਾਲ ਦੇ ਉੱਤੇ, ਹਨਾ, ਬਾਅਦ ਚ ਅਕਾਲ ਤਖ਼ਤ ਸਾਹਿਬ ਤੇ ਚਲੇ ਗਏ। ਬ੍ਰਹਮ ਗਿਆਨੀ ਬਾਬਾ ਠਾਕੁਰ ਸਿੰਘ ਦੀ ਮੁਖੀ ਦਮਦਮੀ ਟਕਸਾਲ, ਉਹਨਾਂ ਕੋਲੇ ਸਾਲਾਂ ਬੱਧੀ ਰਹਿਣ ਦਾ ਸਮਾਂ, ਉਹਨਾਂ ਦੀ ਮਿਹਰ ਦੀ ਨਿਗਾਹ ਪਈ, ਉਹਨਾਂ ਦੀ ਦੇਖ ਰੇਖ ਦੇ ਵਿੱਚ ਵਿਦਿਆ ਪੜ੍ਹਨ ਦਾ ਸਮਾਂ, ਸੇਵਾ ਕਰਨ ਦਾ ਪ੍ਰਾਪਤ ਹੋਇਆ। ਹਾਂਜੀ ਹਾਂਜੀ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸੀ ਕਿ ਤੁਸੀਂ, ਮੈਂ ਉਸ ਵੇਲੇ ਦੀਆਂ ਘਟਨਾਵਾਂ ਜਿਹੜੀਆਂ ਉਹਨਾਂ ਬਾਰੇ ਤਾਂ ਬਹੁਤਾ ਜੋ ਪੜ੍ਹਿਆ ਤੇ ਸੁਣਿਆ ਉਹੀ ਸਾਂਝਾ ਕਰ ਸਕਦਾ ਜਾਂ ਮਹਿਸੂਸ ਕੀਤਾ ਜੋ। ਹਾਂਜੀ, ਨਹੀਂ, ਅਸੀਂ ਅੱਜ ਗੱਲਬਾਤ ਤੁਹਾਡੇ ਨਾਲ ਇਹ ਕਰਾਂਗੇ ਕਿ 36 ਸਾਲ ਬਾਅਦ ਵੀ ਜਿਹੜੀ ਕੌਮ ਆ, ਜਿਹੜਾ ਪਹਿਲਾਂ ਤੇ ਲਵਾਂਗੇ ਕਿ ਸਰਕਾਰ ਨੂੰ ਕਿਉਂ ਲੋੜ ਪਈ ਜਾਂ ਕਿਉਂ ਸਰਕਾਰ ਨੇ ਮਤਲਬ ਜਿਹੜਾ ਆ ਦਰਬਾਰ ਸਾਹਿਬ ਤੇ ਹੋਰ ਜਿਹੜੇ ਇੰਨੇ ਗੁਰਧਾਮ ਆ ਉਹਨਾਂ ਤੇ ਹਮਲਾ ਕੀਤਾ, ਇਹਦੇ ਪਿੱਛੇ ਕੀ ਗੱਲ ਹੋ ਸਕਦੀ? ਦੇਖੋ, ਪਹਿਲੀ ਗੱਲ ਤਾਂ ਭਾਈ ਰਘਵੀਰ ਸਿੰਘ ਜੀ ਜਿਹੜਾ ਇਹ ਤੀਜਾ ਘੱਲੂਘਾਰ ਆ, ਮੈਂ ਬੇਨਤੀ ਕਰੂੰ ਜਿਵੇਂ ਤੁਸੀਂ ਪਹਿਲਾਂ ਆਰੰਭਤਾ ਵੇਲੇ ਸ਼ਬਦ ਵਰਤੇ ਸੀ ਕਿ ਜਿਵੇਂ ਸਾਕਾ ਨੀਲਾ ਤਾਰਾ ਕਿਹਾ ਜਾਂਦਾ, ਹਨਾ, ਹਾਂਜੀ ਹਾਂਜੀ, ਤੇ ਜਿਸ ਤਰ੍ਹਾਂ ਆਪਣਾ ਹੈਗਾ ਬਿਲੂ ਸਟਾਰ ਵੀ ਕਿਹਾ ਜਾਂਦਾ, ਪਰ ਮੈਂ ਬੇਨਤੀ ਕਰੂੰਗਾ ਇਹ ਸਰਕਾਰ ਦੇ ਦਿੱਤੇ ਹੋਏ ਨਾਂ ਆ। ਠੀਕ ਹੈ। ਜਿਵੇਂ ਸਾਡਾ ਇਹ 1984 ਦੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਹਮਲਾ, ਸ੍ਰੀ ਦਰਬਾਰ ਸਾਹਿਬ ਤੇ ਹਮਲਾ ਵਾ, ਇਹਨੂੰ ਆਪਾਂ ਤੀਜਾ ਘੱਲੂਘਾਰਾ ਹੀ ਕਹਿ ਸਕਦੇ। ਪਹਿਲਾ ਘੱਲੂਘਾਰਾ ਸ਼ੰਭ ਕਾਹਨੂੰਵਾਨ ਸ਼ਹੀਦਾਂ ਦਾ, ਠੀਕ ਹੈ, ਦੂਸਰਾ ਜਿਹੜਾ ਵੱਡਾ ਘੱਲੂਘਾਰਾ ਵੀ ਦੂਸਰਾ ਘੱਲੂਘਾਰਾ ਕਹਿ ਦਿੰਦੇ ਹਾਂ ਆਪਾਂ, 35,000 ਦੇ ਕਰੀਬ ਸਿੱਖ ਸਿੰਘਣੀਆਂ ਸ਼ਹੀਦ ਹੋਏ, ਤੀਜਾ ਘੱਲੂਘਾਰਾ ਆਪਾਂ ਇਹਨੂੰ ਜਿਹੜਾ ਨਾਂ ਸਿੱਖ ਕੌਮ ਨੇ ਸਿੱਖ ਪੰਥ ਨੇ ਦਿੱਤਾ, ਜਿਹੜਾ ਆਪਰੇਸ਼ਨ ਬਿਲੂ ਸਟਾਰ ਆ ਜਾਂ ਸਾਕਾ ਨੀਲਾ ਤਾਰਾ, ਇਹ ਸਰਕਾਰ ਦਾ ਨਾਂ ਦਿੱਤਾ ਹੋਇਆ ਵਾ। ਹਾਂਜੀ, ਉਸ ਵਿੱਚ ਅਖਬਾਰਾਂ ਜਿੱਦਾਂ ਹੀ ਆਉਂਦਾ ਸੀ ਨਾ, ਹਾਂ, ਜਿਹੜੀ ਫੌਜੀ ਕਾਰਵਾਈ, ਜਿਵੇਂ 1984 ਦਾ ਕਤਲੇਆਮ ਆ, ਸਿੱਖ ਜੀਨੋਸਾਈਡ ਆ ਦਿੱਲੀ ਦੇ ਵਿੱਚ ਤੇ ਹੋਰ ਥਾਵਾਂ ਤੇ, ਉਹਨੂੰ ਦਿੱਲੀ ਦੰਗੇ ਕਹਿੰਦੇ ਆ, ਇਹ ਸਰਕਾਰੀ ਜਾਂ ਮੀਡੀਆ ਦਾ ਨਾਂ ਦਿੱਤਾ ਹੋਇਆ ਦਿੱਲੀ ਦੰਗੇ। ਠੀਕ ਹੈ। ਜਿਹੜੇ ਦੰਗੇ ਹੁੰਦੇ ਆ ਉਹ ਦੋ ਜਦੋਂ ਧਿਰ ਆਪਸ ਵਿੱਚ ਲੜਦੀਆਂ, ਦੋ ਫਿਰਕੇ ਲੜਦੇ ਆ ਤੇ ਦੰਗਾ ਫਸਾਦ ਹੁੰਦਾ, ਇੱਕ ਦੂਜੇ ਦੇ ਸੱਟਾਂ ਲੱਗਦੀਆਂ ਜਾਂ ਮਾਰ ਮਰੀਆ ਹੁੰਦਾ, ਵੱਢ ਟੁੱਕ ਹੁੰਦੀ, ਉਹਨੂੰ ਦੰਗੇ ਫਸਾਦ ਕਿਹਾ ਜਾ ਸਕਦਾ। ਠੀਕ ਹੈ। ਪਰ ਜਿਹੜਾ 1984 ਦਾ ਇੰਦਰਾ ਗਾਂਧੀ ਦੇ ਮਰਡਰ ਤੋਂ ਬਾਅਦ ਹੋਇਆ ਉਹ ਸਿੱਖ ਜੀਨੋਸਾਈਡ ਆ, ਸਿੱਖ ਕਤਲੇਆਮ ਆ, ਠੀਕ ਹੈ, ਉਹਨੂੰ ਵੀ ਅਸੀਂ ਜਿਹੜਾ ਸਰਕਾਰੀ ਨਾਂ ਦਿੱਲੀ ਦੰਗੇ ਨਹੀਂ ਕਹਿ ਸਕਦੇ, ਉਹ ਦਿੱਲੀ ਕਤਲੇਆਮ ਆ, ਬੜੀ ਸੋਚੀ ਸਮਝੀ ਸਾਜਿਸ਼ ਦੇ ਤਹਿਤ ਉਹ ਕਤਲੇਆਮ ਹੋਇਆ ਸੀਗਾ।
ਠੀਕ ਹੈ ਅੱਜ ਕੇਵਲ ਸਿੱਖ ਕੌਮ ਹੀ ਨਹੀਂ ਅੱਜ ਸਿਆਸੀ ਪਾਰਟੀਆਂ ਵੀ ਇਸ ਗੱਲ ਨੂੰ ਮੰਨ ਰਹੀਆਂ ਨੇ ਭਾਵੇਂ ਵੱਖਰੀ ਗੱਲ ਆ ਕਿ ਉਹਨਾਂ ਦੇ ਸਿਆਸੀ ਮੁਫਾਦ ਹੁੰਦੇ ਆ ਹਾਂਜੀ ਪਾਰਟੀ ਜਿਹੜੇ ਹੁੰਦੇ ਆ ਉਹ ਸਿਆਸੀ ਮੁਫਾਦ ਉਹਨਾਂ ਨੇ ਆਪਣੇ ਸਿਆਸੀ ਵੋਟਾਂ ਦਾ ਜਿਹੜਾ ਹੈਗਾ ਉਹ ਜੋੜ ਤੋੜ ਦੇਖਣਾ ਹੁੰਦਾ ਤੇ ਅੱਜ ਉਹ 84 ਦੇ ਕਤਲੇਆਮ ਨੂੰ ਜਿਵੇਂ ਬੀਜੇਪੀ ਸਰਕਾਰ ਕੇਂਦਰ ਦੇ ਵਿੱਚ ਭਾਰਤ ਵਿੱਚ ਕੰਮ ਕਰ ਰਹੀ ਆ ਨਰਿੰਦਰ ਮੋਦੀ ਦੀ ਸਰਕਾਰ ਆ ਭਾਰਤੀ ਜਨਤਾ ਪਾਰਟੀ ਦੀ ਹਾਂਜੀ ਦੂਸਰੀ ਵਾਰ ਰਿਪੀਟ ਕੀਤਾ ਵਾ 5 ਸਾਲ ਪਹਿਲਾਂ ਰਾਜ ਕੀਤਾ ਹੁਣ 5 ਸਾਲਾਂ ਲਈ ਫੇਰ ਹਨਾ ਹਾਂਜੀ ਉਹਨਾਂ ਨੇ ਵੀ ਇਸ ਗੱਲ ਨੂੰ ਕਿਹਾ ਕਿ ਬੜੀ ਸਮਝੀ ਸੋਚੀ ਸਮਝੀ ਸਾਜਿਸ਼ ਦੇ ਤਹਿਤ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਸੀ ਭਾਵੇਂ ਉਹਨਾਂ ਦਾ ਸਿਆਸੀ ਜੋੜ ਤੋੜ ਹੋਵੇ ਪਰ ਨਰਿੰਦਰ ਮੋਦੀ ਨੇ ਵੀ ਭਾਰਤੀ ਜਨਤਾ ਪਾਰਟੀ ਬੀਜੇਪੀ ਨੇ ਵੀ ਕਿਹਾ ਵੀ ਕਾਂਗਰਸ ਨੇ ਕਤਲੇਆਮ ਕੀਤਾ ਸੀ ਹਾਂਜੀ ਤੇ ਤਾਂ ਹੀ ਉਹਨਾਂ ਨੇ ਜਿਵੇਂ ਸੱਜਣ ਕੁਮਾਰ ਨੂੰ ਸਜ਼ਾ ਦੇ ਵਿੱਚ ਜਿਹੜਾ ਹੁਣ ਸੱਜਣ ਕੁਮਾਰ ਨੂੰ ਸਜ਼ਾ ਹੋਈ ਹੈ ਕਿੰਨੇ ਸਾਲਾਂ ਬਾਅਦ ਹਾਂਜੀ ਉਹਨੂੰ ਜ਼ਮਾਨਤ ਵੀ ਜਿਹੜੀ ਆ ਉਹ ਨਹੀਂ ਮਿਲ ਰਹੀ ਸੱਜਣ ਕੁਮਾਰ ਨੂੰ ਠੀਕ ਭਾਵੇਂ ਕਿ ਵੱਖਰੀ ਗੱਲ ਆ ਕਿ ਕਾਂਗਰਸ ਦਾ ਰਾਜ ਰਿਹਾ ਲੰਮਾ ਸਿਮਾ ਤੇ ਉਹਨਾਂ ਨੇ ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਨੂੰ ਉੱਚੇ ਅਹੁਦੇ ਦਿੱਤੇ ਐਚ ਕੇ ਐਲ ਭਗਤ ਨੂੰ ਜਿਹੜਾ ਆਪਣੀ ਮੌਤ ਤੇ ਮਰ ਗਿਆ ਹਰਕਿਸ਼ਨ ਲਾਲ ਜਿਹੜਾ ਭਗਤ ਸੀਗਾ ਜਿਹਦਾ ਨਾਮ ਤੇ ਪਰ ਅੱਜ ਸਰਕਾਰ ਨੇ ਨਰਿੰਦਰ ਮੋਦੀ ਦੀ ਸਰਕਾਰ ਨੇ ਵੀ ਇਸ ਗੱਲ ਨੂੰ ਜਿਹੜਾ ਉਹਨਾਂ ਦੀ ਪਾਰਟੀ ਨੇ ਭਾਰਤੀ ਜਨਤਾ ਪਾਰਟੀ ਨੇ ਵੀ ਕਿਹਾ ਵੀ ਇਹ ਸਿੱਖ ਕਤਲੇਆਮ ਹਨਾ ਠੀਕ ਭਾਵੇਂ ਉਹਨਾਂ ਦਾ ਸਿਆਸੀ ਜੋੜ ਤੋੜੀ ਆ ਮੈਂ ਪਹਿਲਾਂ ਬੇਨਤੀ ਕਰ ਦਿੱਤੀ ਆ ਹਾਂਜੀ ਹਾਂਜੀ ਇਸ ਗੱਲ ਨੂੰ ਉਹਨਾਂ ਨੇ ਵੀ ਕਿਹਾ ਵੀ ਇਹ ਦੰਗੇ ਨੀ ਕਤਲੇਆਮ ਆ ਤੇ ਦਿੱਲੀ ਜਿਹੜਾ ਮੈਂ ਸਮਝਦਾ ਇਸੇ ਤਰ੍ਹਾਂ ਜਿਹੜਾ ਇਹ ਆਪਰੇਸ਼ਨ ਬਲੂ ਸਟਾਰ ਸਾਕਾ ਨੀਲਾ ਤਾਰਾ ਇਹ ਸਰਕਾਰ ਦਾ ਨਾਮ ਦਿੱਤਾ ਪਰ ਸਿੱਖਾਂ ਨੇ ਇਹਨਾਂ ਨੂੰ ਸਿੱਖ ਘੱਲੂਘਾਰਾ ਤੀਜੇ ਘੱਲੂਘਾਰੇ ਵਜੋਂ ਜਾਣਿਆ ਵੀ ਇਹ ਬੜੀ ਸੋਚੀ ਸਮਝੀ ਸਾਜਿਸ਼ ਦੇ ਤਹਿਤ ਜਦੋਂ ਸਿੱਖਾਂ ਨੇ ਸਿੱਖ ਹੱਕਾਂ ਦੀ ਗੱਲ ਕੀਤੀ ਜੋ 1947 ਵੇਲੇ ਸਿੱਖ ਆਗੂਆਂ ਨੇ ਜੋ ਫੈਸਲਾ ਕੀਤਾ ਸੀਗਾ ਭਾਰਤ ਵਿੱਚ ਰਹਿਣ ਦਾ ਇੱਧਰ ਉੱਧਰ ਪਾਕਿਸਤਾਨ ਵਿੱਚ ਨਹੀਂ ਗਏ ਇੱਧਰ ਰਹਿਣ ਦਾ ਬੜੀ ਤਬਾਹੀ ਵੀ ਝੱਲੀ ਭਰੀਆਂ ਟ੍ਰੇਨਾਂ ਪਾਕਿਸਤਾਨ ਵਾਲੇ ਪਾਸਿਓਂ ਇੱਧਰ ਆਈਆਂ ਇੱਧਰੋਂ ਉੱਧਰ ਗਈਆਂ ਬੜਾ ਵੱਡੀ ਤਬਾਹੀ ਜਿਹੜੀ ਆ ਸਾਡੀ ਪੰਜਾਬੀਆਂ ਨੇ ਖਾਸ ਕਰ ਸਿੱਖ ਕੌਮ ਨੇ ਪੰਥ ਨੇ ਪੰਜਾਬ ਨੇ ਝੱਲੀ ਸੀ ਹਾਂਜੀ ਤੇ ਜੋ ਉਸ ਵੇਲੇ ਵਾਅਦੇ ਹੋਏ ਸੀਗੇ ਚਾਹੇ ਉਹ ਮੌਕੇ ਦੇ ਜਿਹੜਾ ਉਸ ਵੇਲੇ ਲੀਡਰ ਸੀ ਮਹਾਤਮਾ ਗਾਂਧੀ ਜਾਂ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਬਣਿਆ ਪਰ ਉਹਨਾਂ ਨੇ ਜੋ ਕਿਹਾ ਸੀਗਾ ਹਾਂਜੀ ਕਲਕੱਤੇ ਵਾਲੀ ਕਾਨਫਰੰਸ ਵਿੱਚ ਵੀ ਕਿਹਾ ਸੀਗਾ ਕਿ ਸਿੱਖ ਜਿਹੜਾ ਹੈਗਾ ਉਹ ਆਪਣਾ ਇੱਕ ਇਹਨਾਂ ਨੂੰ ਵੱਖਰਾ ਖਿੱਤਾ ਦਿੱਤਾ ਜਾਊ ਜਿੱਥੇ ਆਜ਼ਾਦੀ ਦਾ ਸਨਿਗ ਮਾਣ ਸਕਣਗੇ ਔਰ ਜੇਕਰ ਅਸੀਂ ਆਪਣੇ ਕਹੇ ਤੋਂ ਮੁੱਕਰਾਂਗੇ ਤਾਂ ਸਿੱਖ ਤਲਵਾਰ ਨਾਲ ਲੈਣਾ ਜਾਣਦੇ ਆ ਹਨਾ ਠੀਕ ਹੈ ਬਾਅਦ ਵਿੱਚ ਉਹਨਾਂ ਨੇ ਕਿਹਾ ਸੀ ਵੀ ਇਹ ਸਿੱਖ ਜਰਾਇਮ ਪੇਸ਼ਾ ਕੌਮ ਹੈ ਇਹਨਾਂ ਦਾ ਖਿਆਲ ਰੱਖਿਆ ਜਾਵੇ ਜਿਹੜੀ ਗੱਲ ਬਾਅਦ ਵਿੱਚ ਸਰਦਾਰ ਕਪੂਰ ਸਿੰਘ ਨੇ ਜਿਹੜੀ ਸੀ ਬਾਹਰ ਦੱਸੀ ਸੀ ਉਹ IAS ਆਫੀਸਰ ਸੀ ਤੇ ਜੋ ਸਰਕਾਰੀ ਜਿਹੜਾ ਸਰਕੂਲਰ ਜਾਰੀ ਹੋਇਆ ਸੀ ਜੋ ਹੁਕਮ ਜਾਰੀ ਹੋਏ ਨੇ ਬਾਹਰ ਦੱਸੇ ਬਾਅਦ ਵਿੱਚ ਉਹਨਾਂ ਨੂੰ ਬੜਾ ਸੰਤਾਪ ਹਟਾਉਣਾ ਪਿਆ ਜਿਹੜੇ ਸਿੱਖਾਂ ਦੇ ਰੋਸ਼ਨ ਦਿਮਾਗ ਸੀ ਸਰਦਾਰ ਕਪੂਰ ਸਿੰਘ IAS ਮੈਂ ਇਹ ਕਹਿਣਾ ਚਾਹੁੰਦਾ ਇਹ ਜਿਹੜੇ ਹਾਲਾਤ ਸੀ ਸਿੱਖ ਹੱਕਾਂ ਲਈ ਫਿਰ ਚੱਲਦੀ ਚੱਲਦੀ ਗੱਲ ਜਿਹੜੀ 1978 ਦੇ 78 ਤੋਂ ਪਹਿਲਾਂ ਜਦੋਂ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੀ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਹਾਂਜੀ ਉਸ ਵੇਲੇ ਜਿਹੜੇ ਨਕਲੀ ਨਿਰੰਕਾਰੀ ਸੀ ਇੱਕ ਜਿਹੜੇ ਅਸਲੀ ਨਿਰੰਕਾਰੀ ਸੀ ਜਿਹੜੇ ਗੁਰੂ ਘਰ ਦਾ ਬੜਾ ਸਤਿਕਾਰ ਕਰਦੇ ਸੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਤੇ ਜਿਹੜੇ ਨਕਲੀ ਨਿਰੰਕਾਰੀ ਸੀ ਜਿਹੜੇ ਉਸ ਅਸਲ ਨਿਰੰਕਾਰੀ ਗੁਰਦੁਆਰੇ ਚ ਕੀਰਤਨੀਆਂ ਸੀ ਸ਼ਾਇਦ ਬੂਟਾ ਸਿੰਘ ਤੇ ਉਹਨੂੰ ਸ਼ਰਾਬ ਪੀਣ ਕਰਕੇ ਕੱਢਤਾ ਤੇ ਉਹਨਾਂ ਨੇ ਰਲ ਕੇ ਜਿਹੜਾ ਵੱਖਰਾ ਡੇਰਾ ਬਣਾ ਲਿਆ ਹਾਂਜੀ ਤੇ ਡੇਰਾ ਬਣਾ ਕੇ ਆਪਦਾ ਪ੍ਰਚਾਰ ਪ੍ਰਸਾਰ ਸ਼ੁਰੂ ਕਰ ਦਿੱਤਾ ਸੀ ਨਕਲੀ ਨਿਰੰਕਾਰੀਆਂ ਨੇ ਤੇ ਉਹ ਗੁਰੂ ਗ੍ਰੰਥ ਪੰਥ ਦੇ ਖਿਲਾਫ ਜਿਹੜੀ ਸੀ ਵਿਚਾਰਧਾਰਾ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਸੀ ਤੇ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਨੂੰ ਕੰਡੈਮ ਕਰਦੇ ਸੀ ਇੱਕ ਟਕਰਾਅ ਦੀ ਸਥਿਤੀ ਜਿਹੜੀ ਸੀ ਪ੍ਰਚਾਰ ਦੌਰਾਨ ਟਕਰਾਅ ਦੀ ਸਥਿਤੀ ਬਣੀ ਸੀ ਜਿਹੜੀ ਬਾਅਦ ਵਿੱਚ 1978 ਦੇ ਵਿੱਚ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਚੜ੍ਹਾਈ ਕਰਨ ਤੋਂ ਬਾਅਦ ਸੱਚਖੰਡ ਗਮਨ ਤੋਂ ਬਾਅਦ ਜਦੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮੁਖੀ ਬਣੇ ਅੱਛਾ ਜੀ ਉਦੋਂ ਬਾਅਦ ਵਿੱਚ ਜਿਹੜੀ ਸੀ ਇਹ ਸਾਹਮਣੇ ਆਈ 1978 ਵੇਲੇ ਹਾਂਜੀ ਉਹ ਜਿਹੜੀਆਂ ਇਹ ਜਿਹੜੀਆਂ ਸਾਰੀਆਂ ਗੱਲਾਂ ਸੀ ਵੀ ਸਿੱਖਾਂ ਦੇ ਨਾਲ ਜਿਹੜਾ ਹੈਗਾ ਉਹ ਦੋਹਰੇ ਕਾਨੂੰਨ ਦੇ ਮਾਪਦੰਡ ਵਰਤੇ ਜਾਂਦੇ ਆ ਜਿਹੜੇ ਸਿੱਖ ਵਿਰੋਧੀ ਉਹਨਾਂ ਨੂੰ ਸ਼ਹਿ ਦਿੱਤੀ ਜਾਂਦੀ ਆ ਸਿੱਖਾਂ ਦੇ ਹੱਕਾਂ ਨੂੰ ਲਤਾੜਿਆ ਜਾ ਰਿਹਾ 2 ਨੰਬਰ ਦੇ ਸ਼ਹਿਰੀ ਬਣਾਇਆ ਜਾ ਰਿਹਾ ਜੋ ਸੰਤਾਂ ਨੇ ਗੱਲਾਂ ਕੀਤੀਆਂ ਸੀ ਦਰਬਾਰ ਸਾਹਿਬ ਦੇ ਵਿੱਚ ਇੱਕ ਟਰਾਂਸਮੀਟਰ ਰੇਡੀਓ ਦਾ ਲਾਇਆ ਜਾਵੇ ਪੂਰੀ ਦੁਨੀਆਂ 'ਚ ਕੀਰਤਨ ਸੁਣਿਆ ਜਾਵੇ ਜਾਂ ਜਿਹੜੀਆਂ ਰੇਲਾਂ ਨੇ ਉਹਨਾਂ ਸੱਚਖੰਡ ਐਕਸਪ੍ਰੈਸ ਕੋਈ ਨਾਂ ਦਰਬਾਰ ਸਾਹਿਬ ਐਕਸਪ੍ਰੈਸ ਇੱਦਾਂ ਰੱਖਿਆ ਜਾਵੇ ਜਿਹੜੇ ਸਿੱਖਾਂ ਦੇ ਹੱਕ ਆ ਬਰਾਬਰ ਦੇ ਹੱਕ ਦਿੱਤੇ ਜਾਣ ਇਹ ਜਿਹੜੀਆਂ ਸਾਰੀਆਂ ਗੱਲਾਂ ਸੀਗੀਆਂ ਸਿੱਖ ਹੱਕਾਂ ਦੀ ਜਦੋਂ ਪਰ ਜਿਹੜਾ ਉਹ ਸਮੇਂ ਦੇ ਹਾਲਾਤ ਸੀਗੇ ਕੁਝ ਆਪਣੇ ਜਿਹੜੇ ਲੀਡਰ ਸੀਗੇ ਉਹਨਾਂ ਨੂੰ ਇਹ ਲੱਗ ਗਿਆ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਚੜ੍ਹਤ ਹੋ ਰਹੀ ਹੈ ਇਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਲਤਾੜਿਆ ਜਾਵੇ ਪਸਾਹ ਸਿੱਟਿਆ ਜਾਵੇ ਆਪ ਲੀਡਰ ਬਣਿਆ ਜਾਵੇ
ਹਾਂਜੀ ਉਹਨਾਂ ਨੇ ਦਿੱਲੀ ਦੇ ਨਾਲ ਜਿਵੇਂ ਗੰਢ ਸੰਢ ਕੀਤੀ, ਸਮਝੌਤੇ ਕੀਤੇ, ਦਰਬਾਰ ਸਾਹਿਬ ਦੇ ਉੱਤੇ ਅਟੈਕ ਦੀ ਮਨਜ਼ੂਰੀ ਵਾਸਤੇ ਉਹਨਾਂ ਨੇ ਆਪਣੀ ਸਹਿਮਤੀ ਦਿੱਤੀ, ਚਿੱਠੀਆਂ ਲਿਖੀਆਂ, ਜੋ ਸਾਰਾ ਕੁਝ ਸਾਹਮਣੇ ਆਇਆ। ਹੁਣ ਕੁਝ ਵੀ ਉਹਲਾ ਨਹੀਂ ਆ, ਠੀਕ ਹੈ। ਕੁਝ ਹੁੰਦੀਆਂ ਨੇ ਗਲਤ ਗੱਲਾਂ ਇਲਜ਼ਾਮਬਾਜ਼ੀ ਦੀਆਂ, ਕੁਝ ਹੁੰਦੇ ਨੇ ਸਬੂਤ ਸਾਹਮਣੇ ਆਉਣੇ। ਹਾਂਜੀ ਬਹੁਤ ਗੱਲਾਂ ਨੇ ਸਾਡੇ ਪੰਥ ਦੇ ਅੰਦਰ, ਇਲਜ਼ਾਮਬਾਜ਼ੀ ਵੀ ਬਹੁਤ ਹੁੰਦੀ ਆ, ਵੀ ਇੱਕ ਦੂਜੇ ਦੇ ਲੀੜੇ ਪਾੜਨੇ, ਇੱਕ ਦੂਜੇ ਨੂੰ ਜਿਹੜਾ ਹੈਗਾ ਬਦਨਾਮ ਕਰਨਾ, ਲੱਤਾਂ ਖਿੱਚਣੀਆਂ ਜਾਣ ਬੁੱਝ ਕੇ ਕਿਸੇ ਨੂੰ ਪਿੱਛੇ ਛੱਡਣ ਵਾਸਤੇ, ਇਹ ਵੀ ਬਹੁਤ ਕੁਝ ਹੁੰਦਾ। ਪਰ ਜੋ ਅਸਲੀਅਤ ਜਿਹੜੀ ਸਾਹਮਣੇ ਆਈ ਆ, ਹਾਂਜੀ, ਕਿ ਉਹਨਾਂ ਦੀ ਸਹਿਮਤੀ ਸੀ ਵੀ ਸੰਤ ਜਰਨੈਲ ਸਿੰਘ ਦੀ ਚੜ੍ਹਤ ਨੂੰ ਰੋਕਿਆ ਜਾਵੇ, ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਚੜ੍ਹਤ ਇਹ ਸੀ ਵੀ ਉਹ ਸਿੱਖ ਹੱਕਾਂ ਦੀ ਗੱਲ ਕਰਦੇ, ਕੌਮ ਦੀ ਗੱਲ ਕਰਦੇ, ਨਿਰਲਾਲਚ ਕਰਦੇ, ਨਿਰਸਵਾਰਥ ਕਰਦੇ, ਨਡਾ ਕਰਦੇ ਸੀਗੇ। ਹਾਂਜੀ, ਉਸ ਸਮੇਂ ਜਿਹੜੇ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਸੀਗੇ ਬਣੇ ਸੀਗੇ ਕਿ ਉਹਨਾਂ ਨੇ ਸਿੱਖ ਹੱਕਾਂ ਦੀ ਗੱਲ ਕੀਤੀ, ਕੇਂਦਰ ਸਰਕਾਰ ਦੇਣਾ ਨਹੀਂ ਸੀ ਚਾਹੁੰਦੀ, ਉੱਥੋਂ ਜਿਹੜੇ ਹਾਲਾਤ ਸੀਗੇ ਫਿਰ ਮਾਰ ਧਾੜ ਵਾਲੇ ਪਾਸੇ ਚਲੇ ਗਏ। ਪਹਿਲਾਂ ਧਰਮ ਯੁੱਧ ਮੋਰਚਾ ਲੱਗਿਆ, ਗ੍ਰਿਫਤਾਰੀਆਂ ਦਿੱਤੀਆਂ, ਹਨਾ, ਹਾਂਜੀ, ਉਹਦੇ ਵਿੱਚ ਜਿਹੜਾ ਅਕਾਲੀ ਦਲ ਵੀ ਸ਼ਾਮਿਲ ਹੋਇਆ। ਪਾਣੀ ਦਾ ਮੋਰਚਾ ਸੀਗਾ, ਜਿਵੇਂ ਕਪੂਰੀ ਦਾ ਮੋਰਚਾ ਲੱਗਿਆ ਸੀਗਾ ਵੀ ਪੰਜਾਬ ਦਾ ਪਾਣੀ, ਪੰਜਾਬ ਦਾ ਪਹਿਲਾ ਹੱਕ ਆ ਪਾਸੇ ਨਾ ਦਿੱਤਾ ਜਾਵੇ, ਉਹ ਵੀ ਬਾਅਦ ਚ ਧਰਮ ਯੁੱਧ ਮੋਰਚੇ ਚ ਸ਼ਾਮਿਲ ਹੋਇਆ, ਹਨਾ। ਠੀਕ, ਇਹ ਸਾਰੀਆਂ ਗੱਲਾਂ ਜਿਹੜੀਆਂ ਸੀ ਇਸ ਗੱਲ ਦਾ ਕਾਰਨ ਬਣੀਆਂ, ਜੋ ਅਕਾਲ ਤਖ਼ਤ ਸਾਹਿਬ ਦੇ ਉੱਤੇ ਹਮਲਾ ਫਿਰ ਬੜੀ ਸੋਚੀ ਸਮਝੀ ਸਾਜਿਸ਼ ਦੇ ਤਹਿਤ ਸਿੱਖਾਂ ਨੂੰ ਸਬਕ ਸਿਖਾਉਣ, ਵੀ ਸਿੱਖ ਆਪਣੇ ਹੱਕਾਂ ਦੀ ਗੱਲ ਨਾ ਕਰਨ, ਆਜ਼ਾਦੀ ਦੀ ਗੱਲ ਨਾ ਕਰਨ, ਰਾਜ ਭਾਗ ਦੀ ਗੱਲ ਨਾ ਕਰਨ, ਬਰਾਬਰਤਾ ਦੀ ਗੱਲ ਨਾ ਕਰਨ। ਪਰ ਸਿੱਖਾਂ ਦੇ ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਪਹਿਲਾਂ ਵੀ ਸਿੱਖ ਰਾਜ ਰਿਹਾ ਜਿਹੜਾ ਅੱਜ ਦਾ ਭਾਰਤ ਹੈ, ਸ਼ਾਇਦ ਇਹਦੇ ਨਾਲੋਂ ਵੀ ਵੱਡਾ ਹੋਣਾ। ਸਿੱਖ ਰਾਜ ਕਿੱਥੇ ਅਫਗਾਨਿਸਤਾਨ ਤੇ ਕਿੱਥੇ ਚਾਈਨਾ ਤੱਕ, ਸਿੱਖ ਰਾਜ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਸੀਗੀਆਂ। ਅੱਜ ਵੀ ਜੇਕਰ ਇੱਕ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਚਾਈਨਾ ਦੇ ਵਿੱਚ ਗਏ ਸੀ ਦੌਰੇ ਤੇ ਉਹਨਾਂ ਨੇ ਉਹ ਜਤਾਇਆ ਵੀ ਆਹ ਜਿਹੜਾ ਇਲਾਕਾ ਇਹ ਭਾਰਤ ਦਾ ਇਲਾਕਾ ਵਾ, ਠੀਕ ਹੈ, ਭਾਰਤ ਨੂੰ ਦਿੱਤਾ ਜਾਵੇ। ਤੇ ਚਾਈਨਾ ਵਾਲਿਆਂ ਨੇ ਜਵਾਬ ਦਿੱਤਾ ਸੀ, ਵਾਜਪਾਈ ਸਾਹਿਬ ਇਹ ਖਾਲਸਾ ਰਾਜ ਦਾ ਹਿੱਸਾ ਰਿਹਾ, ਇਹ ਕਦੇ ਭਾਰਤ ਦਾ ਹਿੱਸਾ ਨਹੀਂ ਰਿਹਾ, ਠੀਕ ਹੈ, ਜਦੋਂ ਖਾਲਸਾ ਸਰਕਾਰ ਬਣੂਗੀ ਉਹ ਸਾਡੇ ਨਾਲ ਗੱਲ ਕਰਨਗੇ ਤੇ ਉਹਨਾਂ ਨੂੰ ਦਿੱਤਾ ਜਾ ਸਕਦਾ, ਤੁਹਾਨੂੰ ਨਹੀਂ। ਤੇ ਸਿੱਖ ਰਾਜ ਦੀਆਂ ਗੱਲਾਂ ਜਿਹੜੀਆਂ, ਸਿੱਖ ਰਾਜ ਏਡਾ ਵੱਡਾ ਸੀਗਾ, ਇੰਨਾ ਫੈਲਿਆ ਹੋਇਆ ਸੀਗਾ ਕਿ ਸਿੱਖਾਂ ਨੇ ਰਾਜ ਭਾਗ ਕੀਤਾ, ਗੁਰੂ ਸਾਹਿਬ ਨੇ ਸਿਧਾਂਤ ਵੀ ਦਿੱਤੇ ਆ, ਰਾਜ ਬਿਨਾਂ ਨਾ ਧਰਮ ਚੱਲੇ, ਨਾ ਧਰਮ ਬਿਨਾਂ ਸਭ ਦਲੇ ਮਲੇ ਹੈ, ਔਰ ਰਾਜ ਕਰੇਗਾ ਖਾਲਸਾ ਆਕੀ ਰਹੇ, ਨਾ ਕੋਏ ਖੁਆਰ ਹੋਏ, ਸਭ ਮਿਲਾਂਗੇ ਬਜੇ ਸ਼ਰਨ ਜੋ ਹੋਏ। ਤੇ ਸਰਕਾਰ ਜਿਹੜੀ ਸੀ ਇਸ ਗੱਲ ਤੋਂ ਰੋਕਣਾ ਚਾਹੁੰਦੀ ਸੀ, ਕੇਂਦਰ ਸਰਕਾਰ। ਤੇ ਤੁਹਾਨੂੰ ਪਤਾ ਤ੍ਰਿਆ ਹੱਠ, ਜਿੱਥੇ ਰਾਜ ਹੱਠ, ਬਾਲ ਹੱਠ, ਤ੍ਰਿਆ ਹੱਠ ਧਰਮ ਗ੍ਰੰਥਾਂ ਚ ਮੰਨਿਆ ਵੀ ਬਾਲਕ ਦਾ ਹੱਠ ਵੀ ਬੜਾ ਹੁੰਦਾ ਜੇ ਬਾਲਕ ਜਿੱਦ ਕਰ ਲੇ, ਰਾਜ ਦਾ ਹੱਠ ਬੜਾ ਹੁੰਦਾ ਤੇ ਤ੍ਰਿਆ ਦਾ ਔਰਤ ਦਾ ਹੱਠ ਵੀ ਬੜਾ ਹੁੰਦਾ, ਠੀਕ ਹੈ। ਇਸੇ ਤਰੀਕੇ ਨਾਲ ਔਰਤ ਦਾ ਰਾਜ ਸੀਗਾ, ਤ੍ਰਿਆ ਹੱਠ ਜਿਹੜਾ ਸੀਗਾ ਉਹਦੇ ਸਾਹਮਣੇ, ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਰਾਜ ਦੀਆਂ ਉਹ ਸਬਕ ਸਿਖਾਉਣਾ ਚਾਹੁੰਦੇ, ਸਿੱਖਾਂ ਨੂੰ ਦੇਣਾ ਕੁੱਝ ਨਹੀਂ ਸੀ ਚਾਹੁੰਦੇ। ਇਸ ਕਾਰਨ ਕਰਕੇ ਉਹਨਾਂ ਕਿਹਾ ਇਹਨਾਂ ਨੂੰ ਦਬਾਓ, ਲਤਾੜੋ, ਇਹਨਾਂ ਤੇ ਹਮਲਾ ਕਰੋ। ਤੇ ਇਹ ਪਹਿਲੀ ਵਾਰ ਸ਼ਾਇਦ ਦੁਨੀਆਂ ਚ ਹੋਇਆ ਸੀ ਕਿ ਕਿਸੇ ਵੀ ਦੇਸ਼ ਦੀ ਫੌਜ ਆਪਣੇ ਦੇਸ਼ ਦੇ ਲੋਕਾਂ ਦੀ ਹਾਜ਼ਤ ਲਈ ਹੁੰਦੀ ਆ, ਆਪਣੇ ਦੇਸ਼ ਦੇ ਲੋਕਾਂ ਤੇ ਹਮਲਾ ਕਰਨ ਲਈ ਨਹੀਂ ਹੁੰਦੀ। ਠੀਕ, ਕਿਸੇ ਵੀ ਦੇਸ਼ ਦੀ ਫੌਜ ਆਪਣੇ ਦੇਸ਼ ਦੇ ਵਸ਼ਿੰਦਿਆਂ ਦੇ ਧਰਮ ਅਸਥਾਨਾਂ ਤੇ ਤੋਪਾਂ ਟੈਂਕਾਂ ਨਾਲ ਹਮਲਾ ਨਹੀਂ ਕਰਦੀ, ਠੀਕ ਹੈ। ਪਰ ਇਹ ਨਵੀਂ ਪਹਿਲੀ ਸ਼ਾਇਦ ਇਹ ਗੱਲ ਸੀ ਸੰਸਾਰ ਦੇ ਅੰਦਰ ਕਿ ਇਸ ਉਸ ਭਾਰਤ ਦੇਸ਼ ਦੀ ਫੌਜ ਨੇ ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਕੁਰਬਾਨੀਆਂ ਸਿੱਖ ਪੰਥ ਨੇ ਦਿੱਤੀਆਂ। ਮੈਂ ਅਕਸਰ ਅੰਕੜੇ ਸਾਂਝੇ ਕਰਦਾ ਹੁੰਦਾ ਜਿਹੜੇ ਕਿ ਭਾਰਤ ਸਰਕਾਰ ਦੇ ਵੱਲੋਂ ਛਪੀ ਹੋਈ ਇਤਿਹਾਸ ਦੀ ਬੁੱਕ ਵਿੱਚ ਹੈ, ਭਾਰਤ ਸਰਕਾਰ ਦੇ ਅੰਕੜੇ ਆ, ਇਹ ਕਿਸੇ ਹੋਰ ਦੇ ਨਹੀਂ ਆ, ਆਪਣੇ ਬਣਾਏ ਹੋਏ ਨਹੀਂ ਆ, ਕਿ ਜੇ ਭਾਰਤ ਦੀ ਆਜ਼ਾਦੀ ਵਾਸਤੇ 121 ਬੰਦੇ ਫਾਂਸੀ ਚੜ੍ਹੇ ਤਾਂ ਉਹਨਾਂ ਚ 93 ਸਿੱਖ ਸੀਗੇ, ਠੀਕ ਹੈ, 93 ਸਿੱਖ ਸੀਗੇ। ਜੇਕਰ ਭਾਰਤ ਦੀ ਆਜ਼ਾਦੀ ਦੇ ਵਾਸਤੇ 1300 ਭਾਰਤੀ ਸ਼ਹੀਦ ਹੋਇਆ ਜਲਿਆਂ ਵਾਲੇ ਬਾਗ ਚ, ਉਹਦੇ ਚ 799 ਸਿੱਖ ਸੀਗੇ, ਠੀਕ। ਜੇ ਭਾਰਤ ਦੀ ਆਜ਼ਾਦੀ ਵਾਸਤੇ 2646 ਬੰਦੇ ਕਾਲੇ ਪਾਣੀ ਗਏ, ਉਮਰ ਕੈਦਾਂ ਕੱਟੀਆਂ, ਤੇ ਉਹਦੇ ਚ 2147 ਸਿੱਖ ਸੀਗੇ। ਜੇ ਅੰਗਰੇਜ਼ਾਂ ਦੇ ਟੋਡੀਆਂ ਮੁਖਬਰਾਂ ਗਦਾਰਾਂ ਨੂੰ ਸੋਧਣ ਦਾ ਕੰਮ ਸ਼ੁਰੂ ਹੋਇਆ ਦੁਆਬੇ ਦੀ ਧਰਤੀ ਤੋਂ, ਬੱਬਰ ਅਕਾਲੀ ਲਹਿਰ ਚੱਲੀ ਤੇ 500 ਬੱਬਰ ਅਕਾਲੀ ਸ਼ਹੀਦ ਹੋਇਆ, ਤੇ ਉਹ 500 ਦਾ 500 ਹੀ ਸਿੱਖ ਸੀਗਾ। ਜੇ ਕਾਮਾ ਗਾਟਾ ਮਾਰੂ ਦਾ ਜਹਾਜ਼ ਗਿਆ ਤੇ ਭਾਰਤ ਦੀ ਆਜ਼ਾਦੀ ਵਾਸਤੇ ਜਥੇਦਾਰ ਬਾਬਾ ਗੁਰਦਿੱਤ ਸਿੰਘ ਦੀ ਅਗਵਾਈ ਚ ਤੇ 113 ਭਾਰਤੀ ਗੋਲੀਆਂ ਮਾਰ ਕੇ ਬਜਬਜ ਘਾਟ ਤੇ ਸ਼ਹੀਦ ਕਰ ਦਿੱਤੇ, 67 ਸਿੱਖ ਸੀ ਉਹਨਾਂ ਦੇ ਵਿੱਚ, ਠੀਕ ਹੈ।
ਏਡੀ ਵੱਡੀ ਕੁਰਬਾਨੀ ਜਿਹੜੀ ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖਾਂ ਨੇ 90-99 ਦੇ ਕਰੀਬ ਜਿਹੜੇ ਕੂਕੇ ਸੀ ਤੋਪਾਂ ਦੇ ਨਾਲ, ਕੂਕੇ ਸਿੱਖ ਹੈ, ਹਾਂਜੀ, ਤੋਪਾਂ ਦੇ ਗੋਲਿਆਂ ਨਾਲ ਉਡਾ ਦਿੱਤੇ ਗਏ। ਇੱਕ ਛੋਟੇ ਜਿਹੇ ਕੱਦ ਦਾ ਸੀ, ਕਹਿੰਦੇ ਸੀ ਵੀ ਤੋਪ ਜਿਹੜੀ ਆ ਉਹਦਾ ਗੋਲਾ ਉੱਤਰ ਦੀ ਜਾਊ, ਤੇ ਉਹਨੇ ਹੇਠਾਂ ਇੱਟਾਂ ਰੱਖ ਕੇ ਉੱਚਾ ਹੋ ਕੇ ਉਹ ਕਹਿੰਦਾ ਸੀ ਹੁਣ ਤਾਂ ਮੈਂ ਗੋਲੇ ਦੇ ਬਰਾਬਰ ਆ ਗਿਆ ਨਾ ਤੋਪ ਦੇ ਮੂੰਹ ਤੇ, ਮੈਨੂੰ ਮੇਰਾ ਦੇਸ਼ ਆਜ਼ਾਦ ਚਾਹੀਦਾ, ਮੈਨੂੰ ਗੋਲੇ ਨਾਲ ਉਡਾ ਦਿਓ। ਤੇ ਇਹ ਵੀ ਇੱਕ ਵੱਖਰੀ ਮੈਂ ਸਮਝਦਾ ਵੀ ਖੋਜ ਦਾ ਮਿਸਾਜ ਆ। ਜਿਹੜੇ ਨਾਮਧਾਰੀ ਬਾਬਾ ਰਾਮ ਸਿੰਘ ਹੋਏ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਸਨ, ਠੀਕ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਰਧਾ ਰੱਖਦੇ ਹਨ, ਭੈਣੀ ਰਾਈਆਂ ਉਹਨਾਂ ਦਾ ਜਨਮ ਹੋਇਆ ਸੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ, ਗੁਰੂ ਗ੍ਰੰਥ ਸਾਹਿਬ ਦੇ ਸਿੱਖ ਸਨ। ਬਾਅਦ ਵਿੱਚ ਕਿਸ ਤਰ੍ਹਾਂ ਉਹ ਇੱਕ ਸੰਪਰਦਾ ਵੱਖਰੀ ਬਣ ਗਈ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਸੀਗਾ ਉਹ ਸਾਥੋਂ ਦੂਰ ਚਲੇ ਗਏ ਕਿ ਉਹਨਾਂ ਦੀਆਂ ਆਪਣੀਆਂ, ਉਹਨਾਂ ਨੇ ਅਰਦਾਸ ਵੀ ਆਪਣੀ ਬਣਾ ਲਈ, ਆਪਣੀਆਂ ਪਰੰਪਰਾਵਾਂ ਕੁਝ ਕਹਾਣੀਆਂ ਬਣਾ ਲਈਆਂ। ਪਰ ਜਿਹੜੇ ਨਾਮਧਾਰੀ ਬਾਬਾ ਰਾਮ ਸਿੰਘ ਸੀ, ਮੈਂ ਸਮਝਦਾ ਕਿ ਇਸ ਸੰਪਰਦਾ ਨੂੰ ਵੀ ਆਪਣੇ ਕਲਾਵੇ ਚ ਲੈਣ ਦੀ ਲੋੜ ਹੈ। ਜਿਹੜੀਆਂ ਸੰਪਰਦਾਵਾਂ ਸਾਡੇ ਧਰਮ ਚੋਂ ਪਾਸੇ ਗਈਆਂ ਨੇ ਨਾ, ਹਾਂਜੀ ਹਾਂਜੀ, ਅੱਜ ਸਾਨੂੰ ਕੱਟੜਤਾ ਦੀ ਕੁਹਾੜੀ ਨਾਲ ਹੋਰ ਦੂਰ ਨਹੀਂ ਕਰਨੇ ਚਾਹੀਦੇ, ਉਹਨਾਂ ਨੂੰ ਨੇੜੇ ਕਰਨਾ ਚਾਹੀਦਾ ਵਾ। ਜਿਹੜੀਆਂ ਸੰਪਰਦਾਵਾਂ ਦੂਰ, ਕੂਕਿਆਂ ਦਾ ਵੀ ਭਾਰਤ ਦੀ ਆਜ਼ਾਦੀ ਵਿੱਚ ਵੀ ਵੱਡਾ ਯੋਗਦਾਨ ਆ ਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਚ ਵੀ ਵੱਡਾ ਯੋਗਦਾਨ ਸੀ, ਇਹ ਬਾਅਦ ਵਿੱਚ ਕਿਸ ਤਰ੍ਹਾਂ ਸਾਥੋਂ ਦੂਰ ਚਲੇ ਗਏ, ਕੀ ਕੁਝ ਉਹਨਾਂ ਦੀਆਂ ਗਲਤੀਆਂ ਜਿਹੜੇ ਪੈਰੋਕਾਰ ਸੀ ਉਹਨਾਂ ਦੀਆਂ ਹੋਈਆਂ ਜਾਂ ਸਾਡੇ ਆਗੂਆਂ ਦੀਆਂ ਹੋਈਆਂ, ਅੱਜ ਇਹ ਵੀ ਇੱਕ ਖੋਜ ਦਾ ਮਥਾਜ ਆ ਕਿ ਅਸੀਂ ਕਿਸ ਤਰ੍ਹਾਂ ਉਹਨਾਂ ਨੂੰ ਆਪਣੇ ਕਲਾਵੇ ਚ ਲੈ ਕੇ ਮੁੜ ਗੁਰੂ ਗ੍ਰੰਥ ਪੰਥ ਦੇ ਰਾਹ ਤੇ ਲਿਆਉਣਾ। ਠੀਕ ਹੈ ਜੀ, ਉਹਨਾਂ ਤੋਂ ਇਲਾਵਾ ਹੋਰ ਵੀ ਜਿਹੜੇ ਸਾਡੇ ਤੋਂ ਸਾਡੇ ਵੀਰ ਦੂਰ ਗਏ ਆ, ਕੋਈ ਸੰਪਰਦਾਵਾਂ ਜਿਹੜੀਆਂ ਕੋਈ ਸੰਸਥਾਵਾਂ ਬਣੀਆਂ ਨੇ ਸਾਡੇ ਪੰਥ ਚੋਂ ਨਿਕਲੀਆਂ, ਅੱਜ ਗੁਰੂ ਗ੍ਰੰਥ ਪੰਥ ਦਾ ਪ੍ਰਕਾਸ਼ ਨਹੀਂ ਕਰਦੇ ਜਾਂ ਉਹਨਾਂ ਦੀ ਆਪਣੀ ਸ਼ਖਸੀ ਪੂਜਾ ਜਿਹੜੀ ਆ ਉੱਥੇ ਨਾਮਦਾਨ ਉਹਨਾਂ ਸ਼ੁਰੂ ਕੀਤੇ ਆ, ਉਹਨਾਂ ਨੂੰ ਕਿਸ ਤਰ੍ਹਾਂ ਪਿਆਰ ਦੇ ਨਾਲ ਅਸੀਂ ਆਪਣੇ ਕਲਾਵੇ ਚ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਲੈ ਕੇ ਆਉਣਾ। ਕਿਉਂਕਿ ਗੁਰੂ ਨਾਨਕ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਰਬ ਸਾਂਝੀ ਆ ਸਾਰੀ ਮਨੁੱਖਤਾ ਲਈ ਆ, ਸਾਰੇ ਸੰਸਾਰ ਲਈ ਆ, ਸਭ ਕਾਲੇ ਗੋਰੇ, ਸਭ ਅਮੀਰ ਗਰੀਬ, ਕੋਈ ਵੀ ਚਾਹੇ ਮੁਸਲਮਾਨ ਆ, ਬ੍ਰਾਹਮਣ ਆ, ਚਾਹੇ ਸਿੱਖ ਆ, ਈਸਾਈ ਆ, ਕੋਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੇ, ਸਤਿਗੁਰ ਦਾ ਉਪਦੇਸ਼ ਚੋਂ ਵਰਨਾ ਕੋ ਸਾਂਝਾ ਵਾ। ਠੀਕ ਹੈ, ਜਿਵੇਂ ਨਾਵਲ ਜੀਨ ਦੀ ਗੋਲੀ ਸਾਡੇ ਉੱਥੇ ਪੰਜਾਬ ਦੇ ਇੱਧਰ ਤਾਂ ਹੋਰ ਹੋਣਗੀਆਂ, ਜੇ ਮਾੜਾ ਜਿਹਾ ਬੁਖਾਰ ਹੋਵੇ, ਸਿਰ ਦੁਖਦਾ ਹੋਵੇ, ਕਹਿੰਦੇ ਨਾਵਲ ਜੀਨ ਦੀ ਗੋਲੀ ਦੇ ਦਿਓ, ਐਨਾ ਸਿੰਘ ਦੀ ਗੋਲੀ ਦੇ ਦਿਓ, ਤੇ ਉਹ ਕਦੇ ਇਹ ਨਹੀਂ ਵੇਖਦੀ ਵੀ ਖਾਣ ਵਾਲਾ ਸਿੱਖ ਆ, ਮੁਸਲਮਾਨ ਆ, ਈਸਾਈ ਆ, ਬੋਧੀ ਆ, ਜੈਨੀ ਆ, ਅਮੀਰ ਆ, ਗਰੀਬ ਆ, ਕਾਲਾ ਵਾ, ਗੋਰਾ, ਉਹਨੇ ਤਾਂ ਆਰਾਮ ਦੇਣਾ, ਉਹਨੇ ਬਿਮਾਰੀ ਦੂਰ ਕਰਨੀ ਆ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਾਤ ਗੋਤ ਧਰਮ ਨਹੀਂ ਦੇਖਦੀ, ਬਾਣੀ ਦਾ ਸਰਬ ਸਾਂਝਾ ਉਪਦੇਸ਼ ਆ ਤੇ ਸਾਰੇ ਸੰਸਾਰ ਲਈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਕਲਾਵੇ ਚ ਲੈ ਕੇ ਨੇੜੇ ਲਿਆਉਣਾ ਚਾਹੀਦਾ, ਤੇ ਜਿਹੜਾ ਉਹਨਾਂ ਦਾ ਵੀ ਵੱਡਾ ਯੋਗਦਾਨ ਆ ਨਾਮਧਾਰੀਆਂ ਦਾ ਉਸ ਵੇਲੇ ਭਾਰਤ ਦੀ ਆਜ਼ਾਦੀ ਲਈ, ਕੂਕੇ ਸਿੱਖ ਜਿਹੜੇ ਆ, ਇਹ ਸਾਰੇ ਕਰਕੇ ਮੈਂ ਬੇਨਤੀ ਕਰ ਰਿਹਾ ਸੀ ਵੀ ਏਡੀ ਵੱਡੀ ਕੁਰਬਾਨੀ ਭਾਰਤ ਦੀ ਆਜ਼ਾਦੀ ਵਾਸਤੇ ਜਿਹਨਾਂ ਦੀ ਹੋਵੇ, ਤੇ ਉਹਨਾਂ ਦੇ ਧਰਮ ਸਥਾਨ ਜਿਹੜਾ ਸਭ ਤੋਂ ਪਵਿੱਤਰ ਸਥਾਨ ਹੋਵੇ ਕੇਂਦਰੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਤੇ ਜਿਹੜਾ ਮਹਾਨ ਤਖ਼ਤ ਹੋਵੇ ਸ੍ਰੀ ਅਕਾਲ ਤਖ਼ਤ, ਅਕਾਲ ਦਾ ਤਖ਼ਤ ਗੁਰੂ ਸਾਹਿਬ ਦਾ ਆਪ ਰਚਿਆ ਹੋਇਆ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦਾ, ਉਹਦੇ ਤੇ ਆਪਣੇ ਦੇਸ਼ ਦੇ ਵਸਿੰਦਿਆਂ ਤੇ ਤੋਪਾਂ ਟੈਂਕਾਂ ਨਾਲ ਹਮਲਾ ਕਰ ਦੇਣਾ, ਇਹ ਸਬਕ ਸਿਖਾਉਣ ਦੀ ਨੀਤੀ ਸੀਗੀ। ਠੀਕ ਹੈ, ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ ਜਿਹੜੀ ਮੈਂ ਸਮਝਦਾ ਕਿ ਜਿਹੜਾ ਤੀਜਾ ਘੱਲੂ ਘਰ ਆ ਸਾਨੂੰ ਸਬਕ ਸਿਖਾਉਣ ਵਾਸਤੇ ਸਮੇਂ ਦੀ ਸਰਕਾਰ ਨੇ, ਔਰਤ ਦਾ ਰਾਜ ਸੀਗਾ ਤੇ ਉਹਨਾਂ ਨੇ ਇਹ ਜਿਹੜਾ ਵਰਤਾਰਾ ਜਿਹੜਾ ਵਰਤਾਇਆ ਇਹ ਬਹੁਤ ਹੀ ਮੰਦਭਾਗੀ। ਇਹ ਜਿਹੜਾ ਸਾਰੇ ਕਾਰਨ ਸੀਗੇ ਅਕਾਲ ਤਖ਼ਤ ਸਾਹਿਬ ਤੇ ਹਮਲਾ ਕਰਨ ਦੇ ਤੋਪਾਂ ਟੈਂਕਾਂ ਨਾਲ, ਪਹਿਲਾਂ ਉਹਨਾਂ ਦੇ ਦੇਖੋ ਤੁਸੀਂ ਇੱਕ ਪਾਸੇ ਉਹ ਗੱਲਬਾਤ ਦਾ ਰਾਹ ਬਣਾ ਰਹੇ, ਦੂਜੇ ਪਾਸੇ ਤਿਆਰੀਆਂ ਚਕਰਾਤਾਂ ਦੇ ਵਿੱਚ ਚੱਲ ਰਹੀਆਂ ਸੀਗੀਆਂ। ਠੀਕ ਹੈ, ਨਕਸ਼ੇ ਬਣਾ ਕੇ ਇਹ ਸਾਰਾ ਕੁਝ ਫੌਜ ਨੂੰ ਸਿਖਲਾਈ ਦਿੱਤੀ ਜਾ ਰਹੀ ਸੀ। ਇਹ ਸਾਰਾ ਕੁਝ ਜਿਹੜਾ ਹੈਗਾ ਇਹ ਸਿੱਖਾਂ ਨੂੰ ਸਬਕ ਸਿਖਾਉਣ ਲਈ, ਦਬਾਉਣ ਲਈ ਕਿ ਇਹਨਾਂ ਨੂੰ ਇੰਨਾ ਮਾਰਿਆ ਜਾਵੇ, ਨਸਲਕੁਸ਼ੀ ਕੀਤੀ ਜਾਵੇ, ਡਰਾਇਆ ਜਾਵੇ ਕਿ ਮੁੜ ਰਾਜ ਭਾਗ ਦੀ ਗੱਲ ਜਿਹੜੀ ਹੈ ਜਾਂ ਆਪਣੇ ਹੱਕਾਂ ਦੀ ਗੱਲ ਨਾ ਕਰਨ। ਹਾਂਜੀ ਸਿੰਘ ਸਾਹਿਬ ਜੀ, ਜਿਵੇਂ ਮਤਲਬ ਹਮਲਾ ਕਰਨ ਦੇ ਦਿਨ ਵੀ ਗਰਮੀਆਂ ਦੇ ਚੁਣਨੇ, ਫਿਰ ਉਹ ਦਿਨ ਮਤਲਬ ਜਦੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਸੀਗਾ, ਉਹ ਦਿਨਾਂ ਨੂੰ ਚੁਣਨਾ, ਇਹਦੇ ਪਿੱਛੇ ਵੀ ਕੋਈ ਗੱਲ ਹੋ ਸਕਦੀ ਹੈ, ਕੋਈ ਰਾਜ ਹੋ ਸਕਦਾ? ਦੇਖੋ ਬੜੀ ਵੱਡੀ ਸਾਜਿਸ਼ ਸੀਗੀ, ਉਹਨਾਂ ਨੇ ਉਹੀ ਦਿਨ ਚੁਣਿਆ, ਅੱਗੇ ਪਿੱਛੇ ਵੀ ਕਰ ਸਕਦੇ ਸੀ, ਪਰ ਉਹ ਜ਼ਿਆਦੇ ਸਿੱਖਾਂ ਨੂੰ ਥੋੜੇ ਸਮੇਂ ਚ ਜ਼ਿਆਦਿਆਂ ਨੂੰ ਮਾਰਨਾ ਚਾਹੁੰਦੇ ਸੀਗੇ। ਠੀਕ ਹੈ, ਉਹਨਾਂ ਨੇ ਤਾਂ ਕਰਕੇ ਜਿਹੜਾ ਸੀ ਨਾ ਉਹਨਾਂ ਸ਼ਰਧਾਲੂਆਂ ਨੂੰ ਬਖਸ਼ਿਆ, ਨਾ ਬੱਚਿਆਂ ਨੂੰ, ਨਾ ਬਜ਼ੁਰਗਾਂ ਨੂੰ ਬਖਸ਼ਿਆ। ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ ਸਿੰਘ ਸੀ, ਉਹਦਾ ਗਿਣਤੀ ਦੇ 250 ਸਿੰਘ ਸੀਗਾ ਅਕਾਲ ਤਖ਼ਤ ਸਾਹਿਬ ਤੇ,
ਤੇ ਬਾਕੀ ਜਿਹੜੇ ਕਈ ਵੀਰ ਕਹਿ ਦਿੰਦੇ ਆ ਕਿ ਅਕਾਲ ਤਖ਼ਤ ਸਾਹਿਬ ਦੇ ਸੰਤ ਭਿੰਡਰਾਂਵਾਲੇ ਬੈਠੇ ਤਾਂ ਹਮਲਾ ਕੀਤਾ, ਜਿਹੜੇ ਬਾਕੀ ਗੁਰਦੁਆਰੇ 37 ਦੇ ਕਰੀਬ ਗੁਰਦੁਆਰੇ ਸੀ ਉਹਨਾਂ ਚ ਕਿਹੜੇ ਸੰਤ ਭਿੰਡਰਾਂਵਾਲੇ ਬੈਠੇ ਸੀਗੇ, ਠੀਕ ਹੈ, ਉਹਨਾਂ ਤੇ ਵੀ ਹਮਲਾ ਕੀਤਾ ਗਿਆ ਉਹਨਾਂ ਗੁਰਦੁਆਰਿਆਂ ਗੁਰਧਾਮਾਂ ਤੇ। ਉਸ ਸਮੇਂ ਤੁਸੀਂ ਦੇਖੋ 84 ਵੇਲੇ ਤੁਸੀਂ ਹਰਿਦੁਆਰ ਦੇ ਵਿੱਚ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਜਿਹੜਾ ਮਲੀਆ ਮੇਟੀ ਕਰ ਦਿੱਤਾ, ਗੁਰੂ ਸਾਹਿਬ ਦਾ ਸਰੂਪ ਗ੍ਰੰਥੀ ਸਿੰਘ ਗੰਗਾ ਦੀ ਭੇਟਾ ਕਰ ਦਿੱਤੇ ਉਸ ਵੇਲੇ, ਤੇ ਗੁਰਦੁਆਰਾ ਢਾ ਕੇ ਪੱਧਰਾ ਕਰਤਾ ਜਿਹਦਾ ਆਪਾਂ ਸੰਘਰਸ਼ ਲੜਿਆ, ਤੇ ਅੱਜ ਤੱਕ ਜਿਹੜਾ ਗੁਰਦੁਆਰਾ ਸਾਹਿਬ ਹੋਂਦ ਚ ਨਹੀਂ ਆ ਸਕਿਆ। ਉੱਥੇ ਜਿਹੜੇ ਕੱਟੜਪੰਥੀ ਲੋਕ ਆ ਉਹ ਨਹੀਂ ਚਾਹੁੰਦੇ, ਭਾਵੇਂ ਸਮੇਂ ਦੀਆਂ ਸਰਕਾਰਾਂ ਤੋਂ ਅਸੀਂ ਸੰਘਰਸ਼ ਕਰਕੇ ਐਲਾਨ ਵੀ ਕਰਾ ਦਿੱਤਾ, ਜਿੱਥੇ ਕਿ ਪਹਿਲਾਂ ਕੋਈ ਆਫੀਸ਼ਲੀ ਤੌਰ ਤੇ ਮੰਨਦਾ ਹੀ ਨਹੀਂ ਸੀ ਵੀ ਇੱਥੇ ਗੁਰਦੁਆਰਾ। ਅਸੀਂ ਕਾਗਜ਼ ਵੀ ਸਾਹਮਣੇ ਰੱਖ ਤੇ ਸਾਰਾ ਕੁਝ ਰੱਖ ਦਿੱਤਾ, ਹੁਣ ਕੋਰਟ ਦਾ ਰਾਹ ਵੀ ਕਈ ਸਿੱਖਾਂ ਨੇ ਅਖਤਿਆਰ ਕੀਤਾ ਵਾ, ਪਰ ਅਸੀਂ ਮੁੱਖ ਮੰਤਰੀ ਹਰੀਸ਼ ਰਾਵਤ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ ਉੱਥੇ ਉੱਤਰਾਖੰਡ ਦੇ ਵਿੱਚ, ਹੁਣ ਮੁੜ ਬੀਜੇਪੀ ਦੀ ਸਰਕਾਰ ਆ, ਤੇ ਉੱਥੇ ਜਿਹੜਾ ਸੀਗਾ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦਾ ਐਲਾਨ ਆਫੀਸ਼ਲੀ ਤੌਰ ਤੇ ਕਰਾਤਾ ਸੀ ਵੀ ਇੱਥੇ ਗੁਰਦੁਆਰਾ ਗਿਆਨ ਗੋਦੜੀ ਸੀ ਤੇ ਉਹ ਸਿੱਖ ਪੰਥ ਦੇ ਹਵਾਲੇ ਕੀਤਾ ਜਾਊਗਾ। ਸਾਡੀ ਗੱਲਬਾਤ ਚੱਲ ਰਹੀ ਸੀ 2014 ਦੀ ਗੱਲ ਆ, ਤੇ ਅਸੀਂ ਪੂਰੀ ਸਿਖਰ ਤੇ ਲੈ ਗਏ ਸੀ ਗੱਲ, ਮੁੱਖ ਮੰਤਰੀ ਨੇ DM SDM ਦੀ ਡਿਊਟੀ ਵੀ ਸਾਡੇ ਨਾਲ ਲਾਤੀ, ਅਸੀਂ ਜਗ੍ਹਾ ਦਾ ਦੌਰਾ ਵੀ ਕਰ ਲਿਆ। ਪਰ ਜਦੋਂ ਮੈਂ ਹਰਿਦੁਆਰ ਤੋਂ ਪੰਜਾਬ ਆਇਆ ਤੇ ਇੱਧਰ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਸੀ, ਇਹਨਾਂ ਨੇ ਗਿਆਨ ਗੋਦੜੀ ਬਣਾਉਣ ਵਾਸਤੇ ਤਾਂ ਸਾਥ ਕੀ ਦੇਣਾ ਸੀ, ਉਲਟਾ ਮੈਨੂੰ ਗ੍ਰਿਫਤਾਰ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਅੱਧੀ ਰਾਤ ਨੂੰ ਸਾਥੀਆਂ ਸਮੇਤ ਤੇ ਚੱਕ ਕੇ ਜਿਹੜਾ ਸੀਗਾ ਫਰੀਦਕੋਟ ਦੀ ਜੇਲ੍ਹ ਚ ਬੰਦ ਕਰ ਦਿੱਤਾ ਸੀ, 2 ਮਹੀਨੇ ਉੱਥੇ ਕੈਦ ਰੱਖਿਆ, ਪੌਣੇ 2 ਮਹੀਨੇ। ਉਦੋਂ ਨੂੰ ਜਿਹੜੀ ਸਰਕਾਰ ਸੀ ਉੱਥੇ ਹਰੀਸ਼ ਰਾਵਤ ਦੀ ਜਾਂਦੀ ਰਹੀ ਤੇ ਉਹ ਗੱਲਬਾਤ ਜਿਹੜੀ ਸੀ ਮੁੜ ਟੁੱਟ ਗਈ। ਭਾਵੇਂ ਹੁਣ ਵੀ ਸਾਡੀ ਗੱਲਬਾਤ ਜਿਹੜੀ ਚੱਲਦੀ ਆ, ਗੰਗਾ ਮਹਾਂਸਭਾ ਜਿਹੜੀ ਹਿੰਦੂ ਮਹਾਂਸਭਾ ਉੱਥੇ ਬਣੀ ਆ, ਤੇ ਸੁਭਾਸ਼ ਚੰਦਰ ਬੋਸ ਜਿਹੜਾ ਆਜ਼ਾਦ ਹਿੰਦ ਫੌਜ ਦਾ ਉਹਦੀ ਪੜਪੋਤਰੀ, ਉਸ ਜਿਹੜੀ ਜਥੇਬੰਦੀ ਆ ਉਹਨਾਂ ਦੀ ਸਨਾਤਨ ਮਤ ਦੀ ਉਹਦੀ ਮੁਖੀ ਆ, ਉਹਦੇ ਨਾਲ ਹੀ ਉਹ ਮੇਰੇ ਕੋਲੇ ਗੁਰਦੁਆਰਾ ਦਾਦੂ ਸਾਹਿਬ ਵੀ ਚੱਲ ਕੇ ਆਏ ਆ, ਤੇ ਉਹਨਾਂ ਨਾਲ ਗੱਲਬਾਤ ਚੱਲ ਰਹੀ ਆ, ਕਾਗਜ਼ ਪੱਤਰ ਵੀ ਦਿੱਤੇ ਆ ਵੀ ਉਹ ਗੁਰਦੁਆਰਾ ਸਾਹਿਬ ਜਿਹੜਾ ਹੋਂਦ ਚ ਆ। ਵੀ ਮੈਂ ਬੇਨਤੀ ਤਾਂ ਕਰ ਰਿਹਾ ਸੀ, ਦੱਸੋ ਉੱਥੇ ਕਿਹੜੇ ਸੰਤ ਭਿੰਡਰਾਂਵਾਲੇ ਬੈਠੇ ਸੀ? ਪਰ ਇਹ ਸਿੱਖਾਂ ਨੂੰ ਸਿੱਖ ਵਿਰੋਧੀ ਚੱਲੀ ਲਹਿਰ ਦੇ ਵਿੱਚ ਸਿੱਖਾਂ ਨੂੰ ਸਬਕ ਸਿਖਾਉਣ ਦੀ ਨੀਤੀ ਨਾਲ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਦਰਬਾਰ ਸਾਹਿਬ ਦੇ 37 ਦੇ ਕਰੀਬ ਹੋਰ ਗੁਰਦੁਆਰਿਆਂ ਤੇ ਹਮਲਾ ਕੀਤਾ ਗਿਆ, ਤੇ ਉਹ ਹਮਲੇ ਦੇ ਦੌਰਾਨ ਵੀ ਜਿੱਥੇ ਕਾਂਗਰਸ ਨੇ ਇੰਦਰਾ ਨੇ ਹਮਲਾ ਕੀਤਾ ਉੱਥੇ ਜਿਹੜੇ ਸਾਡੇ ਕੁਝ ਅਖੌਤੀ ਅਕਾਲੀ ਕਹੂੰਗਾ ਕਿ ਜਿਹਨਾਂ ਨੇ ਸੰਤ ਜਰਨੈਲ ਸਿੰਘ ਦੀ ਚੜ੍ਹਤ ਨੂੰ ਰੋਕਣ ਲਈ ਜਾਂ ਆਪਣੀਆਂ ਪ੍ਰਧਾਨਗੀਆਂ ਮਿਨਿਸਟਰੀਆਂ ਚੀਫ ਮਿਨਿਸਟਰੀਆਂ ਸੇਫ ਕਰਨ ਵਾਸਤੇ ਲੈਣ ਵਾਸਤੇ ਸਮਝੌਤਾ ਕੀਤਾ, ਕਿਉਂਕਿ ਉਸ ਵੇਲੇ ਜਿਹੜਾ DC ਅੰਮ੍ਰਿਤਸਰ ਸਾਹਿਬ ਸੀਗਾ ਉਹਦੇ ਦਸਖਤਾਂ ਦੀ ਲੋੜ ਸੀ, ਕਾਨੂੰਨੀ ਵੀ ਕਈ ਕਾਰਵਾਈਆਂ ਹੁੰਦੀਆਂ ਕਾਗਜ਼ੀ ਪੱਤਰੀ, DC ਦੇ ਦਸਖਤ ਚਾਹੀਦੇ ਸੀ ਫੌਜ ਅੰਮ੍ਰਿਤਸਰ ਸਾਹਿਬ ਪ੍ਰਵੇਸ਼ ਕਰਨ ਲਈ। ਜਦੋਂ ਅੰਮ੍ਰਿਤਸਰ ਸਾਹਿਬ ਪ੍ਰਵੇਸ਼ ਕਰਨ ਲਈ ਫੌਜ ਨੇ ਜਾਣਾ ਸੀ ਤਾਂ DC ਦੇ ਦਸਖਤ ਚਾਹੀਦੇ ਸੀ, ਤੇ ਜਿਹੜਾ DC ਸਾਹਿਬ ਗੁਰਦੇਵ ਸਿੰਘ ਉਹਦਾ ਨਾਂ ਸੀ ਜਾਂ ਗੁਰਨਾਮ ਸਿੰਘ ਮੇਰੇ ਵਿਸਰ ਗਿਆ, ਦਸਖਤ ਨਹੀਂ ਕਰਾਂਗਾ, ਤੇ ਉਹਨੇ ਜਿਹੜਾ ਸੀਗਾ ਉੱਥੋਂ ਡਿਊਟੀ ਉਹਨੂੰ ਚੇਂਜ ਕਰ ਦਿੱਤਾ ਗਿਆ ਸੀਗਾ, ਉਹਨੇ ਦਸਖਤਾਂ ਤੋਂ ਨਾ ਕਰਦੀ ਸੀ। ਤੇ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਇੱਕ ਨੇੜਲਾ ਰਿਸ਼ਤੇਦਾਰ ਜਿਹੜਾ ਰਮੇਸ਼ ਇੰਦਰ ਸਿੰਘ ਸੀਗਾ ਇਹਨੂੰ ਹੋਰ ਸਟੇਟ ਦੇ ਵਿੱਚੋਂ ਜਿਹੜਾ ਕਿ ਹੋਰ ਸੈਨਾ ਚ ਸ਼ਾਇਦ CRPF ਦੇ ਵਿੱਚ ਆਫੀਸਰ ਸੀ ਉੱਥੋਂ ਬਦਲ ਕੇ ਉਹਨੂੰ ਲਿਆ ਕੇ ਦਰਬਾਰ ਸਾਹਿਬ ਦਾ DC ਲਾਇਆ ਗਿਆ ਅੰਮ੍ਰਿਤਸਰ ਸਾਹਿਬ ਦਾ, ਤੇ ਅੰਮ੍ਰਿਤਸਰ ਸਾਹਿਬ ਦਾ DC ਲਾ ਕੇ ਪ੍ਰਕਾਸ਼ ਸਿੰਘ ਬਾਦਲ ਨੇ ਉਹਦੇ ਤੋਂ ਦਸਖਤ ਕਰਾਏ ਦਰਬਾਰ ਸਾਹਿਬ ਤੇ ਹਮਲਾ ਕਰਨ ਲਈ। ਇਹ ਸਬੂਤ ਨੇ, ਇਹ ਕੋਈ ਕੇਵਲ ਇਲਜ਼ਾਮਬਾਜ਼ੀ ਨਹੀਂ ਆ। ਰਮੇਸ਼ ਇੰਦਰ ਸਿੰਘ ਜਦੋਂ DC ਆ ਕੇ ਬਣਿਆ ਤੇ ਉਹਨੇ ਦਸਖਤ ਕੀਤੇ ਫੌਜਾਂ ਆਉਣ ਦੇ, ਤੇ ਫਿਰ ਅਕਾਲ ਤਖ਼ਤ ਸਾਹਿਬ ਤੇ ਜਿਹੜਾ ਹਮਲਾ ਉਹ ਕੀਤਾ ਗਿਆ ਸੀਗਾ। ਹਾਂਜੀ, ਤੇ ਸਿੰਘ ਸਾਹਿਬ ਜੀ, ਜਿੱਦਾਂ ਬਹੁਤ ਲੋਕਾਂ ਦਾ ਜਿੱਦਾਂ ਇਹ ਵੀ ਕਹਿਣਾ ਸੀ ਕਿ ਸੰਤਾਂ ਨੂੰ ਅਕਾਲ ਤਖ਼ਤ ਸਾਹਿਬ ਤੇ ਹਥਿਆਰ ਲੈ ਕੇ ਨਹੀਂ ਸੀ ਜਾਣਾ ਚਾਹੀਦਾ। ਦੇਖੋ, ਜਿਹੜੀ ਅਕਾਲ ਤਖ਼ਤ ਸਾਹਿਬ ਮੀਰੀ ਪੀਰੀ ਦਾ ਸਿਧਾਂਤ ਗੁਰੂ ਸਾਹਿਬ ਨੇ ਪਹਿਲਾਂ ਤੇ ਇਹ ਆ ਕਿ ਉਹ ਹੈ ਹੀ ਤਖ਼ਤ ਆ, ਉਹ ਕੇਵਲ ਭਗਤੀ ਦਾ ਘਰ ਨਹੀਂ, ਉਹ ਸ਼ਕਤੀ ਦਾ ਘਰ ਆ। ਅੱਛਾ ਜੀ, ਤੇ ਸ਼ਕਤੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਤੇ ਉਹਨਾਂ ਨੇ ਬੈਠਦੇ ਹੀ ਕਿਹਾ ਸੀ ਗੁਰੂ ਘਰ ਦੇ ਵਿੱਚ ਹੁਣ ਕੀਮਤੀ ਦਸਾਲੇ ਜਾਂ ਹੋਰ ਭੇਟਾਵਾਂ ਨਹੀਂ, ਹੁਣ ਤਾਂ ਇੱਥੇ ਕੀਮਤੀ ਸ਼ਸਤਰ ਤੇ ਕੀਮਤੀ ਘੋੜੇ ਤੇ ਜਵਾਨੀਆਂ ਭੇਟ ਕਰੋ, ਕਿਉਂਕਿ ਅਕਾਲ ਦਾ ਤਖ਼ਤ ਸਿਰਜਿਆ ਤੇ ਹੁਣ ਜਿਹੜਾ ਜਬਰ ਜ਼ੁਲਮ ਦੇ ਖਿਲਾਫ਼, ਕਿਉਂਕਿ ਪਹਿਲਾਂ ਸ਼ਾਂਤੀ ਦੇ ਨਾਲ ਸ਼ਹਾਦਤ ਦਿੱਤੀ ਹੈ ਤੇ ਹੁਣ ਸ਼ਾਂਤੀ ਦੀ ਸ਼ਹਾਦਤ ਤੋਂ ਬਾਅਦ ਕ੍ਰਾਂਤੀ,
हाँ जी ਜਿਵੇਂ ਕਹਿੰਦੇ ਆ ਕਿ ਜਦੋਂ ਆ ਸ਼ਾਂਤੀ ਚੁੱਪ ਸਨਾਟਾ ਵਰਤ ਜਾਂਦਾ ਤੇ ਉਹ ਕਿਸੇ ਹਨੇਰੀ ਝੱਖੜ ਦਾ ਪ੍ਰਤੀਤ ਹੁੰਦਾ ਵੀ ਉਦੋਂ ਬਾਅਦ ਹਨੇਰੀ ਝੱਖੜ ਆਊਗਾ। ਠੀਕ ਹੈ ਤਾਂ ਗੁਰੂ ਅਰਜਨ ਦੇਵ ਮਹਾਰਾਜ ਦੀ ਜਿਹੜੀ ਜਬਰ ਜ਼ੁਲਮ ਦੇ ਸਾਹਮਣੇ ਸਬਰ ਨਾਲ ਮੁਕਾਬਲਾ ਸੀ, ਸ਼ਾਂਤਮਈ ਸ਼ਹਾਦਤ ਸੀ, ਉਦੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਜਬਰ ਜ਼ੁਲਮ ਨਾਲ ਟੱਕਰ ਲੈਣ ਵਾਸਤੇ, ਜਿਵੇਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਾਂਤਮਈ ਸ਼ਹਾਦਤ ਦਿੱਤੀ ਦਿੱਲੀ ਚਾਂਦਨੀ ਚੌਂਕ ਚ, ਹਾਂ ਤੇ ਜੀ ਦਸਵੇਂ ਪਾਤਸ਼ਾਹ ਮਹਾਰਾਜ ਨੇ ਫਿਰ ਜੰਗਾਂ ਯੁੱਧਾਂ ਦਾ ਆਗਾਜ਼ ਕੀਤਾ, ਲੜਾਈ ਲੜੀ ਜਬਰ ਜ਼ੁਲਮ ਦੇ ਖਿਲਾਫ਼, ਪਹਾੜੀ ਰਾਜਿਆਂ ਦੇ ਨਾਲ, ਮੁਗਲਾਂ ਦੇ ਨਾਲ ਜੰਗਾਂ ਲੜੀਆਂ ਸਤਿਗੁਰ ਸੱਚੇ ਪਾਤਸ਼ਾਹ ਨੇ। ਠੀਕ ਇਸੇ ਹੈ ਤਰ੍ਹਾਂ ਜਿਵੇਂ ਸ੍ਰੀ ਅਕਾਲ ਤਖ਼ਤ ਸਾਹਿਬ ਤਾਂ ਹੈ ਹੀ ਸ਼ਕਤੀ ਦਾ ਪ੍ਰਤੀਕ ਆ, ਤੇ ਉੱਥੇ ਫਿਰ ਸ਼ਸਤਰ ਜਿਹੜੇ ਆ ਉਹ ਸੁਭਾਏਮਾਨ ਹੁੰਦੇ ਆ, ਸਤਿਗੁਰ ਸੱਚੇ ਪਾਤਸ਼ਾਹ ਵੀ ਉੱਥੇ ਸ਼ਸਤਰਾਂ ਦੀ ਭੇਟਾ ਲੈਂਦੇ, ਤੇ ਸ਼ਸਤਰ ਮੀਰੀ ਅੱਜ ਵੀ ਕਿਸੇ ਵੀ ਤਖ਼ਤ ਤੇ ਚਲੇ ਜਾਓ ਜਾਂ ਆਮ ਗੁਰਦੁਆਰਾ ਸਾਹਿਬ ਵੀ ਤੁਸੀਂ ਚਲੇ ਜਾਓ, ਇੱਥੇ ਵੀ ਤੁਸੀਂ ਮੈਂ ਸਮਝਦਾ ਵਿਦੇਸ਼ਾਂ 'ਚ ਵੀ, ਇੰਗਲੈਂਡ 'ਚ ਚਲੇ ਜਾਓ, ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਸਾਹਮਣੇ ਸ਼ਸਤਰ ਪ੍ਰਕਾਸ਼ ਹੁੰਦੇ ਆ। ਠੀਕ ਹੈ ਇੱਕ ਸੰਤ ਸਿਪਾਹੀ ਆ, ਸ਼ਾਂਤੀ ਤੇ ਕ੍ਰਾਂਤੀ ਆ, ਭਗਤੀ ਤੇ ਸ਼ਕਤੀ ਆ, ਇੱਥੇ ਮੀਰੀ ਤੇ ਪੀਰੀ ਦਾ ਸਿਧਾਂਤ ਆ, ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦੇ ਸਿਜਦਾ ਕਰਦੇ ਉੱਥੇ ਸ਼ਸਤਰਾਂ ਨੂੰ ਸਿਜਦਾ ਕਰਦੇ ਆ, ਤੇ ਠੀਕ ਹੈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਤੇ ਦੋ ਤਲਵਾਰਾਂ ਬੰਨੀਆਂ ਸਨ ਸਤਿਗੁਰ ਨੇ ਮੌਕੇ ਦੇ, ਜਿਹੜੇ ਢਾਡੀ ਭਾਈ ਨੱਥਾ ਭਾਈ ਬਦੋਲਾ ਨੇ ਵਾਰ ਵੀ ਗਾਈ ਸੀ ਕਿ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾਂ ਕੋਟਗੜ ਦਰਵਾਜ਼ਾ ਬਲਖ ਬਖੀਰ ਦੀ, ਹਾਂ ਜੀ ਨਾਲ ਸਿਪਾਹੀ ਨਾਲ ਨੀਲ ਮਾਰ ਦੁਸ਼ਟਾਂ ਕਰੇ ਤਗੀਰ ਜੀ, ਪੱਗ ਤੇਰੀ ਕੀ ਜਹਾਂਗੀਰ ਦੀ। ਵਾਹ ਜੀ ਗੁਰੂ ਵਾਹ ਹਰਗੋਬਿੰਦ ਸਾਹਿਬ ਦੀ ਸੋਭਾ ਦੇ ਵਿੱਚ ਇਹ ਜਿਹੜੀ ਵਾਰ ਉਹਨਾਂ ਨੇ ਗਾਈ ਢਾਡੀ ਵਾਰਾਂ, ਕਿਉਂਕਿ ਢਾਡੀ ਪ੍ਰਥਾ ਦਾ ਆਰੰਭ ਵੀ ਹੋਇਆ ਅਕਾਲ ਤਖ਼ਤ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਕੀਤਾ, ਸੋ ਮੈਂ ਬੇਨਤੀ ਕਰਾਂਗੇ ਸਿੱਖ ਸ਼ਸਤਰ ਧਾਰੀ ਆ, ਬਿਨਾਂ ਸ਼ਸਤਰ ਕੇ ਸੰਗ ਨਰੰਗ ਭੇਡ ਜਾਨੋ, ਗਹੇ ਕਾਨ ਤਾਂ ਕੋ ਕਿਤਾ ਲੈ ਸਧਾਨੋ, ਇਹ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾਂ ਸ਼ਸਤਰ ਕੇ ਸੰਗ ਨਾ ਦੇਹੋਂ ਦਦਾਰੇ। ਠੀਕ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਸ਼ਸਤਰ ਧਾਰੀ ਬਣਾਇਆ, ਤੇ ਜਿਹੜੇ ਪਹਿਲੇ ਵੀ ਇਕੱਲਾ ਸੰਤ ਜਰਨੈਲ ਸਿੰਘ ਹੀ ਨਹੀਂ, ਦਮਦਮੀ ਟਕਸਾਲ ਦੇ ਦੂਜੇ ਮੁਖੀ ਜਥੇਦਾਰ ਬਾਬਾ ਗੁਰਬਖਸ਼ ਸਿੰਘ ਵੀ ਤੇ ਉੱਥੇ ਬਦਾਲੀ ਦੀਆਂ ਫੌਜਾਂ ਨਾਲ ਲੜਦੇ ਸ਼ਸਤਰਧਾਰੀ, ਉਦੋਂ ਵੀ ਅਕਾਲ ਤਖ਼ਤ ਸਾਹਿਬ ਤੇ ਹਮਲਾ ਹੋਇਆ, ਦਰਬਾਰ ਸਿੰਘ ਸਾਹਿਬ ਤੇ ਹਮਲਾ ਹੋਇਆ ਤੇ ਉਹਨਾਂ ਸ਼ਹਾਦਤ ਦਾ ਜਾਮ ਬੀਤਾ, ਉਹ ਵੀ ਤਾਂ ਸ਼ਸਤਰਧਾਰੀ ਸੀਗੇ। ਇਹ ਤਾਂ ਅੱਜ ਜਿਹੜੀ ਇੱਕ ਵਿਚਾਰਧਾਰਾ ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਾਂ ਸਿੱਖੀ ਸੋਚ ਦੇ ਜਾਂ ਦਮਦਮੀ ਟਕਸਾਲ ਦੇ ਖਿਲਾਫ ਜਿਹੜੀ ਪ੍ਰਮੋਟ ਹੋ ਰਹੀ ਹੈ, ਉਹਨਾਂ ਲੋਕਾਂ ਦੀਆਂ ਇਹ ਗੱਲਾਂ ਨੇ ਕਿ ਸੰਤ ਉੱਥੇ ਹਥਿਆਰ ਲੈ ਕੇ ਕਿਉਂ ਗਏ। ਸੰਤ ਤਾਂ ਸ਼ਸਤਰਧਾਰੀ, ਸੰਤਾਂ ਨੇ ਤਾਂ ਦੇਖੋ ਗੁਰੂ ਦੇ ਸਿੱਖ ਤਿਆਰ ਬਰ ਤਿਆਰ, ਤੇ ਜਿਹੜੇ ਉਹਨਾਂ ਬਚਨ ਕੀਤੇ ਬਚਨ ਪੁਕਾਏ, ਸਿੱਖੀ ਦੀ ਆਣ ਸ਼ਾਨ ਲਈ ਉਹਨਾਂ ਨੇ ਸ਼ਹਾਦਤ ਦਿੱਤੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਇੱਕ ਗੱਲ ਹੋਰ, ਸੰਤ ਉੱਥੇ ਤਿਆਰ ਬਰ ਤਿਆਰ ਬੈਠੇ ਸੀ, ਹਰ ਸਮੇਂ ਦੀ ਜਿਹੜੀ ਗੱਲ ਸੀ ਉਹਨੂੰ ਉਹ ਭਾਂਪ ਰਹੇ ਸੀ ਜੋ ਕੁਛ ਹੋ ਰਿਹਾ ਸੀਗਾ। ਠੀਕ ਹੈ ਪਰ ਮੈਂ ਸਮਝਦਾ ਕਿ ਜਿਹੜਾ ਮੇਰਾ ਨਿੱਜੀ ਵਿਚਾਰ ਹੈ ਕਿ ਸੰਤਾਂ ਦੇ ਦਿਮਾਗ 'ਚ ਜ਼ਰੂਰ ਸੀਗਾ ਖਿਆਲ, ਸੰਤ ਭਾਵੇਂ ਤਿਆਰ ਬਰ ਤਿਆਰ ਸੀ, ਉਹ ਲੜਾਈ ਲੜਨ ਲਈ ਤਿਆਰ ਬੈਠੇ ਸੀ, ਹਾਂਜੀ, ਪਰ ਉਹਨਾਂ ਦਾ ਖਿਆਲ ਸੀ ਕਿ ਇੰਦਰਾ ਗਾਂਧੀ ਏਡੀ ਵੱਡੀ ਗਲਤੀ ਨਹੀਂ ਕਰੂ ਵੀ ਉਹ ਅਕਾਲ ਤਖ਼ਤ ਸਾਹਿਬ ਤੇ ਇਦਾਂ ਤੋਪਾਂ ਟੈਂਕਾਂ ਨਾਲ ਹਮਲਾ ਕਰ ਦੂ ਦਰਬਾਰ ਸਾਹਿਬ ਤੇ। ਠੀਕ ਹੈ ਉਹਨਾਂ ਦੇ ਮਨ 'ਚ ਇਹ ਜ਼ਰੂਰ ਖਿਆਲ, ਅੱਜ ਅਸੀਂ ਵੀ ਸੋਚ ਸਕਦੇ ਹਾਂ ਕਿ ਜਿਵੇਂ ਇੰਗਲੈਂਡ 'ਚ ਅਸੀਂ ਸੋਚੀਏ ਜਿਵੇਂ ਗੁਰਦੁਆਰਾ ਸਾਹਿਬ ਸਿੰਘ ਸਭਾ ਸਾਊਥ ਹਾਲ ਆ, ਜਾਂ ਗੁਰਦੁਆਰਾ ਸਾਹਿਬ ਸਮੈਥ ਕਾ ਗੁਰੂ ਨਾਨਕ ਗੁਰਦੁਆਰਾ ਸਹਿਜਲੀ ਸਟਰੀਟ ਆ, ਜਾਂ ਡਰਬੀ ਆ, ਵੀ ਆਪਾਂ ਸੋਚ ਸਕਦੇ ਹਾਂ ਕਿਤੇ ਗੱਲ ਸਿੱਖਾਂ ਨਾਲ ਤਕਰਾਰ ਦੀ ਪੈ ਜਾਵੇ, ਗੁਰਦੁਆਰੇ ਤੇ ਫੌਜਾਂ ਨਾਲ ਹਮਲਾ ਕਰਦੇ ਸਰਕਾਰ, ਸਾਡੇ ਦਿਮਾਗ 'ਤੇ ਗੱਲ ਹਮੇਸ਼ਾ ਰਹੂਗੀ ਵੀ ਸਰਕਾਰ ਏਡਾ ਵੱਡਾ ਸਟੈਪ ਨਹੀਂ ਕਦੇ ਚੱਕ ਸਕਦੀ। ਹਾਂਜੀ ਇਹ ਸੰਤਾਂ ਦੇ ਵੀ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨ ਵਿੱਚ ਵੀ ਸੀ ਵੀ ਏਡਾ ਵੱਡਾ ਜਿਹੜਾ ਹੈ ਸਟੈਪ ਸਰਕਾਰ ਨਹੀਂ ਚੱਕ ਸਕਦੀ ਵੀ ਉਹ ਅਕਾਲ ਤਖ਼ਤ ਸਾਹਿਬ ਤੇ ਜਾਂ ਦਰਬਾਰ ਸਾਹਿਬ ਤੇ ਹਮਲਾ ਕਰਦੇ, ਭਾਵੇਂ ਕੋਈ ਆਪਣੀ ਪੂਰੀ ਤਿਆਰੀ 'ਚ ਸੀ ਔਰ ਉਹਨਾਂ ਨੇ ਜੰਗ ਲੜੀ, ਕਿਉਂਕਿ ਉਹਨਾਂ ਪੂਰੀ ਮੋਰਚਾਬੰਦੀ ਕੀਤੀ ਜਿਸ ਤਰ੍ਹਾਂ ਜਨਰਲ ਸਵੇਗ ਸਿੰਘ ਹੋਣਾਂ ਨੇ, ਭਾਈ ਅਮਰੀਕ ਸਿੰਘ, ਬਾਬਾ 18 ਸਿੰਘ, ਬਾਕੀ ਜਿਹੜੇ ਸਿੰਘ ਸਨ ਸਾਰੇ, ਉਹਨਾਂ ਸਾਰਿਆਂ ਨੇ ਜਿਸ ਤਰ੍ਹਾਂ ਮੋਰਚਾਬੰਦੀ ਕੀਤੀ ਤਿਆਰ ਬਰ ਤਿਆਰ, ਭਾਵੇਂ ਉਹਨਾਂ ਕੋਲੇ ਕੋਈ ਬਹੁਤੇ ਹਥਿਆਰ ਨਹੀਂ ਸਨ, ਪਰ ਜਿਵੇਂ ਤੁਸੀਂ ਉਹਨਾਂ ਨੇ ਪੂਰੀ ਮੋਰਚਾਬੰਦੀ ਕੀਤੀ ਤੇ ਉਹਨਾਂ ਨੇ ਫਿਰ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜਫਰਨਾਮਾ ਸਾਹਿਬ 'ਚ ਬਚਨ ਕਰਦੇ ਆ ਕਿ ਚੂੰਕਾਰ ਅੱਜ ਹਮਾ ਹੀਰ ਦੇ ਦਰ ਗੁਜਸਤ, ਹਲਾਲ ਗੁਰਦਨ ਬਾ ਸਮਸੀਰੇ ਦਸਤ, ਵੀ ਜਦੋਂ ਆਪਣੇ ਹੱਕ ਸੱਚ ਇਨਸਾਫ਼ ਲਈ ਸਾਰੇ ਵਕੀਲਾਂ ਪੀਲਾਂ ਦਲੀਲਾਂ ਦੇ ਦਰਵਾਜ਼ੇ ਬੰਦ ਹੋ ਜਾਣ, ਹਾਂਜੀ, ਤਾਂ ਉਸ ਵੇਲੇ ਹੱਥ ਤਲਵਾਰ ਤੇ ਹੱਥ ਹਥਿਆਰ ਤੇ ਜਾਣਾ ਜਾਇਜ਼ ਆ। ਸੰਤਾਂ ਨੇ ਜਿਹੜਾ ਸੀ ਵਾਅਦਾ ਨਹੀਂ ਕੀਤਾ, ਉਹਨਾਂ ਨੇ ਪਹਿਲ ਨਹੀਂ ਕੀਤੀ, ਜਵਾਬ ਦਿੱਤਾ ਸੀਗਾ, ਤੇ ਜਵਾਬੀ ਜਿਹੜਾ ਉਹਨਾਂ ਦਾ ਭੁਲੇਖਾ ਵੀ ਇੰਦਰਾ ਨੂੰ ਜਨਰਲ ਬਰਾੜ ਕਹਿੰਦਾ ਸੀ ਮੈਂ ਲੈ 2 ਘੰਟਿਆਂ 'ਚ ਫੜ ਕੇ ਸੰਤਾਂ ਨੂੰ ਲੈ ਆਉਂ, ਤੇ 72 ਘੰਟੇ ਗੋਡਣੀਆਂ ਲਵਾ ਕੇ ਰੱਖੀਆਂ ਉਹਨਾਂ ਦੀਆਂ,
ਪੂਰਾ ਮੁਕਾਬਲਾ ਕੀਤਾ ਗਿਣਤੀ ਦੇ ਚੁਣਿੰਦਾ ਜਿਹੜੇ ਸੀ ਆਮ ਹਥਿਆਰਾਂ ਦੇ ਨਾਲ ਤੋਪਾਂ ਤੇ ਟੈਂਕਾਂ ਦਾ ਮੁਕਾਬਲਾ ਕਰਨਾ, ਟੈਂਕ ਉੱਥੇ ਜਿਹੜੇ ਸੀ ਉਡਾਏ ਗਏ ਤੁਹਾਡੇ ਸਾਹਮਣੇ ਆ। ਹਾਂਜੀ, ਮੈਂ ਇਹ ਸਾਰੀ ਗੱਲ ਜੇ ਕਹੂੰਗਾ ਵੀ ਸੰਤਾਂ ਨੇ ਉਹਨਾਂ ਦੇ ਸਾਥੀਆਂ ਨੇ ਜੋ ਅਣਛਾਣ ਉਹਨਾਂ ਨੇ ਚਮਕੌਰ ਦੀ ਗੜੀ ਦਾ ਇਤਿਹਾਸ ਜਿਹੜਾ ਸੀ ਜਿੰਦਾ ਕਰਦਾ, ਗੁਰੂ ਦੇ ਸ਼ਹੀਦਾਂ ਦੇ ਰਾਹ ਤੇ ਉਹ ਚੱਲੇ, ਸ਼ਹਾਦਤਾਂ ਦਾ ਜਾਮ ਪੀਤਾ, ਉਹਨਾਂ ਦੀ ਸ਼ਹਾਦਤ ਨੂੰ ਸਾਡੀ ਵਾਰ ਵਾਰ ਨਮਸਕਾਰ ਆ। ਪਰ ਮੈਂ ਇਹਦੇ ਚ ਬੇਨਤੀ ਜ਼ਰੂਰ ਇੱਕ ਕਰੂੰਗਾ, ਅਕਾਲ ਤਖ਼ਤ ਸਾਹਿਬ ਦੇ ਸਰਕਾਰ ਨੇ ਹਮਲਾ ਕੀਤਾ, ਕਾਂਗਰਸ ਨੇ ਹਮਲਾ ਕੀਤਾ, ਉਹ ਕਦੇ ਵੀ ਸਾਡੇ ਜਿਹੜਾ ਹੈਗਾ ਸੀ ਉਹਨੂੰ ਭੁੱਲ ਨਹੀਂ ਸਕਦੇ। ਪਰ ਇਹਦੇ ਨਾਲ ਇਹ ਜ਼ਰੂਰ ਦੋ ਚਾਰ ਗੱਲਾਂ ਜਿਹੜੀਆਂ ਧਿਆਨ ਵਿੱਚ ਲਿਆਉਣ ਵਾਲੀਆਂ ਨੇ। ਅਕਾਲ ਤਖ਼ਤ